501 ਸਾਊਥ ਯੂਨੀਅਨ ਵਿਲੇਜ ਬੇਕਰਸਫੀਲਡ ਕੈਲੀਫੋਰਨੀਆ ਵਿਖੇ ਪੰਜਾਬੀ ਭਰਾਵਾਂ ਦਾ ਮਨਪਾਉਂਦਾ ਫਿਊਲ ਨੰਬਰ 1 ਸਟਾਪ ਅਤੇ ਯੂਨੀਅਨ ਵਿਲੇਜ ਵੈਰਾਈਟੀ ਅਤੇ ਤਾਜ਼ੇ ਖਾਣੇ ਦਾ ਭੰਡਾਰ, ਜਿੱਥੇ ਟਰੱਕਾਂ ਵਾਲੇ ਵੀਰਾਂ ਨੂੰ ਸਸਤੇ ਰੇਟਾਂ ਤੇ ਡੀਜ਼ਲ ਅਤੇ ਖਾਣ ਪੀਣ ਦੀ ਹਰ ਤਰ੍ਹਾਂ ਦੀ ਸਹੂਲਤ, ਜਿੱਥੇ ਇੰਡੀਅਨ, ਸਪੈਨਿਸ਼ ਤੇ ਵੱਖ-ਵੱਖ ਕਿਸਮਾਂ ਦੇ ਤਾਜ਼ੇ ਫੂਡਸ ਦੀ ਸੁਵਿਧਾ। ਇੱਕ ਵਾਰ ਬ੍ਰੇਕਾਂ ਮਾਰੋ, ਫੇਰ ਬ੍ਰੇਕਾਂ ਆਪਣੇ ਆਪ ਹੀ ਲੱਗਦੀਆਂ ਰਹਿਣਗੀਆਂ। ਸਾਨੂੰ ਅਜ਼ਮਾਓ। ਵਧੇਰੇ ਜਾਣਕਾਰੀ ਲਈ ਸੁੱਖੀ ਘੁੰਮਣ ਤੇ ਜੇ ਘੁੰਮਣ ਨੂੰ ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰੋ 661 304 7500 661 885 8858। ਰਿਲਾਇਬਲ ਮਤਲਬ ਭਰੋਸੇਮੰਦ ਤੇ ਭਰੋਸੇਮੰਦ ਮਤਲਬ ਰਿਲਾਇਬਲ ਟਾਇਰ ਡਿਪੂ। ਰਿਲਾਇਬਲ ਟਾਇਰ ਡਿਪੂ ਡੀਲਸ ਇਨ ਹੋਲਸੇਲ ਟਰੱਕ ਟਾਇਰਸ ਇਨ ਕੈਲੀਫੋਰਨੀਆ ਤੇ ਇਸ ਤੋਂ ਇਲਾਵਾ ਟਰੱਕਾਂ ਦਾ ਆਇਲ ਚੇਂਜ ਕਰਵਾਉਣਾ ਹੋਵੇ, ਬ੍ਰੇਕਸ ਦਾ ਕੰਮ ਕਰਵਾਉਣਾ ਹੋਵੇ, ਸੀਲਸ ਦਾ, ਏਸੀ ਦਾ ਜਾਂ ਫਿਰ ਟਰੱਕ ਦਾ ਕੋਈ ਹੋਰ ਕੰਮ ਕਰਵਾਉਣਾ ਹੋਵੇ, ਤੁਸੀਂ ਰਿਲਾਇਬਲ ਟਾਇਰ ਡਿਪੂ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਸਕਦੇ ਹੋ। ਵੀ ਆਰ ਆਲਸੋ ਆਥੋਰਾਈਜ਼ਡ ਡੀਲਰ ਆਫ JK ਵਿਕਰਾਂਤ ਟਾਇਰਸ ਤੇ ਪੱਕਾ ਹੈ ਕਿ ਪ੍ਰਾਈਸ ਦੇ ਮਾਮਲੇ 'ਚ ਅਸੀਂ ਬੈਸਟ ਹਾਂ। ਸੋ ਡੂ ਵਿਜ਼ਿਟ ਰਿਲਾਇਬਲ ਟਾਇਰ ਡਿਪੂ 1601 ਸਾਊਥ ਯੂਨੀਅਨ ਐਵੇਨਿਊ ਬੇਕਰਸਫੀਲਡ ਕੈਲੀਫੋਰਨੀਆ। ਜ਼ਿਆਦਾ ਜਾਣਕਾਰੀ ਦੇ ਲਈ ਸੁਰਜੀਤ ਸਿੰਘ ਬਾਜਵਾ ਤੇ ਇੰਦਰਜੀਤ ਸਿੰਘ ਗਿੱਲ ਨੂੰ ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰੋ 6613782373 6613784622। Where there is a will, there is a way, and where there is a way, there is Pandal Brothers. ਤੁਹਾਡਾ ਹਰ ਲੋਡ ਸਾਡੀ ਜ਼ਿੰਮੇਵਾਰੀ ਹੈ। 70 ਤੋਂ ਉੱਪਰ ਨਵੇਂ ਵੋਲਵੋ ਟਰੱਕਸ, ਕਸਟਮ ਆਰਡਰ ਰੈਫ੍ਰਿਜਰੇਟਡ ਟ੍ਰੇਲਰ, ਫਾਈਨ ਲੌਜਿਸਟਿਕਸ। ਟਾਰਗੇਟ ਇੱਕੋ ਕਿ ਤੁਹਾਡੇ ਅੱਗੇ ਸਾਡਾ ਬੈਸਟ ਕੈਰੀਅਰ ਦਾ ਦਰਜਾ, ਤੁਹਾਡਾ ਭਰੋਸਾ ਬਰਕਰਾਰ ਰਹੇ। ਸ਼ਿਪਮੈਂਟ ਵੱਡੀ ਹੋਵੇ ਜਾਂ ਛੋਟੀ, ਸਰਵਿਸਿਜ਼ ਵਿੱਚ ਕਿਸੇ ਕਮੀ ਦਾ ਸਵਾਲ ਹੀ ਨਹੀਂ। ਟੈਕਨੀਕ ਪੱਖੋਂ ਵੀ ਸਾਡਾ ਵਿਜ਼ਨ ਕਲੀਅਰ ਹੈ। ਤਾਂ ਹੀ ਟਰੱਕ ਟਰੈਕਿੰਗ ਸੌਫਟਵੇਅਰ, ਨਿਊ ਤੇ ਅਪਡੇਟਡ ਫਲੀਟ, ਸੇਫਟੀ ਲਈ CLD ਸੌਫਟਵੇਅਰ, ਇਹ ਸਭ ਮੁੱਖ ਹੈ ਕਿਉਂਕਿ ਇੱਥੇ ਗੱਲ ਵਿਸ਼ਵਾਸ ਦੀ ਹੈ। So for efficient transport services, contact Hollister, California's Pandal Brothers. ਹੁਣ ਜ਼ਿੰਦਗੀ ਦਾ ਸਫ਼ਰ KT ਟਰੱਕਿੰਗ ਨਾਲ ਹੋਏਗਾ ਹੋਰ ਵੀ ਆਸਾਨ। KT ਟਰੱਕਿੰਗ ਕੋਲ ਨੇ ਪੱਕੇ ਲੋਡ ਤੇ ਸੈਟ ਰੂਟਸ ਕੈਲੀਫੋਰਨੀਆ ਟੂ ਕੈਂਸਸ, ਕੈਲੀਫੋਰਨੀਆ ਟੂ ਮਜ਼ੂਰੀ, ਕੈਲੀਫੋਰਨੀਆ ਟੂ ਆਰਕੈਂਸਾਈ, ਕੈਲੀਫੋਰਨੀਆ ਟੂ ਓਕਲਹੋਮਾ। ਇੰਨਾ ਹੀ ਨਹੀਂ, ਤੁਸੀਂ ਆਪਣੇ ਹਿਸਾਬ ਨਾਲ ਸਕੈਜੂਲ ਬਣਾ ਸਕਦੇ ਹੋ। ਇਸ ਦੇ ਨਾਲ ਹੀ ਸਾਡੇ ਪ੍ਰਾਈਸ ਨੇ ਅਨਬੀਟੇਬਲ, ਯਾਨੀ ਸਭ ਤੋਂ ਵਧੀਆ ਰੇਟ ਜੋ ਮਾਰਕੀਟ 'ਚ ਤੁਹਾਨੂੰ ਕਿਤੇ ਨਹੀਂ ਮਿਲਣਗੇ। ਤੇ ਜੇ ਤੁਸੀਂ KT ਟਰੱਕਿੰਗ ਨਾਲ ਆਪਣਾ ਕਰੀਅਰ ਵੀ ਬਣਾਉਣਾ ਚਾਹੁੰਦੇ ਹੋ ਤਾਂ ਚਾਹੇ ਸੋਲੋ ਡਰਾਈਵਰ ਦੇ ਤੌਰ ਤੇ ਜਾਂ ਟੀਮ ਦੇ ਤੌਰ ਤੇ ਤੁਸੀਂ ਸਾਨੂੰ ਜੁਆਇਨ ਕਰ ਸਕਦੇ ਹੋ। KT ਟਰੱਕਿੰਗ ਤੁਹਾਨੂੰ ਦੇਗਾ ਬੈਸਟ ਸੈਲਰੀਜ਼ ਤੇ ਸਮੇਂ ਸਿਰ ਛੁੱਟੀਆਂ ਵੀ। ਹੋਰ ਜ਼ਿਆਦਾ ਜਾਣਕਾਰੀ ਲਈ ਤੁਸੀਂ ਸੰਪਰਕ ਕਰ ਸਕਦੇ ਹੋ ਕੁਲਵੰਤ ਸਿੰਘ ਸੁਨਰ ਤੇ ਮਨਦੀਪ ਸਿੰਘ ਬਿਲਗਾ ਨੂੰ। ਸਿੱਖ ਕੌਮ ਦੇ ਪੱਕਦੇ ਮਸਲੇ ਦੱਸ ਕਿਹੜਾ ਵਿਚਾਰੂ, ਢਹਿੰਦੀ ਕਲਾ ਵੱਲ ਜਾਂਦੀ ਕੌਮ ਦੀ ਕਿਸ਼ਤੀ ਕਿਹੜਾ ਤਾਰੂ। ਸਿੱਖ ਰਹਿਤ ਮਰਿਆਦਾ ਕਿਉਂ ਨਾ ਲਾਗੂ ਕਰਦੇ ਡੇਰੇ, ਮੰਤਰ ਪਾਠਾਂ ਦੇ ਨਾਮ ਤੇ ਬਿਜ਼ਨਸ ਚਾਰ ਚੁਫੇਰੇ। ਇਹੋ ਜਿਹੀਆਂ ਘੁਸਪੈਠਾਂ ਹਥਿਆਰਾਂ ਤੋਂ ਵੀ ਮਾਰੂ। ਸਿੱਖ ਕੌਮ ਦੇ ਪੱਕਦੇ ਮਸਲੇ ਦੱਸ ਕਿਹੜਾ ਵਿਚਾਰੂ, ਢਹਿੰਦੀ ਕਲਾ ਵੱਲ ਜਾਂਦੀ ਕੌਮ ਦੀ ਕਿਸ਼ਤੀ ਕਿਹੜਾ ਤਾਰੂ। ਅਕਾਲ ਤਖਤ ਸੁਪਰੀਮ ਏ ਸਾਡਾ ਸਿਰ ਚੁੱਕਦਾ ਬਾਰ-ਬਾਰ, ਜਥੇਦਾਰ ਕਠਪੁਤਲੀਆਂ ਬਣ ਗਏ ਹੈ ਕੌਣ ਕਰੂ ਇਨਸਾਫ। ਤਲਬ ਕੀਤਾ ਰਣਜੀਤ ਸਿੰਘ, ਫੂਲਾ ਸਿੰਘ ਜੈ ਓਏ ਸ਼ੇਰਾਂ, ਲੀਡਰਾਂ ਦੇ ਤਲਵੇ ਚੱਟਦੇ ਜਥੇਦਾਰ ਸੁੱਟਦੇ ਲੇਰਾਂ।
बाबा नानक सोच तेरी ते है लीडर पै गए पारू सिख कौम दे भखदे मसले दस केड़ा विचारू ढेंदी कला वल जांदी कौम दी किश्ती केड़ा तारू जो टिच ना जानन पावन गुरु दी बाणी कौम मेरी दियां जड़ां च बह गए है रब बने देह तारी इक्का बाणी इक गुरु एको शब्द विचार पर थां थां गद्दियां ला के गुरु बन गए डेरेदार लहजियां दे के पुरत वंडदे ने सिरे दे ने जगाड़ू सिख कौम दे भखदे मसले दस केड़ा विचारू ढेंदी कला वल जांदी कौम दी किश्ती केड़ा तारू इस्लाम ना मन्ने तस्वीरां ते ना ही बाबे शाबे सिख कौम क्यों कमली सिर ते है चक्की फिरे से आपे गुरु ग्रंथ दे लड़ लग के तुसी झोली ज्ञान दी पर लो एको है भाई एको है थोड़ा अकल ते हथ तुसी तर लो भरम दियां लीरां उड जू जदों चलिया ज्ञान दा झाड़ू सिख कौम दे भखदे मसले राणिया कौन विचारू ढेंदी कला वल जांदी कौम दी किश्ती केड़ा तारू किश्ती केड़ा तारू ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਫਤਾਵਾਰੀ ਪ੍ਰੋਗਰਾਮ ਸਿੱਖਾਂ ਦੇ ਭਖ ਦੇ ਮਸਲੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਪਿਛਲੇ 1 ਮਹੀਨੇ ਤੋਂ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਕੁਝ ਲਿਖਿਆ ਗਿਆ, ਬਹੁਤ ਕੁਝ ਕਿਹਾ ਗਿਆ ਦੀਪ ਸਿੱਧੂ ਦੀ ਮੌਤ ਬਾਰੇ। ਉਸ ਨੌਜਵਾਨ ਦੇ ਬੇਵਕਤ ਜਾਣ ਦਾ ਹਰ ਇਨਸਾਨ ਨੂੰ ਦੁੱਖ ਹੋਇਆ, ਪਰ ਜਿਨ੍ਹਾਂ ਨੂੰ ਸਭ ਤੋਂ ਜ਼ਿਆਦਾ ਦੁੱਖ ਹੋਇਆ ਉਹਨਾਂ ਦੀ ਕਿਸੇ ਨੇ ਬਾਤ ਨਹੀਂ ਪੁੱਛੀ, ਉਹਨਾਂ ਨਾਲ ਕਿਸੇ ਨੇ ਗੱਲ ਨਹੀਂ ਕੀਤੀ। ਉਹਨਾਂ ਨੂੰ ਇੱਦਾਂ ਪਰੇ ਕਰ ਦਿੱਤਾ ਗਿਆ ਜਿੱਦਾਂ ਉਹਨਾਂ ਦਾ ਕੋਈ ਵਜੂਦ ਹੀ ਨਹੀਂ ਹੁੰਦਾ। ਬਹੁਤ ਸਾਰੇ ਜਦੋਂ ਆਪਾਂ ਸਿੱਖੀ ਬਾਰੇ ਗੱਲ ਕਰਦੇ ਹਾਂ ਨਾ, ਤੇ ਸਭ ਤੋਂ ਪਹਿਲਾਂ ਗੱਲ ਇਹ ਆਉਂਦੀ ਵੀ ਸਿੱਖ ਉਹ ਕੌਮ ਆ ਜਿਹੜੀ ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਬਚਾਉਂਦੀ ਰਹੀ, ਤੇ ਅੱਜ ਸਾਡੇ ਆਪਣੇ ਆਪ ਨੂੰ ਸਿੱਖ ਹੋਣ ਵਾਲੇ ਆਪਣੀ ਧੀ ਦੀ, ਆਪਣੀ ਭੈਣ ਦੀ ਇੱਜ਼ਤ ਉਛਾਲਣ ਲੱਗ ਪਏ ਸੋਸ਼ਲ ਮੀਡੀਆ 'ਤੇ। ਮੈਂ ਆਪਣੀ ਬੇਟੀ ਰੀਨਾ ਰਾਏ ਦਾ ਸੋਸ਼ਲ ਮੀਡੀਆ ਅਕਾਊਂਟ ਦੇਖਿਆ, ਉੱਥੇ ਆ ਕੇ ਕਿੱਦਾਂ ਦੀਆਂ ਗੰਦੀਆਂ ਗਾਲਾਂ ਕੱਢ ਰਹੇ ਆ, ਕਿੱਦਾਂ ਦੇ ਕਾਮੈਂਟ ਕਰ ਰਹੇ ਆ। ਕਿੰਨੀ ਗਰਕ ਗਈ ਸਾਡੀ ਕੌਮ ਇਸ ਬਾਰੇ। ਸੱਚ ਨੂੰ ਲੁਕੋਇਆ ਗਿਆ, ਕੁਛ ਹੋਰ ਹੀ ਟੀਵੀ ਚੈਨਲਾਂ ਨੇ ਆਪਣੀ TRP ਵਧਾਉਣ ਵਾਸਤੇ ਕੁਛ ਹੋਰ ਹੀ ਪੇਸ਼ ਕਰ ਦਿੱਤਾ। ਸੋ ਅੱਜ ਆਪਾਂ ਅਸਲੀ ਸੱਚ, ਫਸਟ ਹੈਂਡ ਵਿਟਨੈਸ ਰੀਨਾ ਰਾਏ ਤੇ ਉਹਨਾਂ ਦੇ ਡੈਡ ਸਰਦਾਰ ਅਮਰਜੀਤ ਸਿੰਘ ਰਾਏ ਉਹਨਾਂ ਨਾਲ ਗੱਲਬਾਤ ਕਰਾਂਗੇ, ਤਾਂ ਕਿ ਸਾਨੂੰ ਪਤਾ ਲੱਗ ਸਕੇ ਇੱਕ ਵਾਰੀ ਵੀ ਇਹ ਸਾਰੀ ਕਹਾਣੀ ਹੈ ਕੀ ਆ। ਕਦੋਂ ਤੋਂ ਦੀਪ ਸਿੱਧੂ ਇਹਨਾਂ ਦੇ ਪਰਿਵਾਰ ਨੂੰ ਜਾਣਦਾ ਸੀ, ਕਦੋਂ ਤੋਂ ਇਹ ਰਿਲੇਸ਼ਨ ਵਿੱਚ ਸੀ। ਸੋ ਸਾਰੀ ਗੱਲਬਾਤ ਆਪਾਂ ਕਰਾਂਗੇ। ਜਗਮੋਹਨ ਸਿੰਘ ਜੀ, ਤੁਸੀਂ ਪ੍ਰੋਗਰਾਮ ਦੀ ਸ਼ੁਰੂਆਤ ਕਰੋ। ਹਾਂਜੀ ਬਿਲਕੁਲ ਜੀ। ਸਭ ਤੋਂ ਪਹਿਲਾਂ ਤਾਂ ਆਪਾਂ 10ਵੇਂ ਪਾਤਸ਼ਾਹ ਵੱਲੋਂ ਬਖਸ਼ੀ ਫਤਿਹ ਅੱਜ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੀ ਆਇਆਂ ਜਿਹੜੇ ਸਾਡੇ ਭੈਣ ਭਰਾ ਸਨ, ਗੁਰਮਤ TV, ਦੇਸੀ ਚੈਨਲ, ਪਿਓਰ ਪੰਜਾਬੀ, ਸਾਂਝੀ ਸੋਚ TV ਤੇ ਲਾਈਵ ਦੇਖ ਰਹੇ ਆ। ਅੱਜ 30 ਫੱਗਣ 553 ਸੰਮਤ ਮੂਲ ਨਾਨਕਸ਼ਾਹੀ ਕੈਲੰਡਰ ਅਨੁਸਾਰ ਹੈ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਾਡਾ ਇਹ ਚੈਨਲ ਜਿਹੜਾ ਇੱਕ ਪੰਥ, ਇੱਕ ਗ੍ਰੰਥ ਤੇ ਇੱਕ ਮੂਲ ਨਾਨਕਸ਼ਾਹੀ ਕੈਲੰਡਰ ਨੂੰ ਸਮਰਪਿਤ ਹੈ। ਸੋ ਹਮੇਸ਼ਾ ਗੁਰੂ ਨਾਨਕ ਪਾਤਸ਼ਾਹ ਦਾ ਵਾਕ ਹੈ, ਸੱਚ ਕੀ ਬਾਣੀ ਨਾਨਕ ਆਖੇ, ਸੱਚ ਸੁਣਾਏ ਸੀ ਸੱਚ ਕੀ ਬੇਲਾ। ਜਿਹੜਾ ਸੱਚ ਹੁੰਦਾ ਆ ਉਹ ਤੱਥਾਂ ਦੇ ਆਧਾਰ ਤੇ ਸੰਗਤ ਦੀ ਕਚਹਿਰੀ 'ਚ ਪੇਸ਼ ਕਰਨਾ ਸਾਡਾ ਮੁੱਢਲਾ ਕਦਮ ਬਣਦਾ ਆ। ਇਹ ਚੈਨਲ ਵੀ ਇਸ ਕਰਕੇ ਸ਼ੁਰੂ ਕੀਤਾ ਗਿਆ ਸੀ, ਇਹਦੀ ਪਰਪਸ ਹੀ ਇਹ ਸੀ ਵੀ ਜਿਹੜਾ ਲੋਕਾਂ ਤੱਕ ਸੱਚ ਨਹੀਂ ਜਾਂਦਾ, ਕਿਉਂਕਿ ਇੱਥੇ ਨਾ TRP ਦਾ ਰੌਲਾ ਆ, ਨਾ ਇੱਥੇ ਇਨਕਮ ਦਾ ਰੌਲਾ ਆ, ਕਿਉਂਕਿ ਅਸੀਂ ਇਹ ਕਿਰਤੀਆਂ ਨੇ,
ਇਕੱਠੇ ਹੋ ਕੇ ਇੱਕ ਚੈਨਲ ਸ਼ੁਰੂ ਕੀਤਾ ਸੀ ਜਿਹਦੇ ਵਿੱਚ ਸਾਡੇ ਉੱਪਰ ਕੋਈ ਦਬਾਅ ਨਾ ਹੋਵੇ, ਕੋਈ ਪ੍ਰੈਸ਼ਰ ਨਾ ਹੋਵੇ, ਜਿਹੜੀ ਸੱਚ ਦੀ ਗੱਲ ਹੈ ਲੋਕਾਂ ਦੇ ਵਿੱਚ ਤੁਰੀ ਜਾਵੇ, ਜਿਹੜੀ ਗੱਲ ਹੈ ਰੱਖੀ ਜਾਵੇ ਕਚਹਿਰੀ 'ਚ, ਉਹਨੂੰ ਮੰਨਣਾ ਨਾ ਮੰਨਣਾ ਇਹ ਲੋਕਾਂ ਦਾ ਆਪਣਾ ਫਰਜ਼ ਹੁੰਦਾ। ਸਾਡਾ ਫਰਜ਼ ਇਹ ਹੈ ਇੱਥੇ ਬਹਿ ਕੇ ਐਜ਼ ਏ ਮੀਡੀਆ, ਅਮਰੀਕਾ ਵਰਗੀ ਸਟੇਟ 'ਚ ਫਰੀडम ਆਫ ਸਪੀਚ ਕਹਿੰਦੇ ਆ, ਜਿੱਥੇ ਆਪਾਂ ਬਾਬੇ ਨਾਨਕ ਦਾ ਸਿਧਾਂਤ ਦੀ ਗੱਲ ਕਰਦੇ ਆ ਵੀ ਔਰਤ ਤੇ ਮਰਦ ਦੇ ਵਿੱਚ ਕੋਈ ਫਰਕ ਨਹੀਂ ਆ, ਬਰਾਬਰ ਦੇ ਹਰ ਇੱਕ ਨੂੰ ਅਧਿਕਾਰ ਮਿਲਦੇ ਆ। ਸੋ ਬਰਾਬਰ ਦੇ ਅਧਿਕਾਰਾਂ ਦਾ ਮਤਲਬ ਇਹ ਹੁੰਦਾ ਵੀ ਤੁਸੀਂ ਜਦੋਂ ਕਿਸੇ ਨੂੰ ਬਿਨਾਂ ਗੱਲ ਤੋਂ ਨਿੰਦਣਾ ਆ, ਝੂਠ ਫੈਲਾ ਕੇ ਨਿੰਦਣਾ ਆ, ਉਹ ਕੋਈ ਸਿਆਣਪ ਨਹੀਂ ਹੁੰਦੀ। ਸੋ ਪਹਿਲਾਂ ਤਾਂ ਜੀ ਆਇਆਂ ਸਰਦਾਰ ਅਮਰਜੀਤ ਸਿੰਘ ਰਾਏ ਜੀ ਤੁਹਾਡਾ ਸਾਡੇ ਪ੍ਰੋਗਰਾਮ ਦੇ ਵਿੱਚ। ਤੇ ਪਹਿਲਾ ਸਵਾਲ ਤੁਹਾਨੂੰ ਇਹ ਮੈਂ ਪੁੱਛਣਾ ਕਿ ਪਹਿਲਾਂ ਤਾਂ ਇਹ ਦੱਸੋ ਚਲੋ ਵੀ ਤੁਹਾਡੇ ਤੇ ਕੋਈ ਇਦਾਂ ਦਾ ਪ੍ਰੈਸ਼ਰ ਤੇ ਨਹੀਂ ਕਿਸੇ ਦਾ ਵੀ ਹਾਂ ਤੁਸੀਂ ਆਹ ਗੱਲਾਂ ਕਹਿਣੀਆਂ ਜਾਂ ਆਹ ਨਹੀਂ ਕਹਿਣੀਆਂ, ਤੁਸੀਂ ਬਿਨਾਂ ਪ੍ਰੈਸ਼ਰ ਤੋਂ ਆਏ ਆ ਇਸੇ ਪ੍ਰੋਗਰਾਮ 'ਚ ਸਾਡੇ 'ਚ? ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਕੋਈ ਪ੍ਰੈਸ਼ਰ ਨਹੀਂ ਹੈਗਾ, ਜੋ ਸੱਚ ਆ ਉਹ ਮੈਂ ਦੱਸ ਰਿਹਾ ਆ, ਕੋਈ ਮੈਨੂੰ ਕਿਸੇ ਦਾ ਡਰ ਨਹੀਂ ਹੈ। ਠੀਕ ਹੈ ਜੀ, ਠੀਕ ਹੈ ਜੀ। ਸੋ ਤੁਸੀਂ ਸਾਨੂੰ ਆਪਣੇ ਪਰਿਵਾਰ ਦੇ ਬਾਰੇ ਸਾਰੀ ਜਾਣਕਾਰੀ ਸੰਖੇਪ ਦੇ ਵਿੱਚ, ਜਿੱਦਾਂ ਵੀ ਜੋ ਵੀ ਤੁਹਾਡੇ ਖੁੱਲਾ ਟਾਈਮ ਹੈ ਤੁਹਾਡੇ ਕੋਲ, ਤੁਸੀਂ ਆਪਣੇ ਪਰਿਵਾਰ ਦੇ ਬਾਰੇ ਜਾਣਕਾਰੀ, ਦੀਪ ਸਿੱਧੂ ਨਾਲ ਤੁਹਾਡੇ ਕੀ ਰਿਲੇਸ਼ਨ ਸੀ, ਤੁਸੀਂ ਖੁੱਲ ਕੇ ਆਪਣੀ ਜਿਹੜੀ ਗੱਲਬਾਤ ਹੈ ਉਹ ਸ਼ੁਰੂ ਕਰ ਸਕਦੇ ਹੋ। ਹੁਣ ਤੁਸੀਂ ਸੰਗਤ ਨੂੰ ਸੁਣ ਰਹੀ ਆ। ਹਾਂਜੀ, ਮੈਂ ਰੀਨਾ ਰਾਏ ਦਾ ਡੈਡ ਤੁਹਾਡੇ ਨਾਲ ਨਾ ਕੁਝ ਗੱਲਾਂ ਦੀ ਬਾਰੇ ਸਾਂਝੀਆਂ ਕਰਨਾ ਚਾਹੁੰਦਾ ਜੀ। ਹਾਂਜੀ। ਦੀਪ ਸਾਡੀ ਫੈਮਿਲੀ ਦਾ ਹਿੱਸਾ ਸੀ, ਹਿੱਸਾ ਹੈ, ਹਿੱਸਾ ਰਹੂਗਾ। ਦੀਪ ਸਾਡੇ ਘਰ 3 ਵਾਰੀ ਆਇਆ। ਫਸਟ ਟਾਈਮ ਜੀ ਥੈਂਕਸਗਿਵ ਤੇ, ਹੈਲੋਵੀਨ ਤੇ, ਫਿਰ ਮੇਰੀ ਗਵਲੀ ਗੁੱਡੀ ਦੀ ਵੈਡਿੰਗ ਤੇ ਆਇਆ। ਹਾਂਜੀ। ਦੀਪ ਨਾਲ ਸਾਡੀਆਂ ਫੇਸ ਟਾਈਮ ਤੇ ਗੱਲਾਂ ਹੁੰਦੀਆਂ ਹੀ ਰਹਿੰਦੀਆਂ ਸੀ। ਦੀਪ ਸਾਡਾ ਬੇਟਾ ਸੀ, ਬਹੁਤ ਹੀ ਪਿਆਰਾ ਸੀ। ਅਸੀਂ ਉਸਨੂੰ ਸਾਰੇ ਜਣੇ ਬਹੁਤ ਹੀ ਪਿਆਰ ਕਰਦੇ ਹਾਂ। ਉਹ ਵੀ ਸਾਨੂੰ ਸਾਰਿਆਂ ਨੂੰ ਬਹੁਤ ਪਿਆਰ ਕਰਦਾ ਸੀ ਅਤੇ ਆਪਣੀ ਫੈਮਿਲੀ ਹੀ ਸਮਝਦਾ ਸੀ। ਹਾਂਜੀ ਹਾਂਜੀ। ਦੀਪ ਰੀਨਾ ਨਾਲ ਸ਼ਾਦੀ ਕਰਨਾ ਮੰਗਦਾ ਸੀ। ਅਸੀਂ ਸ਼ਾਦੀ ਦਾ ਪਲਾਨ ਕਰਦੇ ਸੀ, ਜਾਨੂੰ ਇਹ ਦਰਦਨਾਕ ਹਾਦਸਾ ਵਰਤ ਗਿਆ। ਉਸ ਦੇ ਜਾਣ ਦਾ ਸਾਨੂੰ ਸਾਰੇ ਫੈਮਿਲੀ ਨੂੰ ਬਹੁਤ ਹੀ ਦੁੱਖ ਹੋਇਆ। ਹਾਂਜੀ। ਪਰਮਾਤਮਾ ਅੱਗੇ ਕਿਸੇ ਦਾ ਵੀ ਜ਼ੋਰ ਨਹੀਂ ਚੱਲਦਾ। ਪਰਮਾਤਮਾ ਉਸ ਦੀ ਆਤਮਾ ਨੂੰ ਸ਼ਾਂਤੀ ਦੇਵੇ, ਆਪਣੇ ਚਰਨਾਂ 'ਚ ਨਿਵਾਸ ਕਰੇ ਜੀ। ਮੈਂ ਸੰਗਤ ਨਾਲ ਜਿਹੜੀ ਰੀਨਾ ਦੀ ਵੱਡੀ ਭੈਣ ਨੇ ਗੱਲ ਕੀਤੀ ਸੀ ਉਹ ਮੈਂ ਪਹਿਲਾਂ ਸਾਂਝੀ ਕਰ ਦੇਵਾਂ। ਉਹ ਕਹਿੰਦੇ ਸੀ ਵੀ ਭੁੱਲ ਜਾਂਦੇ ਆ ਇਹ ਗੱਲ ਕਰਨ ਲੱਗਿਆ, ਇਸ ਕਰਕੇ ਲਿਖ ਕੇ ਰੱਖਿਆ ਹੋਇਆ ਜਿਹੜੇ ਗੱਲ ਕਰਨੀ ਆ। ਸੋ ਇਹ ਨਾ ਸੋਚਿਓ ਕੋਈ ਸਟੇਟਮੈਂਟ ਕਿਸੇ ਨੇ ਲਿਖ ਕੇ ਦਿੱਤੀ ਹੋਈ ਹੈ, ਇਹਨਾਂ ਦੀ ਖੁਦ ਹੀ ਲਿਖੀ ਹੋਈ ਸਟੇਟਮੈਂਟ ਆ ਕਿ ਵਿੱਚੋਂ ਗੱਲ ਨਾ ਭੁੱਲ ਜਾਵਾਂ। ਖੈਰ ਹੁਣ ਆਪਾਂ ਖੁੱਲੀ ਗੱਲ ਕਰਦੇ ਆ ਇਹਨਾਂ ਨਾਲ। ਤੁਸੀਂ ਆਪਣੇ ਪਰਿਵਾਰਕ ਪਿਛੋਕੜ ਬਾਰੇ ਦੱਸੋ ਵੀ ਕਿਹੜੇ ਪਿੰਡ ਤੋਂ ਤੇ ਕਦੋਂ ਤੋਂ ਇੱਥੇ ਅਮਰੀਕਾ 'ਚ ਸੈਟਲਡ ਹੋ? ਹਾਂਜੀ, ਮੈਂ ਹੁਣੇ ਦੱਸਦਾ ਜੀ। ਮੈਂ ਹੁਣ ਤੁਹਾਨੂੰ ਨਾ ਆਪਣੀ ਬੈਕਗਰਾਉਂਡ ਬਾਰੇ ਦੱਸਣਾ ਚਾਹੁੰਦਾ ਹਾਂ। ਮੇਰਾ ਪਿੰਡ ਖਾਂਖਾਨਾ ਆ ਜੀ। ਹਾਂਜੀ। ਜੋ ਕਿ ਗੁਣਾਚੌਰ ਤੋਂ 2 ਕਿਲੋਮੀਟਰ ਆ। ਅਸੀਂ ਜੈਲਦਾਰ ਫੈਮਿਲੀ ਨਾਲ ਬਿਲੋਂਗ ਕਰਦੇ ਹਾਂ। ਹਾਂਜੀ। ਸਾਡਾ ਬਜ਼ੁਰਗ ਜਿਸ ਦਾ ਨਾਮ ਜੈਲਦਾਰ ਦੇਵਾ ਸੀ, ਜੋ ਕਿ 500 ਕਮਾਂਦਾ ਏਕੜ ਦਾ ਮਾਲਕ ਸੀ। ਬਹੁਤ ਹੀ ਦਾਨੀ ਬੰਦਾ ਸੀ। ਹਾਂਜੀ। ਤੇ ਉਸਨੇ ਮੰਦਰ ਲਈ 15 ਏਕੜ ਦਿੱਤੇ। ਜੋ ਵੀ ਸੰਤ ਇੱਥੇ ਆਵੇ, ਜੋ ਇਸ ਮੰਦਰ ਦੀ ਸੇਵਾ ਕਰੇ, ਉਹ ਇਸ ਜਿਹੜੀ ਜ਼ਮੀਨ ਦਾ ਆਮਦਨ ਆ ਉਹ ਖਰਚ ਕਰੇ। ਹਾਂਜੀ। ਤੇ ਬਾਕੀ ਮੇਰਾ ਬਾਬਾ ਰੀਨਾ ਦਾ ਪੜਦਾਦਾ
ਧਨਪਤ ਰਾਏ ਹਾਂਜੀ ਵੀ ਬਹੁਤ ਚੰਗੇ ਬੰਦੇ ਸੀ, ਸਾਰਿਆਂ ਦਾ ਮਿਲਣਸਾਰ ਸੀ। 1932 ਚ ਉਹਨਾਂ ਨੇ ਕੋਠੀ ਬਣਾਈ ਸੀ ਪਿੰਡ ਖਾਨਖਾਨਾ ਚ, ਤੇ ਹਰ ਇੱਕ ਉੱਥੇ DSP ਪਟਵਾਰੀ ਤਹਿਸੀਲਦਾਰ ਉਹਨਾਂ ਦੇ ਕੋਲ ਆ ਕੇ ਬਹਿੰਦੇ ਸੀ। ਹਾਂਜੀ ਹਰ ਪਿੰਡ ਦੀ ਕੋਈ ਵੀ ਗੱਲ ਹੋਵੇ ਉਹਨਾਂ ਦੇ ਉਹ ਉਹਦਾ ਫੈਸਲਾ ਕਰਦੇ ਸੀ ਤੇ ਲੋਕਾਂ ਨੂੰ ਮਨਜ਼ੂਰ ਵੀ ਹੁੰਦਾ ਸੀ। ਹਾਂਜੀ ਹਾਂਜੀ ਜਗਮੋਹਨ ਸਿੰਘ ਜੀ, ਤੁਸੀਂ ਕੋਈ ਗੱਲ? ਹਾਂਜੀ ਬਿਲਕੁਲ ਜੀ, ਭਾਜੀ ਨੇ ਆਪਣੇ ਸਾਰੇ ਪਰਿਵਾਰ ਬਾਰੇ ਦੱਸਿਆ ਆ, ਖਾਨਖਾਨਾ ਪਿੰਡ ਆ, ਸੋ ਉਹਦੇ ਬਾਰੇ ਦੱਸਿਆ। ਬਿਲਕੁਲ ਜੀ, ਤੁਸੀਂ ਹੋਰ ਤੁਹਾਡਾ ਦੀਪ ਦੇ ਨਾਲ ਕੀ ਐਕਸਪੀਰੀਅੰਸ ਸੀ ਉਹ ਵੀ ਤੁਸੀਂ ਜ਼ਰੂਰ ਸ਼ੇਅਰ ਕਰੋ, ਤੇ ਫਿਰ ਆਪਾਂ ਜੇ ਰੀਨਾ ਨੇ ਗੱਲਬਾਤ ਕਰਨੀ ਤਾਂ ਆਪਾਂ ਫਿਰ ਉਹਦੇ ਨਾਲ ਕਰਦੇ ਹਾਂ। ਹਾਂਜੀ, ਦੀਪ ਮੇਰੇ ਕੋਲ ਜੋ 3 ਵਾਰ ਆਇਆ ਸੀ, ਕੋਈ ਰਾਤ ਦੇ 2 ਵਜੇ ਸਾਰੀ ਫੈਮਿਲੀ ਸੌਂਦੀ ਸੀ, ਗੱਲਾਂ ਕਰੀ ਜਾਣੀਆਂ, ਬਹੁਤ ਨਾਈਸ ਮੁੰਡਾ ਸੀ, ਗੱਲਾਂ ਕਰਨੀਆਂ। ਫਿਰ ਸਵੇਰੇ ਉਹਨੂੰ ਉੱਠਣਾ, ਸੈਰ ਲਈ ਜਾਣਾ, ਕਹਿਣਾ ਆ ਜਾਓ ਤੁਸੀਂ ਵੀ ਚੱਲੀਏ, ਮੈਂ ਕਿਹਾ ਚਲੋ ਚੱਲਦੇ। ਫਿਰ ਬੱਚੇ ਸੁੱਤੇ ਪਏ ਹੋਣੇ, ਮੈਂ ਲਿਵਿੰਗ ਰੂਮ ਚ ਹੁੰਦਾ ਸੀ, ਉਹਨੂੰ ਮੇਰੇ ਕੋਲ ਆ ਕੇ ਬੈਠ ਜਾਣਾ, ਫਿਰ ਉਹਨੇ ਐਕਸਰਸਾਈਜ਼ ਕਰਨੀ, ਡੰਡ ਮਾਰਨੇ, ਔਰ ਮੈਨੂੰ ਆਪਣੀ ਪਿੱਠ ਤੇ ਬਿਠਾ ਕੇ। ਠੀਕ ਹੈ, ਬਹੁਤ ਨਾਈਸ ਬੰਦਾ ਸੀ, ਬੜਾ ਹੀ। ਜਦ ਉਹਦਾ ਚੇਤਾ ਆਉਂਦਾ, ਰਾਤ ਨੂੰ 2 ਵਜੇ ਵੀ ਅੱਖ ਖੁੱਲ ਜਾਂਦੀ ਤਾਂ ਕੋਈ ਅੱਖਾਂ ਦੇ ਮੂਹਰੇ ਦਿਸਦਾ। ਹਾਂਜੀ ਬਿਲਕੁਲ ਜੀ, ਜਿਹੜਾ ਤੁਹਾਡਾ ਪਿਆਰ ਹੁੰਦਾ ਆ, ਜਦੋਂ ਕਿਸੇ ਨਾਲ ਲਗਾਅ ਹੁੰਦਾ ਆ, ਉਹ ਜਦੋਂ ਤੁਹਾਡੀਆਂ ਅੱਖਾਂ ਤੋਂ ਪਰੋਖੇ ਹੋ ਜਾਂਦਾ। ਅਸੀਂ ਬਾਰ-ਬਾਰ ਇਹ ਕਹਿ ਰਹੇ ਸੀ ਜਦੋਂ ਪ੍ਰੋਗਰਾਮ ਵੀ, ਜਿਹੜਾ ਜਾਣ ਦਾ ਦੁੱਖ ਹੁੰਦਾ ਆ ਉਸ ਇਨਸਾਨ ਨੂੰ ਹੁੰਦਾ ਜਿਹਦੇ ਉਹ ਕਰੀਬ ਹੁੰਦਾ, ਜਿਹਦੇ ਨਾਲ ਉਹਦੀ ਵਰਤੋਂ ਹੁੰਦੀ ਆ। ਬਾਕੀਆਂ ਵਾਸਤੇ ਤਾਂ ਇੱਕ ਇਹ ਕਈ ਵਾਰ ਮਖੌਲ ਬਣ ਕੇ ਰਹਿ ਜਾਂਦਾ ਆ, ਕਿਉਂਕਿ ਉਹ ਲੋਕ ਜਿਹੜੇ ਆ ਉਹ ਚੀਜ਼ਾਂ, ਉਹ ਭਾਵਨਾਵਾਂ ਸਮਝਦੇ ਨਹੀਂ। ਇਸੇ ਲਈ ਵੀਰ ਵਰਿੰਦਰ ਸਿੰਘ ਨੇ ਕਿਹਾ ਵੀ ਤੁਹਾਡੇ ਨਾਲ ਜਿਹੜਾ ਆ ਵੀ ਬਹੁਤ ਜ਼ਿਆਦਾ ਭਾਵਨਾਵਾਂ ਜੁੜੀਆਂ ਸੀ ਉਹਦੀਆਂ। ਹਾਂਜੀ ਭਾਜੀ। ਹਾਂਜੀ, ਦੇਖੋ ਤੁਹਾਡਾ ਦੁੱਖ ਵੰਡਾ ਤਾਂ ਨਹੀਂ ਸਕਦੇ, ਇਹ ਨਹੀਂ ਕਹਿ ਸਕਦੇ ਅਸੀਂ ਵੀ ਅਸੀਂ ਤੁਹਾਡਾ ਕਿਸੇ ਤਰੀਕੇ ਨਾਲ, ਕਿਉਂਕਿ ਜਿਹੜਾ ਗਿਆ ਇਨਸਾਨ ਹੈ ਉਹ ਨਹੀਂ ਆ ਸਕਦਾ। ਸਭ ਤੋਂ ਮੈਂ ਪਹਿਲਾਂ ਵੀ ਗੱਲ ਕੀਤੀ ਵੀ ਤੁਹਾਡਾ ਪਰਿਵਾਰ ਹੈ ਜਿਹਨੇ ਸਭ ਤੋਂ ਵੱਡਾ ਲਾਸ ਝੱਲਿਆ ਇੱਥੇ, ਸਭ ਤੋਂ ਵੱਡਾ ਲਾਸ ਝੱਲਿਆ, ਔਰ ਉਹਦੇ ਵਿੱਚ ਹਿੱਸਾ ਜ਼ਰੂਰ ਪਾ ਸਕਦੇ ਹਾਂ ਅਸੀਂ। ਸਾਡੀ ਹਮਦਰਦੀ, ਸਾਡਾ ਸਾਰਾ ਕੁਝ ਤੁਹਾਡੇ ਨਾਲ ਹੈ। ਸਾਡੀ ਬੇਟੀਆਂ ਵਰਗੀ ਆ ਰੀਨਾ ਰਾਏ, ਤੇ ਇੰਨਾ ਅਸੀਂ ਕਰ ਸਕਦੇ ਹਾਂ ਵੀ ਥੰਮ ਵਾਂਗੂ ਖੜੇ ਹੋ ਸਕਦੇ ਆ ਤੁਹਾਡੇ ਪਰਿਵਾਰ ਦੇ ਨਾਲ, ਵੀ ਜਿਹੜੇ ਗਲਤ ਮੈਸੇਜ ਦੇ ਰਹੇ ਆ ਸੋਸ਼ਲ ਮੀਡੀਆ ਤੇ ਜਾਂ ਹੋਰ ਜਗ੍ਹਾ ਦੇ ਉੱਤੇ, ਉਹਨਾਂ ਨੂੰ ਜ਼ਰੂਰ ਰੋਕ ਸਕੀਏ। ਔਰ ਅਸੀਂ ਪਿਛਲੇ 4 ਹਫ਼ਤਿਆਂ ਤੋਂ ਇਹ ਕੰਮ ਕਰਦੇ ਆ ਰਹੇ ਹਾਂ ਵੀ ਕਿਸੇ ਤਰੀਕੇ ਨਾਲ ਇਹਨਾਂ ਨੂੰ ਥੰਮ ਪਾਇਆ ਜਾ ਸਕੇ, ਜਿਹੜੇ ਸੋਸ਼ਲ ਮੀਡੀਆ ਤੇ ਗਲਤ ਅਫਵਾਹਾਂ ਫੈਲਾ ਰਹੇ ਆ, ਗਲਤ ਗੱਲਾਂ ਕਰ ਰਹੇ ਆ। ਤੇ ਸੋ ਆਪਾਂ ਰੀਨਾ ਰਾਏ ਨਾਲ ਹੁਣ ਗੱਲ ਕਰ ਸਕਦੇ ਹਾਂ, ਤਾਂ ਆਪਾਂ ਉਹਦੇ ਕੋਲ ਗੱਲਬਾਤ ਸੁਣ ਲੈਂਦੇ ਹਾਂ। ਜੇ ਤੁਸੀਂ ਹੋਰ ਕੁਝ ਕਹਿਣਾ ਚਾਹੁੰਦੇ ਜ਼ਰੂਰ ਕਹਿ ਦਿਓ। ਹਾਂਜੀ, ਮੈਂ ਥੋੜਾ ਜਿਹਾ ਜ਼ਰੂਰ ਖੁੱਲਾ ਟਾਈਮ ਹੈ ਜੀ, ਖੁੱਲਾ ਟਾਈਮ ਜੀ। ਮੇਰੇ ਨਾਨਕੇ ਜੀ ਮੂਸਾਪੁਰ ਆ। ਹਾਂਜੀ ਹਾਂਜੀ। ਤੇ ਮੇਰੀਆਂ 4 ਮਾਸੀਆਂ ਆ। ਹਾਂਜੀ ਹਾਂਜੀ। 2 ਮਾਸੀਆਂ ਮੇਰੀਆਂ ਟਾਂਡਾ ਆਉਣ ਵਾਲੇ ਪਿੰਡ ਅਈਆਪੁਰ ਤੋਂ ਆ। ਹਾਂਜੀ ਠੀਕ ਆ। ਤੇ ਮੇਰੇ ਵੱਡੇ ਮਾਸੀ ਜੀ ਦੇ ਜਿਹੜੇ ਹਸਬੈਂਡ ਆ ਉਹ ਮੇਜਰ ਜਨਰਲ ਓਂਕਾਰ ਸਿੰਘ ਕਾਲਕਟਿਆ। ਠੀਕ ਹੈ। ਤੇ ਛੋਟੇ ਮਾਸੀ ਜੀ ਦੇ ਹਸਬੈਂਡ ਮੇਰੇ ਮਾਸੜ ਜੀ MLA ਸੀ। ਤੇ ਮੇਰੇ ਮਾਸੀ ਜੀ ਬੀਬੀ ਸਰਜੀਤ ਕੌਰ ਕਾਲਕਟ ਵੀ MLA ਰਹੇ। ਹਾਂਜੀ। ਤੇ ਉਹ ਮਿਨਿਸਟਰ ਵੀ ਬਣੇ। ਤੇ ਮੇਰੇ ਜਿਹੜੇ ਨਾਨਕੇ ਆ ਉਹ ਮੂਸਾਪੁਰ ਆ। ਮੇਰੇ ਮਾਮਾ ਜੀ 2 ਸੀ, ਇੱਕ ਇੰਗਲੈਂਡ ਰਹਿੰਦੇ ਸੀ, ਇੱਕ ਦਿੱਲੀ ਰਹਿੰਦੇ ਸੀ। ਜਿਹੜੇ ਦਿੱਲੀ ਰਹਿੰਦੇ ਸੀ ਉਹ ਮਿਲਾਂ ਦੇ ਡਾਇਰੈਕਟਰ ਸੀ ਜੀ। ਹਾਂਜੀ। ਤੇ ਇਹੀ ਗੱਲਾਂ ਮੈਂ ਇਸ ਫੈਮਿਲੀ ਨਾਲ ਰੀਨਾ ਰਾਏ ਬਿਲੋਂਗ ਕਰਦੀ ਆ। ਹਾਂਜੀ। ਵੈਰੀ ਵੈਲ ਨੋਨ ਫੈਮਿਲੀ ਹੈ ਥਰੂ ਆਊਟ ਇੰਡੀਆ। ਤੋ ਤਕਰੀਬਨ ਸਾਰੇ ਜਾਣਦੇ ਨੇ ਤੁਹਾਡੇ ਰਿਸ਼ਤੇਦਾਰਾਂ ਨੂੰ ਵੀ ਜੀ। ਹੋਰ ਕੋਈ ਗੱਲ ਤੁਸੀਂ ਕਰਨੀ ਚਾਹੋ, ਨਹੀਂ ਤਾਂ ਫਿਰ ਆਪਾਂ ਹੋਰ ਮੈਂ ਮਨਦੀਪ ਨੂੰ ਮੈਸੇਜ ਦੇਣਾ ਚਾਹੁੰਦਾ ਆ। ਜ਼ਰੂਰ ਜੀ, ਜ਼ਰੂਰ ਜ਼ਰੂਰ। ਦੀਪ ਦੇ ਭਰਾ ਨੂੰ, ਦੇਖੋ ਬੇਟੇ, ਜੋ ਸੱਚ ਆ ਉਹ ਬੋਲੋ, ਦੁਨੀਆ ਦੇ ਸਾਹਮਣੇ ਲਿਆਓ। ਤੁਹਾਨੂੰ ਰੀਨਾ ਬਾਰੇ ਪਤਾ ਆ, ਤੁਹਾਡੇ ਕੋਲ ਆਉਂਦੀ ਰਹੀ ਆ,
ਤੁਹਾਡੇ ਬੱਚਿਆਂ ਨਾਲ ਖੇਲਦੀ ਰਹੀ ਆ। ਤੁਸੀਂ ਡਰਨੇ ਦੀ ਲੋੜ ਨਹੀਂ ਹੈ। ਆਪਾਂ ਝੂਠ ਤਾਂ ਬੋਲਦੇ ਨਹੀਂ। ਉਹ ਤਾਂ ਇੱਕ ਹੱਸਦਾ ਸੀ ਜਿਹੜਾ ਕਿ ਐਕਸੀਡੈਂਟ 'ਚ ਉਹਦੀ ਮੌਤ ਹੋ ਗਈ ਆ। ਹੋਰ ਕੁਛ ਨਹੀਂ ਹੈ। ਜਿਹੜੇ ਚੈਨਲ ਆ ਛੋਟੇ ਛੋਟੇ ਆਪਣਾ ਬਿਜ਼ਨਸ ਚਲਾਉਣ ਲਈ ਇਹ ਅਫਵਾਹ ਉਡਾ ਰਹੇ ਆ, ਇਹ ਸਭ ਝੂਠ ਹੈ। ਬਿਲਕੁਲ। तो मैं ਉਹਨੂੰ ਮਨਦੀਪ ਨੂੰ ਕਹਿਣਾ ਚਾਹੁੰਦਾ ਕਿ ਬੇਟੇ ਦੁਨੀਆ ਨੂੰ ਦੱਸੋ ਸੱਚ ਕੀ ਹੈ। ਸੋ ਇੰਨਾ ਕਹਿੰਦਾ ਹੋਇਆ ਉਹਨੂੰ ਮੈਸੇਜ ਦਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਥੋੜਾ ਭਾਵੁਕ ਹੋ ਗਿਆ ਗੱਲ ਸੁਣ ਕੇ ਉਹਨਾਂ ਦੀ, ਕਿਉਂਕਿ ਉਹਨਾਂ ਦੀ ਗੱਲਾਂ 'ਚੋਂ ਦਰਦ ਝਲਕਦਾ ਆ ਕਿ ਕਿੰਨਾ ਪਿਆਰ ਸੀ ਉਹਨਾਂ ਨੂੰ ਦੀਪ ਸਿੱਧੂ ਨਾਲ। ਸੋ ਰੀਨਾ ਨਾਲ ਆਪਾਂ ਗੱਲਬਾਤ ਕਰਦੇ ਹਾਂ ਅਤੇ ਸਾਰੀ ਆਡੀਅנס ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਅੱਜ ਇੱਕ ਤਾਂ ਕਾਲ ਨਾ ਕਰਿਓ ਕੋਈ ਐਂਡ ਤੱਕ, ਵੈਸੇ ਵੀ ਨਹੀਂ ਆਪਾਂ ਕਾਲਾਂ ਲੈਂਦੇ ਹੁੰਦੇ, ਅਤੇ ਇੱਕ ਵਾਰੀ ਆਪਣੀ ਸਾਰੀਆਂ ਸੋਚਾਂ ਨੂੰ ਸਾਈਡ 'ਤੇ ਕਰਕੇ ਇੱਕ ਵਾਰੀ ਆਪਣੀ ਜਿਹੜੀ ਤੁਸੀਂ ਮਨੌਤਾਂ ਬਣਾਈਆਂ ਹੋਈਆਂ, ਜਿਹੜੀ ਤੁਸੀਂ ਥਿੰਕਿੰਗ ਬਣਾਈ ਹੋਈ ਆ, ਉਹਨੂੰ ਪਾਸੇ ਕਰਕੇ ਇੱਕ ਬੇਟੀ ਸਮਝ ਕੇ, ਇੱਕ ਧੀ ਸਮਝ ਕੇ ਉਹਦੀ ਗੱਲਬਾਤ ਸੁਣਿਓ, ਔਰ ਉਹ ਸਮਝ ਕੇ ਸੁਣਿਓ ਜਿਹਦਾ ਮੰਗੇਤਰ ਥੋੜ੍ਹੇ ਦਿਨ ਪਹਿਲਾਂ ਹੀ ਇਸ ਦੁਨੀਆ ਤੋਂ ਚਲਾ ਗਿਆ ਹੋਵੇ, ਜਿਹਦੇ ਨਾਲ ਉਹਨੇ ਆਉਣ ਦੀ ਸਾਰੀ ਜ਼ਿੰਦਗੀ ਜਿਉਣ ਦੇ ਸੁਪਨੇ ਲਏ ਹੋਣ। ਇਹ ਦਿਮਾਗ 'ਚ ਰੱਖ ਕੇ ਉਹਦੀ ਗੱਲਬਾਤ ਸੁਣਿਓ। ਅਮਰੀਕਾ 'ਚ ਜੰਮ ਲਿਆ ਰੀਨਾ ਰਾਏ, ਸ਼ੀ ਬੋਰਨ ਹੇਅਰ ਇਨ ਅਮਰੀਕਾ। ਸੋ ਥੋੜ੍ਹੀ ਜਿਹੀ ਉਹਨੂੰ ਪੰਜਾਬੀ ਦੀ ਪ੍ਰੋਬਲਮ ਹੈ, ਪਰ ਸ਼ੀ ਵਿਲ ਟਰਾਈ ਹਰ ਬੈਸਟ। ਉਹ ਜਿੰਨੀ ਵੀ ਕੋਸ਼ਿਸ਼ ਕਰੂਗੀ ਪੰਜਾਬੀ 'ਚ ਗੱਲ ਕਰਨ ਦੀ, ਬਾਕੀ ਜਿਹੜੀ ਉਹ ਇੰਗਲਿਸ਼ 'ਚ ਗੱਲ ਕਰੂਗੀ। ਆਮ ਪ੍ਰੀਟੀ ਸ਼ੋਰ ਕਿ ਆਪਣੇ ਜਿਹੜੇ ਇੱਥੇ ਦੇ ਆ ਉਹ ਤਾਂ ਸਮਝ ਹੀ ਸਕਦੇ ਆ। ਉਹਦੇ ਬੈਕ 'ਤੇ ਕਾਫੀ ਸੱਟ ਲੱਗੀ ਹੋਈ ਆ, ਜਿਹਦੇ ਕਰਕੇ ਉਹਦੇ ਬਰੇਸ ਵੀ ਪਿਆ ਹੋਇਆ ਆ। ਥੋੜ੍ਹਾ ਜ਼ਿਆਦਾ ਟਾਈਮ ਬੈਠਣ ਨੂੰ ਵੀ ਉਹਨੂੰ ਤਕਲੀਫ ਹੁੰਦੀ ਆ। ਸੋ ਆਪਾਂ ਆਪਣੀ ਬੇਟੀ ਨਾਲ ਗੱਲਬਾਤ ਸ਼ੁਰੂ ਕਰਦੇ ਹਾਂ। ਰੀਨਾ, ਤੁਸੀਂ ਸ਼ੁਰੂ ਕਰ ਦਿਓ ਕਿ ਜਦੋਂ ਪਹਿਲੀ ਵਾਰੀ ਤੁਸੀਂ ਕਦੋਂ ਮਿਲੇ ਦੀਪ ਨੂੰ, ਕਿੱਦਾਂ ਤੁਹਾਡੀ ਲਾਈਫ ਉਹਦੇ ਨਾਲ ਸਟਾਰਟ ਹੋਈ। ਤੁਹਾਡੇ ਕੋਲ ਟਾਈਮ ਹੈ, ਜਦੋਂ ਤੁਸੀਂ ਰੁਕੋਗੇ ਫਿਰ ਆਪਾਂ ਅੱਗੇ ਪੁੱਛਾਂਗੇ। ਹਾਂਜੀ, let me just put my headphones on. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। Sorry, man. It's a lot for me to come I and totally speak. understand, Reena. I want to thank the Sangat for being patient with me. It's been a very hard time. I'm struggling mentally, physically, emotionally, and I'm going through a lot of trauma right now, and I'm going to try my level best to answer and give you guys what had happened on February 15th. It's been in me. It's almost been 1 month since Deep's passing. And every night, he aake Deep, aake mainu dasda sach das, what happened, what happened, because I can't sleep. And it's been very, very hard for me. And I just want to start off with thanking the Sangat for being patient, and I just want to start off with me and Deep. We started dating in 2018. We started. We were on the set of Rang Punjab, and we fell in love. And sorry, this is just a little emotional for me. ਕੋਈ ਗੱਲ ਨਹੀਂ ਪੁੱਤਰ, ਆਰਾਮ ਨਾਲ ਤੁਸੀਂ ਧਿਆਨ ਨਾਲ, ਮੇਰੀ ਸਿਸਟਰ ਆਰਾਮ ਨਾਲ ਵਧੀਆ ਤਰੀਕੇ ਨਾਲ ਤੁਸੀਂ ਸਲੋ ਰਿਲੈਕਸ ਹੋ ਕੇ ਆਪਣੀ ਗੱਲ ਕਰੋ। So everybody is listening to you. Yeah. As time went on, me and Deep got very serious, and we fell in love, and the love was beyond, I can say. We were soulmates, and we still are soulmates. And as we got serious, I introduced Deep to my family, and I wanted him to come meet my family, and Deep had came
to my parents' house. He had, came for Thanksgiving with our family. He had came for Valentine's Day. He stayed with us during my sister's wedding. Deep was a big part of our life and a big part of my family's life. And Deep and I, were traveling everywhere with one another, and we were just all about, when you take a fish out of the water and it can't survive, that's how me and Deep were with one another. Mm-hmm. We couldn't live without one another. It was hard. He was over there, I was here, but we still managed to make it work. And we were always on FaceTime, whatever we can do, be in touch with each other. We were there for one another, and he would come hang out with my family. He was a brother to my brother, to my sisters, to my mom. He was a son to my father. He was a son. And I want the Sangha to know that, Deep Halle bhi saade naal, and he is always going to be with us. And, we did plan to get married, and we were just waiting for his divorce papers to go through. And that's what's been holding us back for quite some time. And, it's different. It's different in the US, how things go very smoothly, and how India, India da kidda sara, divorce or any type of case, it takes time. And, I don't want Deep's name to be defamed in any way, because, there's a lot of stories out there about his past situation. And I've knew since Deep about his past, about, his ex-wife. And I said, okay, that's okay. That's okay. It's all right. We all have past and we can move forward. So I just want to say that me and Deep's love was... Yeah, bacha. Reena, did you meet his family also, his brother and all? Oh, kado mile? Ode bare bhi thoda ja dasso. Hanji. Mandeep de bache. Yeah, of course. I met the whole family in 2018. मैं उन्होंने घर गई सी. I met the mother. This was when we were shooting for Rang Punjab and we were doing promotions, and it was very obvious. Everybody knew. Chacha ji, उन्होंने घर भी गए सी. ਅਸੀਂ ਉੱਥੇ Chacha ji made us food. We had dinner. All his family knew. Mandeep, I was just there. And I spent the night there. We spent time with the kids, with his son, with his daughter, and, Kamal Pabi bhi utthe si. Unna ਅਸੀਂ ਸਾਰਿਆਂ ਨੇ ਬੈਠ ਕੇ ਰੋਟੀ ਖਾਧੀ. Me, Deep, our driver was there, and Mandeep knows. Mandeep tenu pata, like, mere te Deep de vich what we had and how serious Deep see mere naal. And, I spent time with them, and they were my family. And that's what I knew, that, okay, this is the family that I'm going into. And, I even, main nyaanyan nu itho vi kapde leke gayi si, because, I wanted to show them that, they're also loved by me, and, inna pyar wa family de naal. And I know that Deep really didn't have much of a relationship there, but, I come from a very family-oriented, family, and we're very close, and we love each other, and, and I seen Deep, like, very independent. He's been moved out from Ludhiana since he was young, and I would want him to build that relationship. But mainu hamesha kendi si ki Deep tu kare rahi, because I want you to build a relationship with your mom and your brother. And hamesha kendi si, Reena, you don't understand. And I'm like, it's okay. They will understand. With time back in, like, you build that relationship. And I would spend time as much as we can coming back and forth, and come to the Ludhiana house, and I had a relationship with that family. Yes, I absolutely did. Yeah, Reena, एक गल clear करियो कि जेडी mother है Deep दी, is she a step mother or is
ਬਾਇਓਲੋਜੀਕਲ ਮਦਰ, ਉਹ ਕਲੀਅਰ ਕਰ ਦਿਓ ਕਿਉਂਕਿ ਬਹੁਤ ਕਨਫਿਊਜ਼ਨ ਹੈ ਉੱਥੇ। ਐਂਡ ਹਿਸ ਬ੍ਰਦਰ ਇਜ਼ ਹੀ Yeah, Hanji, they are their step family. That's his stepmom and that's his step brother. Hanji. ਓਕੇ ਹਾਂਜੀ ਜਗਮੋਹਨ ਸਿੰਘ ਜੀ ਤੇ ਲੀਨਾ ਜੀ ਆਪਾਂ ਇੱਥੋਂ ਗੱਲ ਸ਼ੁਰੂ ਕਰੀਏ ਕਿਉਂਕਿ ਸਾਰੇ ਲੋਕ ਇਹ ਜਾਣਨਾ ਚਾਹੁੰਦੇ ਆ, everybody wants to understand that ਕਿ ਜਦੋਂ ਤੁਸੀਂ ਗਏ ਆ, so what day you arrived and what exactly happened ਜਦੋਂ ਤੱਕ ਦੀ ਪੂਰਾ ਹੋਇਆ ਆ, ਸੋ ਹਾਂਜੀ। ਪੂਰਾ ਇਨਸੀਡੈਂਟ ਕੀ ਹੋਇਆ ਆ, ਇਹ ਤੁਸੀਂ ਪੂਰਾ ਬਰੀਫ ਨਾਲ ਜਿੱਦਾਂ ਵੀ ਤੁਸੀਂ ਆਪਣਾ ਟਾਈਮ ਲਾ ਕੇ you can explain that to people, ਵੀ ਸਾਰਿਆਂ ਨੂੰ ਤੁਹਾਨੂੰ ਤਾਂ ਪਤਾ ਪਰ ਆਪਾਂ ਨੂੰ ਐਕਸਪਲੇਨ ਕਰਨਾ ਵੀ ਜ਼ਰੂਰੀ ਆ। ਇਟਸ ਵੈਰੀ ਡਿਫਿਕਲਟ ਫॉर ਯੂ, ਵੀ ਨੋ ਦੈਟ, Yeah. ਤੁਹਾਨੂੰ ਪੁੱਤਰ ਇਹ ਗੱਲ ਜਿਹੜੀ ਆ ਗਾਂ ਜਨਤਾ ਦੇ ਵਿੱਚ ਰੱਖਣੀ ਪੈਣੀ ਆ। ਹਾਂਜੀ, ਮੈਂ ਨਾ ਇੱਕ ਜ਼ਰੂਰ। ਗੱਲ ਸੰਗਤ ਨਾਲ ਵੀ ਸਾਂਝੀ ਕਰਨੀ ਚਾਹੁੰਦਾ। ਕਈ ਕਾਮੈਂਟ ਕਰੀ ਜਾਂਦੇ ਕਿ ਪੰਜਾਬੀ 'ਚ ਗੱਲ ਕਰੋ, ਪੰਜਾਬੀ 'ਚ ਕਰੋ। ਦੇਖੋ, ਮੈਨੂੰ ਤੇ ਜਗਮੋਹਨ ਸਿੰਘ ਨੂੰ ਇੱਥੇ ਆਇਆ ਨੂੰ ਅਮਰੀਕਾ 'ਚ 32-33 ਸਾਲ ਹੋ ਗਏ ਆ ਮੈਨੂੰ ਆਏ ਨੂੰ। I was 21 when I came here. I can speak fluent English, ਪਰ ਜਦੋਂ ਮੈਂ ਕੰਫਰਟੇਬਲ ਫੀਲ ਪੰਜਾਬੀ 'ਚ ਹੀ ਕਰਦਾ ਬਿਕੋਜ਼ ਦੈਟਸ ਮਾਈ ਫਰਸਟ ਲੈਂਗੁਏਜ, ਮੇਰੀ ਮਦਰ ਟੰਗ ਆ। ਮੇਰੇ ਬੱਚੇ ਵੀ ਇੱਦਾਂ ਹੀ ਆ, ਉਹ ਕੰਫਰਟੇਬਲ ਇੰਗਲਿਸ਼ 'ਚ ਹੀ ਕਰਦੇ ਆ। ਜੇ ਪੰਜਾਬੀ 'ਚ ਗੱਲ ਕਰੂਗੇ ਉਹ ਕੁਝ ਸ਼ਬਦ ਅੜ ਜਾਂਦੇ ਆ ਕਈ ਵਾਰੀ, ਤਾਂ ਫਿਰ ਗੱਲ ਪੂਰੀ ਹੁੰਦੀ ਨਹੀਂ। ਦੇ ਕੈਨ ਨਾਟ ਕਨੈਕਟ ਵਿਦ ਯੂ। ਸੋ ਇਟਸ ਓਕੇ, ਇਹ ਤੁਹਾਨੂੰ ਅੰਡਰਸਟੈਂਡ ਕਰਨਾ ਪੈਣਾ ਇੰਡੀਆ ਵਾਲਿਆਂ ਨੂੰ, ਪਰ ਜਿਹੜੀ ਬਾਹਰਲੀ ਸੰਗਤ ਆ ਉਹ ਸਮਝ ਸਕਦੀ ਹੈ ਇਸ ਗੱਲ ਨੂੰ ਜਿਨ੍ਹਾਂ ਦੇ ਬੱਚੇ ਖੁਦ ਇੰਗਲਿਸ਼ ਬੋਲਦੇ ਆ। ਹਾਂਜੀ ਰੀਨਾ, ਕਰੋ ਗੱਲ। ਹਾਂਜੀ, ਸਟਾਰਟਿੰਗ ਸ਼ੁਰੂ ਤੋਂ। Okay, ਮੈਂ ਤਾਂ ਦੀ Bombay ਰਹਿੰਦੀ ਸੀ and we've been living together since 2018. And ਮੈਂ ਵਾਪਸ ਆਈ ਸੀ, I came back home because ਉਦੋਂ Christmas ਸੀ। So ਮੈਂ ਕਿਹਾ ਸੀ ਉਹ ਦੀਪ ਕਿ ਉਹ ਕੋ ਉਹਦਾ passport ਹੈ ਨਹੀਂ ਸੀ। ਸਾਰਿਆਂ ਨੂੰ ਪਤਾ ਉਹ passport obviously was taken. And ਉਹ ਕਹਿੰਦਾ ਸੀ ਕਿ ਤੂੰ ਵਾਪਸ ਘਰ ਨੂੰ ਚਲ ਜਾ, ਕਿ ਤੂੰ spend time with the family, ਫਿਰ ਤੂੰ ਆ ਜਾਈਂ ਵਾਪਸ। ਮੈਂ ਕਿਹਾ ਠੀਕ ਆ। ਫਿਰ ਥੋੜਾ ਟਾਈਮ ਲੰਘ ਗਿਆ ਸੀ, ਫਿਰ ਅਸੀਂ ਸੋਚਿਆ ਓਕੇ ਠੀਕ ਆ, ਅਸੀਂ ਵੈਲੈਂਟਾਈਨਸ ਦੇ ਦਿਨ ਤੇ ਮੈਂ ਉਸ ਤੋਂ ਪਹਿਲਾਂ ਆ ਜਾਊਂਗੀ। ਐਂਡ obviously ਕਿ ਦੋਨੋਂ ਕੋ we had work and I was coming back home to him and so ਮੈਂ ਇੱਥੋਂ ਗਈ 12 ਤਰੀਕ ਫੈਬਰੂਰੀ 12 ਤਰੀਕ ਸੀ ਉਦੋਂ। ਐਂਡ ਮੈਂ ਪਹੁੰਚੀ ਦਿੱਲੀ 에ਅਰਪੋਰਟ ਫੈਬਰੂਰੀ 13 ਤੇ 8:30 ਹੋਈ ਸੀ, ਉਹ ਈਵਨਿੰਗ ਟਾਈਮ ਸੀ। 8:30 ਕਿ ਦੀਪ ਆਇਆ, he picked me up and ਮੇਰੇ ਕੋਲ ਲੈ ਕੇ ਆਏ ਸੀ because Valentine's was the next day and we went back to the Oberoi hotel ਕਿੱਥੇ ਅਸੀਂ ਰਹੇ ਸੀ। And we were just catching up and ਖੁਸ਼ ਸੀ because Deep is a very fond of chocolate, so ਉਹਨੂੰ ਇੰਨਾ ਪਸੰਦ ਆ chocolate, snacks. ਉਹਲੇ ਮੈਂ ਇੰਨੀਆਂ ਚੀਜ਼ਾਂ ਲੈ ਕੇ ਗਈ ਸੀ for Valentine's Day because he loves that and I said okay ਠੀਕ ਆ, ਤੈਨੂੰ ਕੀ ਚਾਹੀਦਾ ਮੈਂ ਲੈ ਕੇ ਆ ਜਾਊਗੀ। his favorite clothes, his whatever he wanted ਮੈਂ ਲੈ ਆਂਦਾ। and that's the day we were taking out what I got him, his favorite shoes and we had a good time 13th night. And next morning was Valentine's Day. We woke up, we had breakfast with each other and he had his favorite juice, the favorite juice. And everybody knows Deep ਉਹਨੂੰ ਪਤਾ ਕਿ ਉਹਦਾ favorite juice pomegranate juice with beetroot, ginger and lime. We had breakfast in bed and he had his favorite fruit, he had his favorite food and all it sorry. And Valentine's Day, Deep and I celebrated and we had dinner. Before that he went to the gym on the 14th and when I actually got there, Sara room ਉਹਨੇ ਸਜਾਇਆ ਸੀ with Valentine's balloons and says I love you and he made it really nice. And what I did was gym nu ਗਿਆ ਸੀ and I wanted to surprise him because I brought some stuff from back home like decorations and so while he was at the gym I told one of the staff, I said, hey, I really need your help, like I need to blow up these balloons and before Deep comes back to the room. And everybody was aware that Deep Iowa
And they said, okay, yeah, ma'am, that's fine. We'll help you. So when he came back, I had, a really big Valentine's card. वो बड़ा सी तो उधर पर मैं like we had our pictures, and I wrote to him how much I love him and how much he meant to me, and on my bed at the सारा कुछ रखा सी, and I had flowers all over the place, and he walks in and he's like, wow, like he was so emotional. Like me and him we cried. Like we, like he didn't expect any. He was like, Reena, like you're my everything, and he was just pouring his heart out to me, and he's like, we're gonna be together forever. And 14th night we had plans to go to dinner, 361. I never seen Deep so happy. That night, the best night of my life. Deep and I had gone to dinner. We dressed up. That's when Deep ne photo post ਕੀਤੀ ਸੀ ਉਹਦੇ Facebook ਤੇ. Yes. And we got so much love. And I also had posted, and we enjoyed our night. It was so beautiful. Like it was probably by far the best night in our relationship. Every relationship isn't perfect, but we tried our best. Our love was beyond any fight, any argument, anything. And I want to tell the Sangha that night he really, really enjoyed dinner, and he ate his favorite food. Urat, everybody that knows Deep, he's a fond of eating goat. And he had his goat, he had sushi, whatever he wanted, it was there on the table. And he had not one dessert, but he had 3 desserts that night. And he was in heaven. He was enjoying. We were having the best time. And we got back to our room, like I would say maybe 12 midnight, 12:30. And, we spent time with one another, and it became a late night. So he said, okay, let's go to sleep now. So the 15th, February 15th. Be strong, Reena. Be strong. February 15th, we woke up. He ordered, his favorite stuff again, his favorite food, his oatmeal, his oatmeal. He had 3 different juices that morning. He had his watermelon juice, his beetroot, and I had waffles, and he was feeding me in bed, and we were just talking and, just enjoying each other. And he told me, he said, okay, babe, let's go to Punjab. I said, Tika, I said, Punjab chal jande. If you want to go, then that's fine, we can go. And then I told him, then he said, nahi, ekho, then let's stay one more night. And I said, okay, that's fine. I said, Oberoi inna sona ki asi ekho raat le lende ha, and then we can go to Punjab. And he said, okay, that's fine. So we got back in bed. This is about maybe 2 p.m. on February 15th. Then he said, okay, babe, I'm gonna go to the gym, and you can rest, because I was jet lagged. I was tired. I barely had slept. So I said, okay, I'm gonna get some sleep. And Deep went to the gym, and he's always like the one. Okay, he came back in between his gym time. ਕਹਿੰਦਾ ਸੀ ਆ ਕੇ ਮੈਨੂੰ ਕਹਿੰਦਾ Reena ਹੁਣ ਉੱਠ ਕਰ, like you've been sleeping, it's been some time you've been sleeping. I said, okay, ਮੈਂ ਉੱਠਦੀ ਹਾਂ. And then he went back to the gym, and then by the time ਉਹ ਆ ਗਿਆ ਸੀ ਵਾਪਸ, ਫਿਰ ਮੈਂ ਉੱਠ ਕਰੀ ਸੀ. And he said, babe, ਹੁਣ
let's just go to Punjab. मैं क्या okay ठीक है, that's fine. फिर कहता नहीं बॉम्बे चलिए. मैं क्या okay that's fine. Cause ਕਿਹੜਾ luggage ਸੀ ਉਹ ਬਹੁਤ ਸੀ. And ਜਦੋਂ flight ਤੇ ਤੁਹਾਨੂੰ ਪਤਾ ਹੀ ਆ ਕਿ we can't take 10 different bags, you know. Yes. So ਉਹ ਕਹਿੰਦਾ ਸੀ let's just go to Bombay, ਗੱਡੀ ਲੈ ਜਾਂਦੇ ਆ and we'll come back in 2-3 days. And so we can go drop the luggage off because I had brought a lot of luggage as well. And then I said, okay, that's fine. He said, well, see Rajasthan the which hotel like we'll sleep and then the next day we'll get back on the road. I said, okay, let's do that. That's fine. So as we start getting ready, he comes back, he freshens up, shower kita, he got ready for the day. And he said, okay, let's start packing. मैं क्या ठीक है. मैं क्या ਕਹਿੰਦਾ ਮੈਂ ਪੈਕ ਕਰ ਲੈਂਦਾ ਕਿੰਨਾ ਤੂੰ ਕਰ ਸਕਦੀ ਤੂੰ ਕਰ ਲਾ. ਮੈਂ ਕਿਹਾ ਠੀਕ ਹੈ ਮੈਂ ਕਰ ਲੈਂਦੀ ਹਾਂ right. So I packed as much as I could and he said okay babe go to the gym. ਮੈਂ ਕਿਹਾ ਠੀਕ ਆ ਮੈਂ ਪਹਿਲਾਂ gym ਚਲ ਜੂੰਗੀ ਫਿਰ we can leave to Punjab because he said okay ਚਲੀਏ ਫਿਰ ਪੰਜਾਬ ਨੂੰ ਫਿਰ. ਉਹਦਾ ਮਨ ਸੀ ਕਿ ਪੰਜਾਬ ਜਾਵਾਂ ਜਾਂ ਨਹੀਂ ਜਾਵਾਂ because we couldn't make up our mind what we want to do. and ਅਸੀਂ ਹਮੇਸ਼ਾ ਇਦਾਂ ਹੀ ਆ like okay from one place ਕਦੇ ਇੱਥੇ ਹੁੰਦੇ ਆ ਕਦੇ ਉੱਥੇ ਆ ਤੈਨੂੰ ਪਤਾ ਹੀ ਆ ਦੀ lifestyle ਇਦਾਂ ਦਾ ਹੀ ਆ. And I said okay I'm gonna go to the gym and ਉਦੋਂ ਉਹਨੇ ਕਿਹਾ ਸੀ ਕਿ ਮੈਂ ਜਾ ਕੇ ਚੈੱਕ ਆਊਟ ਕਰਦਾ and ਮੈਂ ਸੋਨੂ ਨੂੰ ਬੁਲਾਉਂਦਾ ਕਿਹੜਾ ਉਹਦਾ ਇੱਕ ਦਿੱਲੀ ਦਾ ਫਰੈਂਡ ਆ. ਮੈਂ ਕਹਿੰਦਾ ਫਿਰ ਉਹ ਮੈਨੂੰ ਹੈਲਪ ਕਰ ਦੂਗਾ ਸਾਰਾ ਸਮਾਨ ਰੱਖਣ ਨੂੰ ਸਕੋਰਪੀਓ ਦੇ ਵਿੱਚ. ਮੈਂ ਕਿਹਾ ਓਕੇ ਠੀਕ ਆ. ਫਿਰ ਉਹਨੇ ਚੈੱਕ ਆਊਟ ਸਾਰਾ ਕੁਝ ਕਰਤਾ ਸੋਨੂ ਵੀ ਆ ਗਿਆ ਸੀ. and ਦੀਪ ਕਹਿੰਦਾ ਓਕੇ let me drop you off to the gym, you take about 20 minutes. ਮੈਂ ਕਿਹਾ ਠੀਕ ਆ ਕਰ ਲੂੰਗੀ ਕਿੰਨਾ ਮੈਂ ਕਰ ਸਕਦੀ ਛੇਤੀ. and ਫਿਰ ਮੈਂ ਦੀਪ ਮੈਨੂੰ ਓਬਰੇਸ ਉੱਥੇ ਹੋਟਲ ਦੇ ਵਿੱਚ ਜਿਮ 'ਚ ਉਹਨੇ ਮੈਨੂੰ ਉਤਾਰਤਾ. he said okay ਤੂੰ ਛੇਤੀ ਆ ਜਾ like then I miss you. and we were always like that ਕਿ ਉਹ 5 ਮਿੰਟ ਦੂਰ ਵੀ ਨਹੀਂ ਹੋ ਸਕਦਾ ਸੀ. and I said okay babe you go and I'll see you. ਉਹ ਬਾਹਰ ਸੀ ਉਦੋਂ he has phone calls or he had to deal with his calls and stuff. ਮੈਂ ਕਿਹਾ ਠੀਕ ਹੈ ਤੂੰ ਕਰ ਲਾ ਜਦ ਤੱਕ ਮੈਂ ਵਰਕਆਊਟ ਕਰਦੀ ਹਾਂ. ਫਿਰ ਮੈਂ ਜਿਮ ਦੇ ਵਿੱਚ ਸੀ ਉਦੋਂ ਮੈਂ ਪਿਕਚਰ ਪੋਸਟ ਕੀਤੀ ਸੀ ਕਿ ਮੈਂ ਜਿਮ 'ਚ ਕਿਹੜੀ ਤੁਸੀਂ ਸਾਰੇ ਗੱਲਾਂ ਕਰਦੇ ਸੀ ਕਿ ਉਹ ਤੂੰ ਜਿਮ ਦੇ ਵਿੱਚ ਫੋਟੋ ਤੂੰ ਖਿੱਚੀ ਸੀ. ਕਿ ਹਾਂ ਉਹ ਉਸ ਟਾਈਮ ਮੈਂ ਖਿੱਚੀ ਸੀ. everything was fine at that point. and ਫਿਰ ਦੀਪ ਦਾ ਫੇਸ ਟਾਈਮ ਆਇਆ ਸੀ ਕਹਿੰਦਾ are you done? ਮੈਂ ਕਿਹਾ ਹਾਂ ਮੈਂ ਆ ਜਾਂਦੀ ਹਾਂ. ਮੈਂ ਹੱਥ ਧੋ ਕੇ ਮੈਂ ਆਈ ਬਾਹਰ. ਤਾਂ ਫਿਰ ਕਹਿੰਦਾ ਠੀਕ ਆ ਮੈਂ ਮੋੜੇ ਹੀ ਆ ਤੂੰ ਆ ਜਾਈਂ. ਮੈਂ ਕਿਹਾ ਠੀਕ ਆ. ਫਿਰ ਮੈਂ ਗਈ ਬਾਹਰ and this is by now it's 5:45 p.m. in evening time on the 15th. and ਫਿਰ ਮੈਂ ਸੋਨੂ ਨੂੰ ਦੇਖਿਆ. ਸੋਨੂ ਨੇ ਮੇਰੇ ਕੋਲ ਮੇਰਾ ਜਿਮ ਬੈਗ ਸੀ ਤਾਂ my carry on ਉਹਨੇ ਫਿਰ ਛੇਤੀ ਟਰੱਕ 'ਚ ਰੱਖਤਾ ਸੀ ਸਕੋਰਪੀਓ ਦੇ ਵਿੱਚ. and then me and Deep decided to leave from Oberoi. and ਉਦੋਂ ਸੋਨੂ ਸਾਡੇ ਮੋੜੇ ਸੀ because वो traffic ਹੁੰਦੀ ਆ ਨਾ ਦਿੱਲੀ ਦੇ ਵਿੱਚ. ਫਿਰ ਸੋਨੂੰ ਕਹਿੰਦਾ ਸੀ ਕਿ we'll go another route ਕਿ ਹੋਰ route ਲੈਂਦੇ ਸਾਨੂੰ traffic ਦੇ ਵਿੱਚ ਨਹੀਂ ਹੋਣਾ ਪੈਣਾ. ਮੈਂ ਕਿਹਾ ਠੀਕ ਆ ਇੱਥੋਂ ਸਾਨੂੰ ਫਿਰ at least he can get us out of Delhi. and ਉਦੋਂ ਦੀਪ ਦਾ ਹੱਲੇ ਵੀ ਮਨ ਸੀ ਕਿ ਜਾਈਏ ਜਾਂ ਨਾ ਜਾਈਏ. and then as we're driving he's like ਸੋਨੂੰ ਨੂੰ ਦੱਸ ਦਿੰਦੇ ਆ ਕਿ ਤੂੰ ਚੱਲ ਜਾ ਅਸੀਂ ਅੱਗੇ ਬੰਬੇ ਨੂੰ ਚੱਲ ਜਾਣਾ. ਫਿਰ ਮੈਂ ਕਿਹਾ ਠੀਕ ਆ. ਫਿਰ ਉਹਨੂੰ ਰੋਕ ਲਾ. ਫਿਰ ਉਹਨੇ like he flashed his headlights like ਸੋਨੂੰ ਗੱਡੀ ਰੋਕੀ. ਫਿਰ ਅਸੀਂ ਸਾਈਡ ਤੇ ਰੋਕ ਲਈ. ਸੋਨੂੰ ਬਾਹਰ ਆਇਆ ਤਾਂ ਫਿਰ ਦੀਪ ਨੇ ਕਿਹਾ ਕਿ ਸੋਨੂੰ ਤੂੰ ਚੱਲ ਜਾ ਕਿ ਅਸੀਂ ਵਾਪਸ ਚੱਲ ਜਾਣਾ ਹੈ ਨਾ ਘਰ ਨੂੰ ਬੰਬੇ ਨੂੰ. ਤਾਂ ਫਿਰ ਕਹਿੰਦਾ ਠੀਕ ਆ ਭਈਆ ਆਪ ਜਾਓ ਠੀਕ ਹੈ. and he speaks Hindi. and Deep ਕਹਿੰਦਾ ਪਹਿਲਾਂ like let's give him some chocolates because he has 2 sons. Sonu ਮੈਂ ਕਿਹਾ ਠੀਕ ਹੈ. ਫਿਰ I got out, I got some chocolates for him and some mixed nuts and ਮੈਂ ਸੋਨੂੰ ਨੂੰ ਉਦੋਂ ਫੜਾਤੇ ਸੀ. and we stopped for a good maybe 10 minutes. ਤਾਂ ਫਿਰ ਸੋਨੂੰ ਚੱਲ ਗਿਆ and we get back on the road. and Deep ਨੇ ਕਿਹਾ
after maybe I would say 15 ਮਿੰਟ ਕਹਿੰਦਾ ਪੰਜਾਬ ਨੂੰ ਚਲ ਜਾਂਦੇ ਆ ਮੈਂ ਕਿਹਾ okay ਠੀਕ ਆ and ਮੈਂ ਕਿਹਾ that's fine, let's go to Punjab. And we're driving and deep in my conversation with him, probably had the last 5 years of our relationship. He was pouring his heart out. I don't know, it was just why I don't know pata, like, you know, what it was, what's happening. And he said, you know, as he eats his chocolates, as he's having his snacks, and he's enjoying, and how we always are with one another, like nobody else exists, just me and him. And that's how our relationship's always been. And he's like, babe. I was like, yeah. He's like, come here. And I went to him and he's like, I love you. And I was like, I love you too. You know, at that point, I'm not, you know, this is very normal. Like, I'm not thinking like, kuch hone laga, jaye hone laga, and we're just enjoying. And I was like leaning on him and I love you. And he kissed my forehead. And I was like, okay, like, you know, I love you. And we talked, and उस time मैंने थोड़ी नींद आने लग पई सी, because you know I was jet lagged. मेरा US का timing सी, so you know obviously I'm gonna get sleepy. I have not slept. And मैं दीप ਨੂੰ ਕਿਹਾ, मैं क्या दीप ਮੈਨੂੰ नींद आਉਂਦੀ ਆ कि मैं ਸੌਣ ਲੱਗੀ ਹਾਂ ਨਾ ਥੋੜੇ ਛੱਲੇ, wake me up if you need anything. And ਉਸ time ਅਸੀਂ actually meeting ਤੇ ਚੱਲੇ ਸੀ ਕਰਨੈਲ ਦੇ ਵਿੱਚ. ਅਸੀਂ ਉੱਥੇ like we were trying to reach maybe I would say before 9 or 9 ਕਿੰਨੇ ਵਜੇ ਨਾ ਉਹ we were trying to get there. And on the way we were ਅਸੀਂ ਸੋਚਦੇ ਸੀ ਅਸੀਂ hotel ਨਹੀਂ ਲੈ ਲੈਂਦੇ, because you know we just wanted to spend time with one another. We're like, he's like, I was like, Tika, if you want to stay in Karnal, we can stay in Karnal, or we can you know stay close to where the meeting is. And ਪਰ ਉਦੋਂ ਸਾਨੂੰ ਲੱਭਿਆ ਨਹੀਂ ਕੋਈ hotel. ਅਸੀਂ researched, everything was booked. ਫਿਰ ਕਹਿੰਦਾ it's okay, we'll just you know take the car to Punjab. And I was like, okay, that's fine. And you know what had happened was I told him, I was like, Deep, मैं सोने लगी हूँ. And he said, okay, yeah, babe, go ahead, rest. I'll wake you up in a little bit. I said, okay, ठीक है. And you know, as asi hamesha, like when we're on long drives, because asi lambi like you know drive hundi hai, I always rest. And main ki kita then main seat pitch nu sari kar li si, because you know I wanted to sleep. I'm comfortable hona mangdi si, main mere shoe bhi laate si, and I put my legs on Deep's lap, because that's how we always drive. And so my body was turned towards him as they're on the right side. So main unnu muh kitta si, and I was facing him as my feet were on his lap. And we're still talking for a little bit, like you know just having a bahut vadiya conversation. See, and he said, you know, babe, I really want you to focus on your work. You have so much potential, you know. I want you to fulfill your dreams, because you've sacrificed a lot. You've always, you know, put me first, and always, you know, you need to focus on yourself. And I said, okay, Deep, like I know it's been a rough past 2 years, you know, with COVID and get a farmer's, you know, agitation, and where he was standing. And I was 110% with him. And I told him that, you know, okay, life is shaping up. And just get your, you know, your past situation settled. And that was a very big struggle for us. And everybody knows it that knows him. Que also kanisi. You know, the past, the ex-wife, the situation. Man, inna ode bare nahi gal karni, because, you know, it's not the time to talk. And Deep could have explained that. Yes. If he was here today. And
And I told him, okay, Deep, मैं सोने लगी. And he said, okay. And at that time, Deep he had a black sweater, a black like over on, throw on. थल्ले उन्हें blue shirt पाई सी. And I was wearing my gym outfit. Although मैं पाया सी gray and gray. And he said, okay, here, babe, let me put this over you so you can get comfortable and आराम देना सोन जी. मैं क्या, okay, that's fine. So he took it off. I can't remember Deep the seatbelt on सी या नहीं on सी उस time. उन्हें वापस लाई, मुझे पता नहीं. And मैं सीट पिछे नु करके मैंने I had the deep sleep, such a, like, usually मैं उठ कर लेंदी हां, like, you know, to check where are we or किथे हां सी, but नहीं, God put me to sleep in a very deep sleep. And मेरी seatbelt नहीं सी on, you know, ना करके I was so back and my feet were on him and किधर मैं उठी, मैं उधर उठी कि तो ऐसी accident ਵਿੱਚ ਸੀ ਕਿੱਥੇ ਮੈਂ footrest ਕਿੱਥੇ ਦਾ footrest ਹੁੰਦਾ ਉੱਥੇ ਮੈਂ ਜਾ ਕੇ ਡਿੱਗੀ. ਮੈਨੂੰ ਪਤਾ ਨਹੀਂ 에ਅਰਬੈਗ ਕਿੱਥੇ ਲੱਗਿਆ, ਕੀ ਹੋਇਆ, ਮੈਨੂੰ ਕੁਛ ਨਹੀਂ ਪਤਾ. At this point ਮੈਨੂੰ ਇਹ ਸੀ ਕਿ ਕੀ ਹੋਇਆ ਕੀ, because I didn't know, I was in a really deep sleep. And ਮੈਂ ਉੱਥੇ ਥੱਲੇ ਫਸੀ ਸੀ, ਮੈਂ ਸਮਝਦੀ ਮੇਰੀ ਟੂਈ ਟੁੱਟ ਗਈ ਕਿ ਮੇਰੇ ਕੋਲ ਹਿੱਲ ਨਹੀਂ ਸੀ ਹੁੰਦਾ. ਮੈਂ ਸਮਝਦੀ ਮੇਰਾ ਪੈਰ, my right foot was stuck ਕਰਕੇ ਮੇਰਾ ਪੈਰ ਦੂਸਰੇ ਸਾਈਡ ਸੇ ਕਿੱਥੇ deep, you know, there was the shift, the gear shift, ਗੱਬੇ ਮੇਰਾ ਪੈਰ, it was stuck. ਕਰਕੇ ਇੰਨੀ ਜ਼ੋਰ ਦੀ ਨਾ ਇੰਪੈਕਟ ਹੋਇਆ ਕਿ ਮੈਂ ਜਾ ਕੇ ਜ਼ੋਰ ਨਾਲ ਥੱਲੇ ਡਿੱਗ ਗਈ ਸੀ. ਉਦੋਂ ਮੈਂ ਉੱਠੀ, like, ਕੀ ਹੋਇਆ ਕੀ. And ਮੈਂ ਸੋਚਦੀ ਸੀ, ਮੈਂ ਕਿਹਾ, oh my God, you know, I think we're falling off a cliff. ਕਰਕੇ ਮੈਨੂੰ ਤਾਂ ਕੁਛ ਦੱਸਦਾ ਹੀ ਨਹੀਂ ਸੀ. ਮੈਂ ਸਮਝਦੀ ਕਿ, you know, like, ਅਸੀਂ ਕੋਈ ਬ੍ਰਿਜ ਤੇ, like, ਡਿੱਗਣ ਲੱਗੇ ਆ. ਮੈਂ ਸਮਝਦੀ ਅੱਗ ਲੱਗ ਗਈ ਗੱਡੀ ਨੂੰ, you know, at that point ਕੁਛ ਨਹੀਂ ਸੀ ਪਤਾ. ਮੈਂ ਸ਼ੌਕ ਦੇ ਵਿੱਚ ਸੀ, ਮੈਂ ਪੈਨਿਕ ਚ ਸੀ. ਮੈਂ ਕਿਹਾ, ਮੈਂ ਫਿਰ ਥੋੜਾ, like, ਉੱਠ ਕੇ ਦੇਖਦੀ ਸੀ that ਅਸੀਂ ਹੈ ਕਿੱਥੇ ਆ. And I slightly looked and I seen there's a truck there. I see truck the tire the upper see, so we were in the air. Minu inna cheta wa. And I'm just yelling, Deep, Lord, you're gonna make it, just wake up. Make it deep. मैं यही सीखे, वाहिगुरु मैंने तुसी ठाल दो, please. मैंने हो कुछ नहीं चाहिए, just I need to help Deep. And मैं कोशिश की, मैं क्या, वाहिगुरु मैंने बस just give me the strength, let me go by Deep. So मैं, you know, I gathered my strength and I got up and I looked at Deep and I don't know, gosh, मैंने heart the which सीखे हुए हैं. But I prayed and prayed, like, no, Wagner, you can't do this to us, to the Sangha, to us, to everybody that loves Deep. And मैं Deep ਦੇ ਕੋਲ ਗਈ, ਉੱਥੇ black suitcase ਸੀ ਕਿਹੜੇ ਉਹਦਾ carry on ਸੀ, ਉਹ ਮੈਂ ਪਾਸੇ ਨੂੰ ਕਰਤਾ ਸੀ because it was in the middle, because, you know, when it hit so hard, ਉਹ ਸਾਰਾ ਕਿਹੜਾ luggage ਸੀ ਉਹ ਸਾਰੇ ਪਾਸੇ ਚੱਲ ਗਿਆ ਸੀ. And I went to Deep and I you know, in that shock, and ਮੈਂ ਉਹਦਾ ਉਹ ਇੱਧਰ ਨੂੰ, like, ਪਿਆ ਸੀ, ਮੈਂ ਉਹਦਾ ਮੂੰਹ ਇੱਧਰ ਨੂੰ ਕੀਤਾ and ਮੈਂ ਇੱਥੇ ਸਾਰਾ ਬਸ all blood. ਮੈਂ at that time, you know, I was about to faint. I was like, no, this can't happen. And ਇੰਨਾ ਖੂਨ ਦੇਖ ਕੇ Deep ਤੇ I was broken, I was shattered, like, no, this can't happen to us. And I was trying to feel his pulse because, you know, in that I was shaking. As like I didn't know what to do. I said, "Nay, Deep, like, you're gonna make it." Tort. And by then, like,
you know, because my digger lucky I was about to faint, I scooted back on my seat. My seat, I was yelling. I said, "Help! Help!" And although koi aaya si, and the guy, which I watched the videos, and मेरे पता लग गया कि ਉਹਦਾ नाम यूसुफ सी, and यूसुफ ने मैनू क्या मैं क्या आप मुझको निकालो, you know, I'm breathing, but I said, get deep out. I said, help, help. ਉਹਨਾਂ ਨੇ ਫਿਰ ਮੇਰੀ door jammed ਸੀ ਲੱਗਦਾ, ਉਦੋਂ ਮੈਨੂੰ ਪਤਾ ਨਹੀਂ exactly ਉਹਨਾਂ ਨੇ ਕਿੱਦਾਂ ਮੈਨੂੰ door ਖੋਲੀ, but I do remember ਕਿ ਉਹਨਾਂ ਨੇ ਮੈਨੂੰ ਚੱਕ ਕੇ ਮੈਨੂੰ ਥੱਲੇ ਰੱਖਤਾ ਸੀ on the side of the road. ਕਹਿੰਦੇ ਸੀ like just put me here. ਮੈਂ ਕਿਹਾ ਮੈਨੂੰ ਤੁਸੀਂ ਫਿਕਰ ਨਾ ਕਰ ਮੇਰੀ, go get deep out. ਮੈਂ ਉਦੋਂ ਮੈਨੂੰ ਕਿਹਾ, ਮੈਂ ਕਿਹਾ ਆਪਕੋ ਮਾਲੂਮ ਹੈ ਦੀਪ ਸਿੱਧੂ ਕੌਣ ਹੈ? And he said, yeah. I said, that's him. I said, get him out of the vehicle. And like आप उसको निकालो, and I'm yelling on the ground like निकालो उसको निकालो, right? Like get him out, do whatever you can to get him out. And then by then I seen like a lot of people come, and as much as I remember my odo halle bhi thalle pei si, and Deep is straight across from me, and koi aaya mere ko, and he said aa keda phone aa, and I said, oh, that's my phone, give me mera phone, right? And at that time like I was in so much shock. I'm like, who do I call, what do I do? Meko password nahi si mera yaad, and I was, you know, I was obviously in a lot of panic. And then fir main masi mere phone de vich aake, and I called Mandeep main tenu phone ਕੀਤਾ, ਤੂੰ ਹੀ ਸੀ ਕਿਹੜਾ ਚੱਕਿਆ phone, ਤੇ ਮੈਂ ਤੈਨੂੰ ਕਿਹਾ Mandeep ਸਾਡਾ accident ਹੋ ਗਿਆ, Deep is not responding, please aja. And ਉਦੋਂ Mandeep ਕਹਿੰਦਾ Reena, I'm sorry, ਮੈਂ ਉੱਥੇ ਹੈ ਨਹੀਂ. ਮੈਂ ਕਿਹਾ Mandeep ਮੈਨੂੰ ਨਹੀਂ ਕਿਹਾ, ਤੁਸੀਂ please aja, Deep is not responding. No, that's the only thing I cared about was just Deep. And ਉਦੋਂ पे मैं ਮੇਰਾ service ਘੱਟ ਸੀ ਹਨਾ, because the area we were in, and it's a US number, so it's sometimes it works and sometimes WhatsApp ਥੋੜਾ ਇਦਾਂ ਹੀ ਆ ਰਹੀ ਉਹਦੀ service. ਫਿਰ ਉਹ ਫੋਨ ਕੱਟ ਹੋ ਗਿਆ ਸੀ, ਤੇ ਫਿਰ ਕਿਹੜਾ ਮੈਨੂੰ ਪਤਾ ਨਹੀਂ ਜਾ ਕੌਣ ਸੀ, ਪਰ ਉਹਨੂੰ ਮੈਂ ਕਿਹਾ ਸੀ, ਮੈਂ ਕਿਹਾ ਆ ਉਹਦਾ ਨੰਬਰ ਦੀਪ ਦਾ brother ਦਾ, ਕਿ ਤੁਸੀਂ ਆਪਣੇ ਫੋਨ ਤੋਂ ਕਰ ਲਓ, I had no service. And he said, okay, theek hai. So he took his number and he was talking to him on the side te gall hundi si. And by then main Sonu nu phone kita, the one that kere sanu Delhi to bahar kadde si na, his friend. And main kya Sonu accident ho gaya ke asi mera ta Deep tha, ta fir oh kehda kithe aa, and I told him, I said he said location page de. मैं क्या ठीक है, मैं लोकेशन भेज दूंगी. उस टाइम ਦੇ ਵਿੱਚ ਤਾਂ ਮੇਰੇ ਹੱਥ ਵੀ like they were shaky. And he said, okay, I'm coming right away. ਮੈਂ ਕਿਹਾ ਕਿੰਨਾ ਦੂਰ ਆ? ਮੈਂ ਕਿਹਾ ਤੂੰ ਛੇਤੀ ਆ ਜਾ. ਉਦੋਂ people ਨੂੰ ਮੈਂ ਕਹਿੰਦੀ ਸੀ ਕਿ you know, call the ambulance. And both people panic ਦੇ ਵਿੱਚ ਵੀ ਸੀ, because it's Deep, you know. And they were trying to get Deep out. मैं फिर मेरी family ने phone किया कि hey, you know, I called my sister and I told her like accident हो गया मेरा, तो Deep था, like I don't know if he's gonna make it. Please just pray, you know, pray to God that Deep is going to get out and he's gonna be fine. And I had called my eldest sister. She said, don't worry, Reena, he's gonna be fine, don't worry. Stay strong, stay positive. And I remember laying there and I'm looking at Deep, and बहुत मुश्किल सी ਉਹਨੂੰ ਬਾਹਰ ਕੱਢਣ ਨੂੰ, because of the impact. ਬਹੁਤ ਜ਼ੋਰ ਦੀ ਨਾਲ ਲੱਗਿਆ. And then I seen the no, and then also I called his cousin Simmer. ਮੈਨੂੰ ਕਿਹਾ ਸੀ, ਮੈਂ ਕਿਹਾ Simmer ਸਾਡਾ ਐਕਸੀਡੈਂਟ ਹੋ ਗਿਆ, ਕਿਦੋਂ ਮੈਂ ਥੱਲੇ ਲੰਬੀ ਪਈ ਸੀ, ਕਿ ਤੁਸੀਂ ਛੇਤੀ ਆ ਜਾਓ. He said, okay, Reena, ਅਸੀਂ ਨਿਕਲਦੇ ਹਾਂ ਪੰਜਾਬ ਤੋਂ, we're coming. And you know, everybody by then news ਤੇ ਚੱਲ ਗਿਆ ਕਿ accident ਹੋ ਗਿਆ. And
then I seen, I think 15 ਮਿੰਟ ਬਾਅਦ ਉਹ ਸੀ ਕਿ ਉਹ ਐਂਬੂਲੈਂਸ ਆਈ ਉਦੋਂ ਉਹਨਾਂ ਨੇ ਮੈਨੂੰ ਇੰਨਾ ਮੈਂ ਦੇਖਿਆ ਸੀ ਕਿ ਸਾਰਾ ਸਾਡਾ luggage ਉਹਨਾਂ ਨੇ like side ਨੂੰ ਕੱਢਿਆ ਸੀ because they were trying to get deep out and ਉਦੋਂ ਉਦੋਂ ਮੈਂ ਉਹਨਾਂ ਨੇ ਕਿਸੇ ਨੇ ਮੈਨੂੰ ਕਿਹਾ ਸੀ ਉਹ ਤੇਰਾ ਪਾਸਪੋਰਟ ਕਿੱਥੇ ਆ ਮੈਂ ਕਿਹਾ ਮੈਨੂੰ ਨਹੀਂ ਪਤਾ ਮੈਨੂੰ ਨਹੀਂ ਪਾਸਪੋਰਟ ਤੇ ਮੈਨੂੰ ਕਿਹਾ ਤੁਸੀਂ ਦੀਪ ਨੂੰ ਕੱਢੋ like that's all they need I don't care about anything else ਪਰ ਫਿਰ ਉਹਨੂੰ ਮੈਂ ਕਿਹਾ ਬਰਾਊਨ ਬੈਗ ਦੇ ਵਿੱਚ ਸੀ ਉਹਨਾਂ ਨੇ ਫਿਰ ਕੱਢ ਕੁੱਟ ਕੇ ਮੈਨੂੰ ਦੇ ਦਿੱਤਾ ਸੀ ਉਦੋਂ ਪਾਸਪੋਰਟ ਬੈਗ ਦੇ ਦਿੱਤਾ ਸੀ ਪਾਸਪੋਰਟ ਨਹੀਂ ਬੈਗ ਦੇ ਦਿੱਤਾ ਸੀ ਕਿ ਉਹਦੇ ਵਿੱਚ ਸੀ and ਫਿਰ ਮੈਂ ਉੱਥੇ ਪਈ ਸੀ ਤਾਂ ਫਿਰ ਦੀਪ ਦਾ ਜੈਕਟ ਕਿਸੇ ਨੇ ਉਸ ਟਾਈਮ ਮੇਰੇ ਉੱਪਰ ਪਾ ਦਿੱਤਾ ਸੀ ਕਿ ਮੈਂ ਪਾਇਆ ਸੀ ਉਦੋਂ ਐਕਸੀਡੈਂਟ ਕਦੋਂ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਸੀ because ਮੇਰੀ ਬੋਡੀ ਸ਼ੇਕ ਕਰਦੀ ਸੀ ਮੈਨੂੰ ਠੰਡ ਲੱਗਦੀ ਸੀ I was hyperventilating in shock ਕਹਿੰਦਾ he helped put the jacket on and ਮੈਨੂੰ ਐਂਬੂਲੈਂਸ ਚ ਉਦੋਂ ਉਹਨਾਂ ਨੇ ਮੈਨੂੰ ਕੈਰੀ ਕੀਤਾ I would say maybe the longest 30 minutes of my life I'm waiting for Deep to get out of the Scorpio and I'm like just praying que vairu na kari sathe don't do this to us and I'm lying in the ambulance and I'm Sonu was in and out like checking up on me because I was in shock and I called my family like Deep is still in the car they haven't got Deep out of the Scorpio and I can see that they're trying there's a lot of people that are trying to get Deep out of the car out of the Scorpio and at that time they had because my back was on pain it was in extreme pain and ਉਦੋਂ ਉਹਨਾਂ ਨੇ ਮੈਨੂੰ ਟੀਕਾ ਦੇ ਦਿੱਤਾ ਸੀ I think 2-3 shots because I was like I'm not good I'm not in any condition my back and then finally they brought Deep ਉਦੋਂ ਉਹਨਾਂ ਨੇ ਮੈਨੂੰ ਕਿਹਾ ਤਾਂ ਕਿ Deep has a pulse when they were bringing him to the ambulance and I said okay like I have hope and okay Tika he's gonna be fine but when I looked I couldn't I'm mad I was about to faint because ਉਹਦੇ ਉੱਪਰ ਸਾਰਾ ਖੂਨ ਆ ਕਿੱਦਾਂ ਉਹਨਾਂ ਨੂੰ ਕੈਰੀ ਕਰਦੇ ਸੀ and they put him on the stretcher and ਉਦੋਂ ਉਹਨਾਂ ਨੇ 2 ਐਂਬੂਲੈਂਸ ਆਈਆਂ ਸੀ ਸੋ ਜਿਹੜੀ ਦੂਸਰੀ ਐਂਬੂਲੈਂਸ ਸੀ ਉਹਨਾਂ ਨੇ ਮੈਨੂੰ ਚੱਕ ਕੇ ਉਹ 'ਚ ਰੱਖਤਾ ਸੀ because I couldn't see Deep and they took us to the hospital same government hospital and ਉਸ time ਮੈਂ ਲੰਬੀ ਪਈ ਸੀ ਕਿਦੋਂ ਸਾਰਿਆਂ ਨੇ ਦੇਖਿਆ obviously ਉਦੋਂ ਮੈਨੂੰ ਨਹੀਂ ਪਤਾ ਸੀ ਕਿ Deep ਦੀ situation ਕੀ ਸੀ ਉਹਨਾਂ ਨੇ ਮੈਨੂੰ ਇਹੀ ਦੱਸਿਆ ਕਿ Deep is alive and they took him to a different hospital ਉਹਨਾਂ ਨੇ ਮੈਨੂੰ ਇਹ ਦੱਸਿਆ ਕਿ Deep ਕੋਈ ਹੋਰ hospital ਦੇ ਵਿੱਚ ਆ ਕਰਕੇ ਉਹਨੂੰ ਆਕਸੀਜਨ ਚਾਹੀਦੀ ਹੈ ਤਾਂ ਇਹ government hospital ਦੇ ਵਿੱਚ ਆਕਸੀਜਨ ਹੈ ਨਹੀਂ every officer ਨੇ ਮੈਨੂੰ ਇਹੀ ਦੱਸਿਆ ਸੀ ਸਾਰੇ everybody ਮੈਂ ਕਿਹਾ ਠੀਕ ਆ okay ਪਰ one time ਮੈਂ Facebook ਖੋਲੀ ਮੈਨੂੰ ਇਹ ਚੇਤਾ ਤਾਂ ਮੈਂ ਉੱਥੇ ਪੜਿਆ rest in peace ਮੈਂ ਉਦੋਂ ਮੇਰੀ ਫੈਮਿਲੀ ਦੇ ਨਾਲ FaceTime ਤੇ ਸੀ ਮੈਂ ਕਿਹਾ this is what is the news she ਕਹਿੰਦੀ ਨਹੀਂ news ਇਹ ਤਾਂ ਐਵੇਂ ਆ it's just media it's fine he's fine media just usually picks up the stuff and I was like okay ਫਿਰ ਮੈਨੂੰ ਇਹ ਇੰਨਾ ਸੀ ਕਿ ਹਾਂ ਉਹਨੇ ਨਹੀਂ ਝੂਠ ਬੋਲਣਾ ਕਿ at that time I was not in my state of mind and ਉਦੋਂ ਉਹਦੀ ਮੈਂ ਪਈ ਸੀ and they ਉਦੋਂ test ਕੁਛ ਨਹੀਂ ਮੇਰਾ ਕੀਤਾ ਸੀ they just gave me meds and I was on meds and police ਆਈ statement ਲਈ ਸੀ ਮੇਰੀ Deep the friends ਵੀ ਆਏ ਸੀ a lot of his friends came to check on me and said ki hoya ki and I told them that hey this happened and I was sleeping and what had happened and in that state of mind
ਬੰਦੇ ਨੂੰ ਕੀ ਪਤਾ ਵਾ, right? Like I'm like worried about where's my Deep? Deep is fine. And you know, my family is telling me that don't worry, Deep haga, like he's fine, just stay strong. And then you know, there's the officers back and forth. There's a lot of people coming in, as much as I remember. Okay, Deep theek a mainu eh si ki main kithe nahi jana, I'm waiting for Deep, because they had like Mandeep Simmer only mere ko I see, but rest of his friends, and at that time we were waiting for a family member. ਮੇਰਾ ਪਾਜੀ ਕਿਹੜਾ ਪੰਜਾਬ ਦੇ ਵਿੱਚ ਆ, ਮੇਰੀ ਫੈਮਿਲੀ ਨੇ ਉਹਨੂੰ ਭੇਜਿਆ ਕਰਕੇ, ਮੇਰੇ ਕੋਲ ਕੋਈ ਹੈ ਨਹੀਂ ਸੀ ਉਦੋਂ ਉੱਥੇ, and ਉਹਨੂੰ ਵੀ ਥੋੜਾ ਟਾਈਮ ਲੱਗ ਗਿਆ ਸੀ, maybe like about 5-6 hours ਮੈਂ ਉੱਥੇ ਵੇਟ ਕਰਦੀ ਹਾਂ. And my family said, and you know, the attorney that was there suggested that you need to go take some tests, because internally you might be bleeding, we don't know. And we need to you know, please make sure that you're fine too. And I was like, nahi, main nahi jana jab tak main Deep, I don't see Deep, I'm not going anywhere. And he's like, no, his Deep is fine, ke tu Delhi jaake, because there was I think because utte the test nahi kitte unhone, they're like, you need to go to this hospital, I forgot what it was called, Heart Institute in Delhi. And I said, okay, Tika, like I believe them that, okay, Deep Tika dusre hospital de vich, like he's fine, he's just, you know, he's on oxygen, and I kept, and that's what I was convinced. And ਮੈਂ ਫਿਰ ਕਿਹਾ ਠੀਕ ਆ, ਮੈਂ ਚੱਲ ਜਾਂਦੀ ਆ, you know, to the hospital, to the second hospital. And ਉਦੋਂ Deep ਦਾ cousin Simmer ਸੀ, ਉਹ ਕੋਲ ਮੇਰਾ ਥੋੜਾ ਸਮਾਨ ਸੀ, ਮੇਰਾ passport ਵੀ ਸੀ, and a few little other things, and ਉਹਨੇ ਫਿਰ ਮੇਰੇ ਪਾਜੀ ਨੂੰ ਫੜਾਤਾ ਸੀ ਕਿ ਆ ਰੀਨਾ ਦਾ ਸਮਾਨ. ਫਿਰ ਉਸ ਟਾਈਮ ਮਨਦੀਪ ਤੋਂ ਮੈਸੇਜ ਆਇਆ, ਸਿਮਰ ਨੇ ਦੱਸਿਆ ਸੀ ਕਿ ਰੀਨਾ ਨੂੰ ਕਹਿ ਦੇ ਕਿ ਭੋਗ ਤੇ ਨਹੀਂ ਆਈ, ਨਾ ਉਹਦੀ ਫੈਮਿਲੀ ਆਵੇ, ਨਾ ਉਹਦੀ ਫਿਊਨਰਲ ਤੇ ਆਵੇ. ਹਾਂਜੀ ਰੀਨਾ, ਇਹ ਮਨਦੀਪ ਨੇ ਤੁਹਾਨੂੰ ਕਾਲ ਕਰਕੇ ਕਿਹਾ ਵੀ ਨਾ ਉਹ ਭੋਗ ਤੇ ਆਵੇ, ਨਾ ਉਹਦੀ ਫੈਮਿਲੀ ਆਵੇ, ਨਾ ਉਹ ਫਿਊਨਰਲ ਤੇ ਆਵੇ, ਇਹ ਮਨਦੀਪ ਹੁਣਾਂ ਨੇ ਕਾਲ ਕਰਕੇ ਕਿਹਾ ਤੁਹਾਨੂੰ? ਫੋਨ ਨਹੀਂ ਸੀ, ਉਹਨੇ ਡਾਇਰੈਕਟਲੀ ਕਹਿਤਾ ਸੀ ਮੇਰੇ ਭਾਜੀ ਨੂੰ ਕਿੱਥੇ ਪਹਿਲੇ ਹਸਪੀਟਲ ਸੀ, ਗਵਰਨਮੈਂਟ ਹਸਪੀਟਲ. ਹਾਂਜੀ, ਉਹਨੇ ਉਦੋਂ ਉਹਨੂੰ ਦੱਸਤਾ ਸੀ, ਪਰ ਮੈਨੂੰ ਪਤਾ ਨਹੀਂ ਲੱਗਿਆ ਜਦ ਤੱਕ ਲੇਟਰ, because you know, ਮੇਰੇ ਭਾਜੀ ਨੇ ਮੈਨੂੰ ਇਹ ਦੱਸਣਾ ਸੀ ਕਿ you know, ਦੀਪ ਦੀ ਫੈਮਿਲੀ ਕਹਿੰਦੇ ਆ ਕਿ ਤੂੰ ਨਾ, because I thought they were my family. ਮੈਨੂੰ ਪਤਾ ਨਹੀਂ ਉਸ ਟਾਈਮ ਉਹਨਾਂ ਨੇ ਕਿਉਂ ਏਦਾਂ ਕਿਹਾ, I don't know, but ਮੈਂ ਸੈਕਿੰਡ ਹਸਪੀਟਲ ਫਿਰ ਪਹੁੰਚੀ. I think that was in the morning, and my ਭਾਜੀ ਮੇਰੇ ਨਾਲ ਸੀ, ਦੂਸਰੀ ਗੱਡੀ ਦੇ ਵਿੱਚ ਸੀ, ਤਾਂ ਦੀਪ ਦਾ ਇੱਕ ਫਰੈਂਡ, ਉਹਦਾ ਡਰਾਈਵਰ ਮੈਨੂੰ ਲੈ ਕੇ ਗਏ ਦਿੱਲੀ ਹਸਪੀਟਲ. ਮੈਂ ਉੱਥੇ ਸੀ, ਫਿਰ ਮੇਰਾ ਟੈਸਟ ਕੀਤੇ, ਫਿਰ ਉਦੋਂ ਮੈਨੂੰ ਸੈਕਿੰਡ ਹਸਪੀਟਲ 'ਚ ਪਤਾ ਲੱਗਿਆ ਕਿ ਜਦੋਂ ਮੇਰੀ ਫੈਮਿਲੀ ਨੇ ਮੈਨੂੰ ਫੇਸ ਟਾਈਮ ਕੀਤਾ, and they told me that Deep has passed. ਇੰਨਾ ਟਾਈਮ ਨਹੀਂ, ਮੈਨੂੰ ਪਤਾ ਨਹੀਂ ਸੀ, ਕਿਉਂਕਿ ਮੈਨੂੰ ਸਾਰੇ ਦੱਸੇ ਕਿ ਹਾਂ ਠੀਕ ਆ. And I was at the second hospital, broken, like, no, you can't do this to me, you can't do this. ਮੈਂ ਉਦੋਂ ਫਿਰ ਪੋਸਟ ਪਾਈ ਸੀ ਇੰਸਟਾਗ੍ਰਾਮ ਤੇ, telling like I was broken, that you left your soulmate, ਕਿ ਤੂੰ ਹਮੇਸ਼ਾ ਕਹਿੰਦਾ ਸੀ ਕਿ ਮੈਂ ਕਦੇ ਨਹੀਂ ਤੈਨੂੰ ਛੱਡੂੰਗਾ, no matter what. ਮੈਂ ਟੁੱਟੀ ਸੀ ਉਦੋਂ. I honestly I didn't know what to do. I didn't have my family at the time, man. ਮੈਂ ਸਾਰਿਆਂ ਨੂੰ, ਮੈਂ ਸਿਮਰ ਤੈਨੂੰ ਪਤਾ, ਮੈਂ ਤੈਨੂੰ ਇੰਨਾ ਟੈਕਸਟ ਕੀਤਾ
ਕਿ ਮੇਰੀ ਜਾਨ ਕਿੱਥੇ ਆ ਤੁਸੀਂ ਮੈਨੂੰ ਰਿਪਲਾਈ ਨਹੀਂ ਕੀਤਾ ਕਿਸੇ ਨੇ ਮਨਦੀਪ ਨੇ ਨਹੀਂ ਮੈਨੂੰ ਰਿਪਲਾਈ ਕੀਤਾ ਕਿਹੜਾ ਸਾਡਾ ਡਰਾਈਵਰ ਆ ਮੈਂ ਉਹਨੂੰ ਵੀ ਟੈਕਸਟ ਕੀਤੇ ਕੋਈ ਕਿਸੇ ਦਾ ਨਹੀਂ ਜਵਾਬ ਆਇਆ ਕਿਸੇ ਦਾ ਨਹੀਂ and I was like ਮੈਨੂੰ ਨਹੀਂ ਪਤਾ ਕੀ ਹੁੰਦਾ ਦੀਪ ਕਿੱਥੇ ਆ and ਫਿਰ ਮੈਂ ਕਿਦੋਂ ਪੋਸਟ ਪਾਈ ਮੈਂ ਕਿਹਾ okay you know I'm grieving I lost my soul and ਫਿਰ ਬਾਅਦ ਚੋਂ ਸਿਮਰ ਦਾ I think ਫੋਨ ਆਇਆ ਸੀ ਉਦੋਂ ਮੈਂ already ਮੈਂ ਉਦੋਂ what had happened was ਕਿ ਮੈਂ discharge ਹੋ ਗਈ ਸੀ the next day ਮੇਰੀ family ਕਹਿੰਦੀ ਸੀ ਕਿ ਤੂੰ ਹੋਟਲ ਚਲ ਜਾ ਕਰਕੇ ਹੋਰ ਕਿਤੇ ਤਾਂ ਸਾਕੋ we didn't know anybody in Delhi and I said okay you know ਉਦੋਂ ਮੈਨੂੰ ਨਹੀਂ ਸੀ ਕਿ ਮੈਂ ਕਿੱਥੇ ਕੀ I was just broken and I was at the hotel and ਉਦੋਂ ਕਿਦੋਂ ਉਹ ਪੋਸਟ ਪਾਤੀ ਥੋੜੇ ਘੰਟੇ ਬਾਅਦ ਸਿਮਰ ਦਾ ਫੋਨ ਆਇਆ ਕਹਿੰਦਾ ਰੀਨਾ ਡਿਲੀਟ ਕਰ ਦੇ ਮੈਂ ਕਿਹਾ ਕਿਉਂ ਕਹਿੰਦਾ ਬਹੁਤ different you know stories ਆ political ਚੀਜ਼ਾਂ ਆ ਉਹ ਉਦੋਂ ਤਾਂ ਮੈਂ ਇਹ ਨਹੀਂ ਸੋਚਿਆ ਮੈਂ ਕਿਹਾ okay maybe ਮੈਂ I don't know what's going on ਮੈਨੂੰ ਪਤਾ ਨਹੀਂ ਮੈਂ I'm on meds and I'm like okay like ਠੀਕ ਆ ਉਹਦੀ family ਕਹਿੰਦੀ ਆ ਫਿਰ ਮੈਂ ਕਰ ਲੈਂਦੀ ਆ ਉਸ time ਮੈਂ ਕਰਨਾ ਨਹੀਂ ਸੀ ਮੰਗਦੀ because that came that I'm hurt I'm broken and ਫਿਰ ਮੈਂ ਕਹਿੰਦਾ ਕਰ ਦੇ ਮੈਂ ਕਿਹਾ okay ਮੈਂ ਕਰ ਦਿੰਦੀ ਆ ਠੀਕ ਆ right and then they said ਕਿ ਤੂੰ ਵਾਪਸ ਚਲ ਜਾ ਮੈਂ ਕਿ ਮੈਂ ਵਾਪਸ ਕਿਉਂ ਜਾਊਂਗੀ ਇਸ ਟਾਈਮ ਦੇ ਵਿੱਚ ਮੇਰੀ sisters ਮੇਰੀ ਭੈਣ my mom ਉਹ visa ਲੈਂਦੇ ਸੀ to come to Deep's funeral you know and to be there and because obviously ਮੈਨੂੰ ਨਹੀਂ ਸੀ ਪਤਾ ਕਿ ਇੰਨਾ ਛੇਤੀ funeral India ਚ ਹੋ ਜਾਂਦਾ I'm not aware and because you know US ਦੇ ਵਿੱਚ it takes time and ਇੱਕ week ਵੀ ਲੱਗ ਜਾਂਦੀ ਹੈ ਕਦੇ 2 week ਲੱਗ ਜਾਂਦੇ ਆ depending on ਹਾਂਜੀ so I was not aware that ਕਿ ਉਹਨਾਂ ਨੇ you know ਇੰਨਾ ਛੇਤੀ ਸਾਰਾ ਕੁਝ ਕਰ ਲੈਣਾ and and ਮੈਂ ਕੋਈ ਨਹੀਂ ਮੈਨੂੰ ਜਵਾਬ ਦਿੱਤਾ ਕਿ ਕੀ ਹੋਇਆ ਕੀ ਨਹੀਂ ਹੋਇਆ why they told me that ਮੈਨੂੰ ਨਹੀਂ ਪਤਾ ਫਿਰ ਮੈਂ I think it was the next day or my funeral online dekha online I saw my John's funeral online you know how broken I was to not attend his funeral that's not right because who Deep loved of course he would want me at his funeral I was his soulmate and that really really broke me like ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ ਮੈਂ ਕਿਉਂ ਨਹੀਂ ਸੀ funeral ਤੇ and why wasn't I there for Deep's last rites and I was broken ਮੇਰੀ family ਤੇ obviously ਸਾਰਿਆਂ ਨੂੰ ਪਤਾ ਲੱਗ ਗਿਆ and they told me they're like Reena the safest thing for you to do is come back because you need support man I was like no man I can't leave how am I going to take a flight when I just lost my soul and you know and they said Reena please like just do this for us and I said do you guys understand that that's the hardest thing that anybody probably can face is go back alone and then you know they convinced me to go back home and you know obviously Simran and Mandeep they were aware of that you know okay I'm leaving and no they said okay we'll talk to you whenever you're back home and the longest flight of my life
and I was on meds, and and at that time I wasn't aware of what's going on in my back. I wasn't aware of my fractures because I'm on medicine. I was drowsy. I don't know what was going on, and I had got a business flight back, and I slept. The rest I cried, and it was the hardest flight of my life. It was not easy, and I got back and I got my test done. I have 2 fractures in my back, and my body's a bit shifted. And Mandeep, I have to ask you, मैं तेनू पुछना कि तुसी मैनू क्यों कहा कि तुसी वापस चल जाओ? मैनू क्यों कहा मैं भोग ते नहीं आ सकदी, मैं funeral ते नहीं आ सकदी? I have the right to know, Mandeep. तेनू पता सी मेरे ते Deep the relationship की आ and how serious we were. If Fearney, you love Deep, then you need to speak the truth. Because it's not fair to his soul and my soul. And I thought you guys were my family. मैं समझ गई ਅਸੀਂ ਸਾਰੇ family ਸੀ ਕਿ ਤੁਸੀਂ ਮੈਨੂੰ support ਕਰੋਗੇ ਕਰਕੇ ਮਨਦੀਪ ਨੇ ਕਿਹਾ ਸੀ ਕਿ ਹਾਂ ਰੀਨਾ ਉਹ ਵੀਡੀਓ ਬਣਾ ਦੂਗਾ he will make the video on my behalf ਦੱਸ ਦੂਗਾ ਕਿ ਅਸੀਂ ਤੈਨੂੰ ਕਿਹਾ ਸੀ ਕਿ ਤੂੰ ਵਾਪਸ ਜਾ ਤਾਂ why she couldn't attend the funeral and why the ਭੋਗ and ਉਹਨੇ ਕਰਨਾ ਸੀ ਉਹਨੇ ਮੈਨੂੰ ਸਾਨੂੰ ਮੈਸੇजेस ਆਏ ਬਥੇਰੇ ਕਿ ਓਕੇ ਕਰ ਦੂਗਾ ਮਨਦੀਪ ਤੂੰ ਬਸ ਕੁਛ ਕਹੀ ਨਾ ਜਦ ਤੱਕ ਭੋਗ ਤੇ ਬਾਅਦ ਮੈਂ ਕਿਹਾ ਨਹੀਂ ਦੀਪ ਦੀ ਕਿਹੜੀ ਸੰਗਤ ਆ ਉਹਨਾਂ ਨੂੰ they need to know what happened to Deep. That was Deep. That was a lot of people ਬਹੁਤ ਪਿਆਰ ਕਰਦੇ ਦੀਪ ਨੂੰ ਤਾਂ ਮੈਂ ਕਿਹਾ ਨਹੀਂ ਸੰਗਤ ਨੂੰ ਹੋਣਾ they need to know ਕਿ ਕੀ ਹੋਇਆ ਕੀ ਕਰਕੇ ਬਹੁਤ different stories ਸੀ ਬਹੁਤ different allegations ਸੀ ਉਦੋਂ that no the truth is the truth and ਹਮੇਸ਼ਾ ਦੀਪ ਨੇ ਇਹੀ ਕਿਹਾ ਸੀ ਕਿ ਸੱਚ ਕਦੇ ਲੁਕਦਾ ਨਹੀਂ and he's always taught me to speak the truth and be fearless because hamisha he had that in him and that fire was in him and that passion and that everything he had was he stood by the truth and ਯਸ ਸਿਸਟਰ ਕਿਉਂਕਿ ਦੀਪ ਦੇ ਬ੍ਰਦਰ ਨੇ ਤੁਹਾਨੂੰ ਕਿਹਾ ਵੀ ਉਹਨਾਂ ਨੇ ਕਿਹਾ ਵੀ ਤੁਸੀਂ ਇੱਥੋਂ ਛੇਤੀ ਚਲ ਜਾਓ that was a reason ਕਿਉਂਕਿ ਲੋਕ ਇਸ ਸਵਾਲ ਪੁੱਛਦੇ ਸੀ ਬਾਰ-ਬਾਰ ਫੇਸਬੁੱਕ ਸੋਸ਼ਲ ਮੀਡੀਆ ਤੇ ਵੀ ਰੀਨਾ ਇੱਕਦਮ ਅਮਰੀਕਾ ਕਿਉਂ ਚਲੇ ਗਈ ਸੋ ਉਹ ਤੁਸੀਂ ਕਲੀਅਰ ਕੀਤਾ ਐਟਲੀਸਟ ਲੋਕਾਂ ਨੂੰ ਇਹ ਗੱਲ ਪਤਾ ਲੱਗੂਗੀ ਵੀ ਹਾਂ ਬਈ ਰੀਨਾ ਕਿਉਂ ਆਈ ਕਿਉਂਕਿ ਉਹਦੇ ਪਰਿਵਾਰ ਨੇ ਹੀ ਉਹਨੂੰ ਉੱਥੋਂ ਭੇਜਿਆ ਔਰ ਪਰਿਵਾਰ ਨੇ ਹੀ ਕਿਹਾ ਵੀ ਅਸੀਂ ਵੀਡੀਓ ਬਣਾ ਕੇ ਪਾਵਾਂਗੇ ਵੀ ਤੇਰੀ ਰਿਲੇਸ਼ਨ ਬਾਰੇ ਜਾਂ ਸਾਰੇ ਬਾਰੇ ਭੋਗ ਬਾਰੇ ਕਿਉਂ ਨਹੀਂ ਰੀਨਾ ਇੱਥੇ ਪਰ ਉਹਨਾਂ ਨੇ ਉਹ ਕੁਛ ਨਹੀਂ ਕੀਤਾ that was the reason and you were already hurt and ਤਦੇ ਤੁਸੀਂ ਚੁੱਪ ਸੀਗੇ ਇੱਕ ਹੋਰ ਗੱਲ ਸੀ ਰੀਨਾ ਆਪਣੇ ਜਿਹੜਾ ਡਿਵੋਰਸ ਦੀਪ ਦਾ ਚੱਲ ਰਿਹਾ ਸੀਗਾ ਵੀ ਉਹ ਡਿਵੋਰਸ ਹੋ ਚੁੱਕਾ ਸੀ ਜਾਂ ਹਲੇ ਚੱਲ ਰਿਹਾ ਸੀ ਜਾਂ ਡਿਵੋਰਸ ਜਿਹੜਾ ਆ ਉਹਨੂੰ ਦੇ ਨਹੀਂ ਰਹੀ ਸੀ ਉਹਦੀ ਪਹਿਲੀ ਵਾਈਫ ਇਹਦੇ ਬਾਰੇ ਵੀ ਥੋੜਾ ਕਲੀਅਰ ਕਰ ਦਿਓ ਕਿਉਂਕਿ ਇਹ ਵੀ ਕਾਫੀ ਲੋਕ ਕਨਫਿਊਜ਼ ਹੈ ਇਹਦੇ ਬਾਰੇ ਹਾਂਜੀ ਜ਼ਰੂਰ ਸੋ ਦੀਪ ਉਹਦੀ ਐਕਸ ਵਾਈਫ ਦੀ ਸੈਪਰੇਸ਼ਨ 2011 ਦੇ ਵਿੱਚ ਹੋ ਗਈ ਸੀ ਹਾਂਜੀ ਡਿਵੋਰਸ ਦੇ ਪੇਪਰਸ ਸ਼ੁਰੂ ਹੁੰਦੇ ਸੀ ਬਿਕਾਜ਼ ਬਹੁਤ struggle see to be honest she wanted some stuff and ਉਹ ਵੀ ਬਹੁਤ ਮੁਸ਼ਕਿਲ ਸੀ and ਉਹ time ਲੱਗਿਆ and she's very aware of situation ਕੀ ਸੀ ਉਸ time and ਉਹ divorce the papers ਹਾਲੇ process ਦੇ ਵਿੱਚ ਸੀ and there was a mutual agreement and we were moving forward with the process of divorce. Reena, and I do want to say that koi relationship hai nahi si ਉਹਨਾਂ ਦਾ and that's the honest truth. Not with his daughter. I wish he did, and I know he loved her so much,
And Renee was his life. And हमेशा मैंने कहना था कि Reena, don't worry. And then, Renee would spend time with us. And I said, I know. And I accept her. But they didn't have a relationship, and she didn't allow that. And I just want the Sangat to know that. Don't defame him that Oko wife VC, Reena VC. Nahi. O pehlo bahut chehta 2011 the separation ho gayi si. And that's why ਅਸੀਂ 2018 ਦੇ ਵਿੱਚ ਮੇਰੇ ਨਾਲ ਹਮੇਸ਼ਾ we were very public. ਸਾਰੇ ਪਾਸੇ ਅਸੀਂ travel ਕਰਦੇ ਸੀ ਹਮੇਸ਼ਾ we would hold hands, everything was public. He came here, my sister's wedding, more than 500-600 people were there. ਕੁਛ ਦੀ ਲੁਕਾਉਣ ਦੀ ਸੀ ਨਹੀਂ ਕੋਈ ਗੱਲ. But I do want to say that process was that his divorce was in process. Right. Basically, ਤੁਸੀਂ ਮੈਰਿਜ ਕਰਨ ਜਾ ਰਹੇ ਸੀ, ਮਤਲਬ ਤੁਹਾਡਾ ਵਿਆਹ ਦਾ ਪੂਰਾ ਪਲਾਨ ਸੀ, ਤੁਹਾਡਾ ਵਿਆਹ ਹੋਣਾ ਸੀ, ਸਭ ਕੁਝ ਹੋਣਾ ਜੀ, ਸੱਚੇ ਪਾਤਸ਼ਾਹ ਉਹ ਜਿੰਦਾ ਹੁੰਦਾ ਤਾਂ। ਹਾਂਜੀ ਜ਼ਰੂਰ. If we could have got married before, we would have, but the past was there, and yeah, we want to get married and have a family, and that's what he always wanted. And he always told me, he said, Reena, then our kids are going to be so proud of us and proud of you, that we stood with Punjab, and they're going to be so proud, and it's going to be in history, and it's going to make my soul happy. Like, I don't worry. I'm at Nakariya, and we always will be with you. And we were going to get married, and as soon as his divorce went through, we were ready. And the other galla ho vi hoiya si, with my family, with my dad. And he was actually going to come. We were going to come back in September this year. And he was going to take my hand from my dad. And yeah. Reena, I know it's very hard for you to relive that. ਇੱਕ ਗੱਲ ਨਾ ਜਿਹੜੀ ਬਹੁਤ ਸਾਰੀ ਮੀਡੀਆ 'ਚ ਆਈਆਂ, ਮੈਂ ਉਹ ਵੀ ਕਲੀਅਰ ਕਰਾਉਣਾ ਚਾਹੁੰਦਾ, ਤੁਹਾਡੇ ਕੋਲ ਸੁਣਨਾ ਚਾਹੁੰਦਾ ਵੀ ਉਹ ਕੀ ਕਹਾਣੀ ਹੈ। ਇੱਕ ਟੋਲ ਪਲਾਜ਼ਾ ਉੱਪਰ ਬੜਾ ਲੋਕਾਂ ਨੇ ਪਾਇਆ ਕਿ ਉੱਥੇ ਪਿਕਚਰ 'ਚ ਨਹੀਂ ਹੈ ਰੀਨਾ, ਉਸ ਤੋਂ ਬਾਅਦ ਲੱਗੇਜ ਗੱਡੀ ਦੇ ਵਿੱਚ ਨਹੀਂ ਮਿਲੇ, ਇਹ ਬੜਿਆਂ ਨੇ ਪੋਸਟ ਪਾਈ, ਲੱਗੇਜ ਕਿਉਂ ਨਹੀਂ ਮਿਲੇ। ਫਿਰ ਇੱਕ ਸ਼ੈਂਪੇਨ ਦੀ ਬੋਟਲ ਦੀ ਬੜੀ ਪਿਕਚਰ ਵਾਇਰਲ ਹੋਈ, ਉਹ ਵੀ ਕਲੀਅਰ ਕਰਿਓ ਵੀ ਉਹ ਸ਼ੈਂਪੇਨ ਦੀ ਬੋਟਲ, ਕਿਉਂਕਿ ਇੰਡੀਅਨ ਲੋਕਾਂ ਵਾਸਤੇ ਉਹ ਸ਼ਰਾਬ ਦੀ ਬੋਟਲ ਆ, ਆਪਾਂ ਜਿਹੜੇ ਅਮਰੀਕਨ ਨੇ ਆਪਾਂ ਨੂੰ ਪਤਾ ਸੈਲੀਬ੍ਰੇਸ਼ਨ ਵਾਸਤੇ ਵੀ ਖੋਲ੍ਹੀ ਜਾਂਦੀ ਆ ਸ਼ੈਂਪੇਨ। ਸੋ ਉਹ ਤਿੰਨ ਚੀਜ਼ਾਂ ਜ਼ਰੂਰ ਕਲੀਅਰ ਕਰ ਦਿਓ, ਕਿਉਂਕਿ ਉਹ ਬਹੁਤ ਸਾਰਾ ਪ੍ਰਚਾਰ ਕੀਤਾ ਗਿਆ। ਔਰ ਇੱਕ ਗੱਲ ਮੈਂ ਸਾਰੀ ਸੰਗਤ ਨੂੰ, ਕਾਫੀ ਸਾਰੀ ਸੰਗਤ ਜੁੜੀ ਹੋਈ ਆ ਫੇਸਬੁੱਕ 'ਤੇ ਵੀ ਅਤੇ ਯੂਟਿਊਬ 'ਤੇ ਵੀ, ਸਾਡਾ ਮੰਤਵ ਤੁਹਾਡੀ ਸੋਚ ਨੂੰ ਬਦਲਣਾ ਨਹੀਂ ਆ, ਸੱਚ ਸਾਹਮਣੇ ਰੱਖਣਾ ਆ, ਕਿਉਂਕਿ ਤੁਹਾਨੂੰ ਪਤਾ ਇਹ ਚੈਨਲ ਹਮੇਸ਼ਾ ਸੱਚ ਦੀ ਆਵਾਜ਼ ਬੁਲੰਦ ਕਰਦਾ ਰਿਹਾ ਆ। ਅਤੇ ਗੁਰੂ ਸਾਹਿਬ ਕਹਿੰਦੇ ਆ, ਜਿੰਨਾ ਅੰਦਰ ਕੂੜ ਵਰਤੇ ਸੱਚ ਨਾ ਭਾਵਈ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ। ਜਿਹੜੇ ਝੂਠ ਆ, ਜਿਨ੍ਹਾਂ ਨੇ ਝੂਠ ਦੇ ਉੱਤੇ ਆਪਣੇ ਸਿਆਸਤ ਕੀਤੀ ਹੋਈ ਆ, ਝੂਠ ਦੇ ਉੱਤੇ ਆਪਣੇ ਸੋਚਾਂ ਬਣਾਈਆਂ ਹੋਈਆਂ, ਉਹਨਾਂ ਨੂੰ ਤਾਂ ਤਕਲੀਫ ਹੋਣੀ ਆ, ਪਰ ਜਿਹੜਾ ਆਮ ਨਿਊਟਰਲ ਬੰਦਾ ਸਾਡੀ ਉਹਦੇ ਵਾਸਤੇ ਆ ਕਿ ਉਹਨਾਂ ਤੱਕ ਸੱਚਾਈ ਪਹੁੰਚ ਸਕੇ। ਸੋ ਤਿੰਨ ਗੱਲਾਂ ਜ਼ਰੂਰ ਕਲੀਅਰ ਕਰ ਦਿਓ ਰੀਨਾ। ਹਾਂਜੀ ਜ਼ਰੂਰ ਮੈਂ ਕਲੀਅਰ ਕਰ ਦੂੰਗੀ। ਉਹ ਤੋਂ ਪਹਿਲਾਂ ਮੈਂ ਐਕਚੁਅਲੀ I left something behind. So ਜਦੋਂ ਉਹਨਾਂ ਨੇ ਕਿਹਾ ਸੀ ਕਿ ਭੋਗ ਦੇ ਬਾਅਦੋਂ ਅਸੀਂ ਵੀਡੀਓ ਪਾ ਦੂੰਗੇ, ਮੈਂ ਕਿਹਾ ਠੀਕ ਆ, I'll wait. But I want the ਸੰਗਤ to know that ਕਿ ਉਹ 8 ਦਿਨ ਸੀ, ਬਹੁਤ ਮੁਸ਼ਕਿਲ ਸੀ ਮੇਰੇ, to live and not tell the people that love deep ਕਿ ਕੀ ਹੋਇਆ। ਮੈਨੂੰ ਤਾਂ ਨੀਂਦ ਨਹੀਂ ਸੀ ਆਉਂਦੀ, and I want the ਸੰਗਤ to know ਕਿ ਮੇਰੀ ਨਹੀਂ ਸੀ ਉਹ ਫਾਲਟ। ਫੈਮਿਲੀ ਨੇ ਦੱਸਿਆ ਸੀ ਕਿ ਹਾਂ ਤੂੰ ਹਲੇ ਕੁਛ ਕਹੀ ਨਾ ਜਦੋਂ ਭੋਗ ਦੇ ਬਾਅਦ ਆਓ, ਮੈਂ ਕਿਹਾ ਠੀਕ ਆ, ਓਕੇ ਮੈਂ ਵੇਟ ਕਰ ਲੈਂਦੀ ਹਾਂ, ਕਿ ਮੈਨੂੰ I believed in them that they would do it. And ਫਿਰ ਮਨਦੀਪ ਨੇ ਵੀਡੀਓ ਨਹੀਂ ਪਾਈ, ਫਿਰ ਉਦੋਂ ਮੈਂ ਸਟੇਟਮੈਂਟ ਕੱਢੀ ਸੀ and what had happened, and ਉਦੋਂ ਤੇ people were blaming me, which were blaming me, and all these allegations were against me. But I know such the such hunda, and Deep always told me it's such a time lagda, but the truth always comes out. Right. And back to
you know, the toll ਤੇ ਮੈਂ that's what ਮੈਂ ਪਹਿਲੋਂ ਵੀ ਕਿਹਾ ਕਿ ਮੈਂ ਸੀਟ ਪਿੱਛੇ ਨੂੰ ਕੀਤੀ ਸੀ ਤਾਂ ਉਹ ਫੋਟੋ ਨਹੀਂ ਮੇਰੀ ਆਈ you know mostly ਕਿੰਨੇ ਟਾਈਮ ਹਮੇਸ਼ਾ ਜਦੋਂ ਫੋਟੋ ਖਿੱਚਦੇ ਆ you it's very blurry ਇੱਥੇ ਵੀ ਇਦਾਂ ਹੀ ਆ US ਦੇ ਵਿੱਚ and yes Deep the ਹੱਥ ਵੀ I seen that Deep's hand was on the steering wheel but I do want to make that clear ਕਿ ਮੈਂ ਤਾਂ ਪਹਿਲੋਂ already was sleeping and my seat was reclined back and that's why ਤੁਸੀਂ ਨਹੀਂ ਮੈਨੂੰ ਦੇਖ ਸਕਦੇ ਸੀ because my seat was all the way back and the luggage the police ਦੇ ਕੋਲ ਸੀ for those 10 to 11 days or police ਦੇ ਨਾਲ ਸੀ and I want so the police ਦੇ ਨਾਲ ਸੀ so I think so ਮਨਦੀਪ ਨੂੰ ਮੁੜ ਕੇ ਮਿਲ ਗਿਆ ਸੀ on March 1st and I do make a request to Mandeep that ਕਿਹੜਾ ਮੇਰਾ ਫੋਨ ਸੀ ਕਿਹੜਾ ਦੀਪ ਦੇ ਕੋਲ ਸੀ ending last two numbers was 62 and the other number 08 ਉਹ ਮੇਰੀ ਤੇ ਦੀਪ ਦੀ personal phone ਸੀ ਮੇਰੀ personal conversations ਵੀ ਉਹਦੇ ਵਿੱਚ ਆ ਮੇਰੀ personal photos ਵੀ ਉਹਦੇ ਵਿੱਚ ਆ ਕਿਹੜੀ ਦੀਪ ਦੇ ਨਾਲ ਆ and I request you to please ਉਹ ਵਾਪਸ ਮੈਨੂੰ ਦੇ ਦਿਓ because that is nobody's business not yours not anybody else's and I have been informed that from the police that ਤੇਰੇ ਕੋਲ ਆ ਤੇ ਸਮਾਨ ਵੀ ਤੇਰੇ ਕੋਲ ਆ ਕਿ ਉਹ ਮੈਨੂੰ ਬਸ ਇਹੀ ਵਾਪਸ ਦੇ ਦਿਓ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਕਿਹੜਾ ਮੈਂ ਸਮਾਨ ਦੀਪ ਨੇ ਲਿਆ ਸੀ ਉਹ ਵੀ ਮੈਨੂੰ it's not about oh there's clothes this attachment ਸੀ ਕਿ ਦੀਪ ਨੂੰ he loved and what I've gifted him was so much love and he loved every inch of what I've got him Mandeep, can you please give me my stuff back? Because there's been a message sent to me that you are threatening me. You're going to post my photos, my personal stuff with Deep in our conversations. And that is not okay. Wow. No. That is not okay. And you know you are an attorney yourself. And that can get you in a lot of trouble. And I don't want to do that. Because at the end of the day, you are Deep's brother, and I respect you. And, I respect the fact that you have a wife, you have a daughter. Don't do that. And, and so, I just want to make that clear that please they go see luggage. Any ke utte luggage hai nahi si, haga si, pathera haga si. And I want to tell the Sangat ਕਿ ਦੀਪ ਦੀ ਹਮੇਸ਼ਾ ਇਹੀ ਸੀ ਕਿ ਅਸੀਂ ਇਕੱਠੇ stay together fight this cause and we are one ਸਾਰੇ ਅਸੀਂ ਇੱਕ ਹੀ ਆ we're not above anybody we're not below anybody and also about the drink that was brought from California and that nobody had put the drink there that was brought back from home ਆਖਰੀ ਦੇ ਵਿੱਚ ਰੀਨਾ you want to say in the end like last words ਆਪਣੇ ਜੋ ਤੁਸੀਂ ਕਹਿਣਾ ਚਾਹੁੰਦੇ ਹੋ ਹੋਰ ਵੀ ਕੋਈ ਮੈਸੇਜ ਮਨਦੀਪ ਲਈ ਉਹਦੀ ਫੈਮਿਲੀ ਲਈ ਜੋ ਵੀ ਤੁਸੀਂ ਸੰਗਤ ਲਈ ਮੈਸੇਜ ਦੇਣਾ ਜ਼ਰੂਰ ਦਿਓ ਹਾਂਜੀ ਸਾਰੇ ਬਹੁਤ ਦੁੱਖ ਚ and I know ਮੈਨੂੰ ਪਤਾ Deep was our world ਉਹਨੇ ਕਿੰਨਾ ਕੀਤਾ ਸਾਰੀ ਦੁਨੀਆ ਲਈ you woke everybody up and I want you guys to ਹਮੇਸ਼ਾ ਉਹਦਾ legacy carry ਕਰੋਗੇ ਉਹਨੂੰ ਬਹੁਤ ਖੁਸ਼ ਹੋਊਗਾ trust me ਉਹ ਸਾਰਿਆਂ ਦੇ ਨਾਲ ਆ he's with me he's with you and I want to tell Mandeep and the family that I'm going through the same pain and I wish you guys would have supported me too and I'm sorry our loss is huge
बहुत बड़ा लॉस होया सारियां दे, सारी दुनिया ले। Deep was our John, and what's gonna make him happy is let's stand together and let's fight for your rights and freedom. कि उन्हें सारियां नूं ओदी सोच ते अगे जाना। मैं हमेशा ਉਹਦੇ ਨਾਲ ਪਹਿਲੋਂ ਵੀ ਖੜੀ ਹਾਂ, ਅੱਜ ਵੀ ਖੜੀ ਹਾਂ, and ਹਮੇਸ਼ਾ ਮੈਂ ਸਾਰੀ ਸੰਗਤ ਨਾਲ ਖੜੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। We know that it was very hard for her. ਸਾਡੀ ਕੋਸ਼ਿਸ਼ ਹਮੇਸ਼ਾ ਦੀ ਤਰ੍ਹਾਂ ਸੱਚ ਸੰਗਤ ਦੀ ਕਚਹਿਰੀ 'ਚ ਰੱਖਣਾ ਸੀ। ਮੈਂ ਫਿਰ ਕਹਿੰਦਾ, ਜਿਨ੍ਹਾਂ ਦੀਆਂ ਮਨੌਤਾਂ ਬਣੀਆਂ ਹੋਈਆਂ ਆ, ਸਾਨੂੰ ਪਤਾ ਉਹਨਾਂ ਨੇ ਆਪਣੀਆਂ ਮਨੌਤਾਂ ਨਹੀਂ ਤੋੜਨੀਆਂ, ਕਿਉਂਕਿ ਬਹੁਤੀ ਵਾਰੀ ਸਾਨੂੰ ਸੱਚ ਪਤਾ ਵੀ ਹੁੰਦਾ ਤਾਂ ਵੀ ਅਸੀਂ ਅੱਖਾਂ ਮੀਟੀਆਂ ਹੁੰਦੀਆਂ। ਮੈਂ ਅੱਜ ਇਸ ਚੈਨਲ 'ਤੇ ਆਪਣੇ ਵੱਲੋਂ ਪਹਿਲੀ ਵਾਰੀ ਹੱਥ ਜੋੜ ਕੇ ਦੀਪ ਸਿੱਧੂ ਤੋਂ ਮਾਫੀ ਮੰਗਦਾ ਹਾਂ ਕਿ ਸਾਨੂੰ ਵੀ ਉਹਦੇ ਬਾਰੇ ਗਲਤਫਹਿਮੀਆਂ ਰਹੀਆਂ 26 ਜਨਵਰੀ ਦੀ ਘਟਨਾ ਤੋਂ ਬਾਅਦ। ਅਸੀਂ ਵੀ ਸ਼ਾਇਦ ਕਦੇ ਸੋਚ ਲਿਆ ਵੀ ਇਹ ਸਰਕਾਰ ਦਾ ਫਿੱਟ ਕੀਤਾ ਹੋਇਆ ਬੰਦਾ। ਜਦੋਂ ਆਹ ਗੱਲਾਂ ਸੁਣੀਆਂ ਆ, ਉਹਦੇ ਤੋਂ ਇਹ ਤਾਂ ਕਲੀਅਰ ਹੋ ਗਿਆ ਕਿ ਉਹ ਸਰਕਾਰ ਦਾ ਫਿੱਟ ਕੀਤਾ ਹੋਇਆ ਬੰਦਾ ਨਹੀਂ ਸੀ, ਇੱਕ ਇਮੋਸ਼ਨਲ ਬੰਦਾ ਸੀ ਜੋ ਕੌਮ ਵਾਸਤੇ ਕੁਛ ਤੇ ਪੰਜਾਬ ਵਾਸਤੇ ਕੁਛ ਕਰਨਾ ਚਾਹੁੰਦਾ ਸੀ। ਹਾਂ, ਉਹ ਕਿਹਨਾਂ ਦੇ ਹੱਥਾਂ 'ਚ ਖੇਡ ਗਿਆ ਉਹ ਤੁਸੀਂ ਕਾਮੈਂਟਾਂ ਤੋਂ ਦੱਸ ਸਕਦੇ ਹੋ, ਕਿਹਨਾਂ ਨੇ ਉਹਨੂੰ ਵਰਤ ਲਿਆ ਉਹ ਤੁਸੀਂ ਕਾਮੈਂਟਾਂ ਤੋਂ ਦੱਸ ਸਕਦੇ ਹੋ। ਸਿਰਫ ਇੱਕ ਹਾਲੇ ਮੌਤ ਤੋਂ ਬਾਅਦ ਵੀ ਵਰਤਣਾ ਚਾਹੁੰਦੇ ਆ ਬਿਲਕੁਲ ਉਹਨੂੰ ਕੌਮੀ ਸ਼ਹੀਦ ਬਣਾ ਕੇ, ਉਸ ਕਰਕੇ ਇਸ ਬੇਟੀ ਦੀਆਂ ਗੱਲਾਂ ਹਾਲੇ ਵੀ ਨਹੀਂ ਸੁਣ ਰਹੇ। ਹਾਲੇ ਵੀ ਸੁਣ ਕੇ ਸਾਰਾ ਕੁਛ ਤੇ ਅੱਖਾਂ ਬੰਦ ਕਰਕੇ ਅੱਗੋਂ ਫਿਰ ਹੋਰ ਦੇ ਹੋਰ ਕਾਮੈਂਟ ਕਰੀ ਜਾ ਰਹੇ ਆ। ਕੋਈ ਵੀ ਜਿਹੜਾ ਬੰਦਾ ਉਹ ਥੋੜ੍ਹੀ ਬਾਤੀ ਵੀ ਸੋਚ ਰੱਖਦਾ ਜਾਂ ਦਿਲ ਰੱਖਦਾ, ਹਿਰਦਾ ਰੱਖਦਾ, ਜਿਨ੍ਹਾਂ ਦੇ ਘਰ ਧੀ ਭੈਣ ਆ, ਉਹ ਅੱਜ ਇਸ ਬੇਟੀ ਦੀਆਂ ਗੱਲਾਂ ਤੋਂ ਬਾਅਦ ਕੋਈ ਸਵਾਲ ਨਹੀਂ ਕਰ ਸਕਦਾ ਕਿ ਉਹ ਐਕਸੀਡੈਂਟ ਸੀ ਜਾਂ ਨਹੀਂ ਸੀ। ਪਰ ਫਿਰ ਹਰ ਤਰ੍ਹਾਂ ਦੇ ਲੋਕ ਹੁੰਦੇ ਆ ਦੁਨੀਆ 'ਚ, ਔਰ ਰਹੂਗੇ। ਕਾਲਾਂ ਖੁੱਲੀਆਂ ਆ, ਜੇ ਕਿਸੇ ਵੀਰ ਭੈਣ ਨੇ ਕਾਲ ਕਰਕੇ ਕੋਈ ਆਪਣਾ ਮੈਸੇਜ ਦੇਣਾ ਆ ਉਹ ਦੇ ਦੇਵੇ। ਸਾਨੂੰ ਜਦੋਂ ਇਹਨਾਂ ਨੇ ਅਪਰੋਚ ਕੀਤੀ ਕਿ ਅਸੀਂ ਸੱਚ ਰੱਖਣਾ ਚਾਹੁੰਦੇ ਹਾਂ, ਕਿਉਂਕਿ ਸਾਡੇ ਚੈਨਲ ਤੋਂ 2 3 4 ਵਾਰੀ ਇਹ ਕਿਹਾ ਗਿਆ ਕਿ ਇਹ ਮਰਡਰ ਨਹੀਂ ਆ, ਇਹ ਐਕਸੀਡੈਂਟ ਹੈ, ਤਾਂ ਉਹਨਾਂ ਨੂੰ ਲੱਗਿਆ ਕਿ ਇਹ ਵਾਕਿਆ ਹੀ ਸਹੀ ਗੱਲ ਅੱਗੇ ਰੱਖਣੀ ਚਾਹੁੰਦੇ ਆ, ਔਰ ਜਿਹੜੀ ਅਸੀਂ ਤੱਥ ਵੀ ਦਿੱਤੇ ਸੀ ਉਹ ਸਹੀ ਸੀ। ਹੁਣ ਸਾਡੇ ਤੇ ਬਲੇਮ ਲਾਈ ਜਾਂਦੇ ਸਰਕਾਰੀ ਚੈਨਲ। ਵੀਰੋ, ਜੇ ਕੋਈ ਇੱਕ ਚੈਨਲ ਸਰਕਾਰੀ ਕਦੀ ਨਹੀਂ ਸੀ ਤੇ ਕਦੀ ਨਹੀਂ ਹੋ ਸਕਦਾ ਤੇ ਉਹ ਆਹ ਚੈਨਲ ਆ, ਕਿਉਂਕਿ ਇਹਦੇ ਵਿੱਚ ਨਾ ਕਿਸੇ ਦੀ ਹਿੱਸਾ ਪੱਤੀ ਆ, ਨਾ ਕਿਸੇ ਕੋਲ ਅਸੀਂ ਕੋਈ ਪੈਸਾ ਲੈਂਦੇ ਆ, ਤਾਂ ਹੀ ਅਸੀਂ ਸੱਚ ਬੋਲ ਸਕਦੇ। ਹਾਂਜੀ ਵੀਰ ਬਰਿੰਦਰ ਸਿੰਘ ਜੀ, ਗੱਲ ਮੈਂ ਕਲੀਅਰ ਕਰ ਜਾਊਂਗਾ। ਇੱਥੇ ਜਾਪੀ ਸਿੰਘ ਨੇ ਕਮੈਂਟ ਲਿਖਿਆ ਸੀ, ਅਸੀਂ ਪਰਿਵਾਰ ਨੂੰ ਇਹ ਵੀ ਦੱਸਿਆ ਸੀ, ਸਾਰਿਆਂ ਨੂੰ ਪਤਾ ਕਿ ਕਿਸਾਨੀ ਅੰਦੋਲਨ ਦੇ ਵਿੱਚ ਸਾਡੇ ਦੀਪ ਸਿੱਧੂ ਨਾਲ ਵਖਰੇਵੇਂ ਰਹੇ ਆ। ਜਿੱਥੇ ਜਿੱਥੇ ਉਹਨੇ ਗਲਤ ਕੀਤਾ ਅਸੀਂ ਉਹਨੂੰ ਗਲਤ ਕਿਹਾ ਆ, ਔਰ ਉਹ ਹਾਲੇ ਵੀ ਅਸੀਂ ਇਹ ਕਹਿੰਦੇ ਵੀ ਅਸੀਂ ਉੱਥੇ ਗਲਤ ਨਹੀਂ ਸੀ। ਅਸੀਂ ਜੋ ਐਕਸ਼ਨ ਸੀਗੇ ਉਹ ਐਕਸ਼ਨ ਦੇ ਹਿਸਾਬ ਨਾਲ ਜੋ ਰਿਐਕਸ਼ਨ ਸੀ, ਜੋ ਕਿਸਾਨ ਲੀਡਰਾਂ ਤੋਂ ਸਾਨੂੰ ਪਤਾ ਲੱਗਦਾ ਸੀ ਜਾਂ ਜੋ ਗਰਾਊਂਡ ਪੱਧਰ ਤੇ ਪਤਾ ਲੱਗਦਾ ਸੀ, ਅਸੀਂ ਲੋਕਾਂ ਦੇ ਵਿੱਚ ਸੱਚ ਰੱਖਣ ਦੀ ਕੋਸ਼ਿਸ਼ ਕੀਤੀ ਆ। ਹਾਂ, ਦੀਪ ਸਿੱਧੂ ਨੂੰ ਨਾ ਅਸੀਂ ਕਦੀ ਏਜੰਸੀਆਂ ਦਾ ਬੰਦਾ ਕਿਹਾ, ਹਾਂ ਇਹ ਜ਼ਰੂਰ ਕਿਹਾ ਸੀਗਾ ਵੀ ਜਿਹੜੀ ਗੱਲ ਹੈ ਉਹ ਸੱਚ ਹਮੇਸ਼ਾ ਬੋਲਾਂਗੇ ਵੀ ਧੜਕ, ਹਾਂ ਬਈ ਉਹ ਵਰਤ ਹੋ ਰਿਹਾ ਔਰ ਉਹ ਕੰਮ ਉਹ ਕਰ ਰਿਹਾ ਜਿਹੜਾ ਬੀਜੇਪੀ ਕਰਾਉਣਾ ਚਾਹੁੰਦੀ ਆ, ਜਾਂ ਜਿਹੜਾ ਆਪੋਜੀਸ਼ਨ ਉੱਥੇ ਜਿਹੜਾ ਮਤਲਬ ਅੰਦੋਲਨ ਨੂੰ ਖਿਡਾਉਣਾ ਚਾਹੁੰਦੀ ਆ ਉਹਦੇ ਉੱਪਰ ਕੰਮ ਕਰ ਰਿਹਾ। ਉੱਥੇ ਸਾਡੇ ਉਹਦੇ ਨਾਲ ਮਤਭੇਦ ਸੀ। ਮਤਭੇਦ ਤਾਂ ਸਾਡੇ ਆਪ ਨਾਲ ਵੀ ਹੈਗੇ ਆ, ਮਤਭੇਦ ਤਾਂ ਕਾਂਗਰਸ ਵਾਲਿਆਂ ਨਾਲ ਵੀ ਹੈਗੇ ਆ, ਮਤਭੇਦ ਤਾਂ ਅਕਾਲੀਆਂ ਨਾਲ ਵੀ ਹੈਗੇ ਆ। ਮਤਭੇਦ ਦਾ ਹੋਣਾ, ਵਿਚਾਰਾਂ ਦਾ ਵਖਰੇਵਾਂ ਹੋਣਾ ਅਲੱਗ ਗੱਲ ਆ, ਪਰ ਸਾਡੀ ਕਿਸੇ ਨਾਲ ਨਿੱਜੀ ਰੰਜਿਸ਼ ਨਹੀਂ ਹੁੰਦੀ। ਜਦੋਂ ਤੁਸੀਂ ਕੋਈ ਅੰਦੋਲਨ, ਕੋਈ ਵੀ ਚੀਜ਼ ਵੰਡਦੇ ਆ, ਉਹਦੇ ਵਿੱਚ ਜੇ ਤੁਹਾਡੇ ਆ ਕੇ ਕੋਈ ਅੰਦੋਲਨ ਖਰਾਬ ਕਰਦਾ ਆ, ਉਹ ਕਿਸੇ ਦੀ ਵੀ ਕਹੇ ਤੇ ਕਰੇ, ਚਾਹੇ ਆਪਣੇ ਆਪ ਕਰੇ, ਉਹ ਜ਼ਰੂਰ ਤੁਸੀਂ ਉਹਦੇ ਉੱਪਰ ਗੱਲ ਕਰਦੇ ਆ। ਇਹਦੇ ਵਿੱਚ ਸਾਨੂੰ ਕੋਈ ਵੀ ਸੰਕੋਚ ਨਹੀਂ ਇਸ ਗੱਲ ਦਾ। ਸਾਡਾ ਮਕਸਦ ਸੀ ਇਸ ਭੈਣ ਨੂੰ ਸਾਹਮਣੇ ਲਿਆ ਕੇ ਦੁਨੀਆ ਦੇ ਵਿੱਚ ਕਿੰਨੀ ਪੇਨਫੁਲ ਆ ਉਹਦੇ ਵਾਸਤੇ, ਕਿੰਨਾ ਉਹਦੇ ਲਈ ਔਖਾ ਆ, ਉਹ ਗੱਲਾਂ ਛੱਡ ਕੇ ਤੁਸੀਂ ਹੋਰ ਪਾਸੇ ਨੂੰ ਜਿਹੜਾ ਆਪਣਾ ਟਿੰਡ ਚਕਨਾ ਪਾ ਕੇ ਹੋਰ ਪਾਸੇ ਨੂੰ ਤੁਰ ਪੈਂਦੇ ਆ। ਕੋਈ ਕਹੀ ਜਾਂਦਾ ਵੀ ਉਹ ਸਾਜ਼ਿਸ਼ ਸੀ, ਕੋਈ ਕਹੀ ਜਾਂਦਾ ਜੀ ਉਹਨੇ ਕੱਲੀ ਕੱਲੀ ਦੱਸ ਦਿੱਤੀ ਗੱਲ ਵੀ ਭਾਈ ਮਨਦੀਪ ਸਿੰਘ ਹੁਣਾਂ ਨੇ, ਦੀਪ ਦੇ ਭਰਾ ਨੇ ਉਹਨਾਂ ਨੂੰ ਮਜਬੂਰ ਕੀਤਾ ਉੱਥੋਂ ਆਉਣ ਨੂੰ।
ਉਹਨਾਂ ਦਾ ਪਰਸਨਲ ਫੋਨ ਵੀ ਜਿਹੜਾ ਆ ਉਹ ਮਨਦੀਪ ਨੇ ਉੱਥੇ ਰੱਖ ਲਿਆ, ਜਿੱਥੇ ਉਹਦੀਆਂ ਸਾਰੀਆਂ ਆਪਣੀ ਜ਼ਿੰਦਗੀ ਦੀਆਂ ਯਾਦਾਂ ਆ, ਸਾਰਾ ਕੁਝ ਆ, ਉਹ ਵੀ ਉੱਥੇ ਰੱਖ ਲਿਆ, ਫੋਨ ਵੀ ਨਹੀਂ ਦਿੱਤਾ ਵਾਪਸ। ਤੋ ਇਹ ਗੱਲਾਂ ਅਸੀਂ ਸਮਝੀਏ ਵੀ ਇਹ ਲੋਕ ਕੌਣ ਆ, ਚਾਹੇ ਉਹ ਮਨਦੀਪ ਹੈ, ਮਨਦੀਪ ਨੂੰ ਜਵਾਬ ਦੇਣਾ ਚਾਹੀਦਾ ਇਹ ਗੱਲਾਂ ਦਾ। ਹਾਂਜੀ, ਦੋ ਜੇ ਗੱਲਾਂ ਆਪਣੇ ਨਾਲ ਫੋਨ ਰੱਖਿਆ, ਇਹ ਝੂਠ ਹੈ ਕਿ ਉਹਨੇ ਇਹਨੂੰ ਮਜਬੂਰ ਨਹੀਂ ਕੀਤਾ ਇਸ ਬੇਟੀ ਨੂੰ, ਕਿਉਂਕਿ ਇੱਥੇ ਦੀ ਬੌਰਨ ਆ। ਹੁਣ ਪੰਜਾਬੀ ਬੋਲੋ ਜੀ, ਜਿੰਨੀ ਉਹਦੇ ਕੋਲ ਪੰਜਾਬੀ ਉਹ ਬੋਲ ਸਕਦੀ ਹੈ, ਇੰਗਲਿਸ਼ ਉਹ ਜਿਹ 'ਚ ਕੰਫਰਟੇਬਲ ਹੈ, ਉਹਨੇ ਉਹ ਗੱਲਬਾਤ ਸਾਰੀ ਕੀਤੀ ਆ। ਹਾਂਜੀ ਭਾਜੀ। ਹਾਂਜੀ, ਆਪਣੇ ਨਾਲ ਦੋ ਗੱਲਾਂ ਆ। ਟੁੱਟ ਸਾਹਿਬ ਪਹਿਲਾਂ ਤੁਸੀਂ ਆਉਣੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਤੁਸੀਂ ਬਹੁਤ ਸੋਹਣਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬਹੁਤ ਸੋਹਣਾ ਇਹ ਪ੍ਰੋਗਰਾਮ ਕੀਤਾ। ਲੜਕੀ ਨੇ, ਬੇਟੀ ਨੇ ਬਹੁਤ ਸੋਹਣੇ ਦਿੱਤੇ ਹੈਗੇ ਜਵਾਬ, ਉਹ ਸਾਰਾ ਕੁਝ ਕਲੀਅਰ ਕਰ ਦਿੱਤਾ ਹੈਗਾ। ਪਰ ਸਾਡੇ ਲੋਕ ਜਿਹੜੇ ਆ ਨਾ, ਜਿਹੜੇ ਸਾਡੇ ਲੋਕ ਹੈਗੇ ਆ, ਜਿਹੜੇ ਝੂਠ ਤੇ ਫਰੇਬ ਤੇ ਜਾਂ ਹੋਰ ਕਈਆਂ ਚੀਜ਼ਾਂ 'ਚ ਬਲੀਵ ਕਰਦੇ ਆ, ਜਾਂ ਜਿਨ੍ਹਾਂ ਦੀਆਂ ਆਪਣੀਆਂ ਧੀਆਂ ਨਹੀਂ ਗੀਆਂ ਜਾਂ ਆਪਣੀਆਂ ਭੈਣਾਂ ਨਹੀਂ ਗੀਆਂ, ਜਿਹੜੇ ਲੁੱਚੇ ਲੰਡੇ ਹੈਗੇ ਇੱਦਾਂ ਦੇ, ਮੈਂ ਅਨਪਾਰਲੀਮੈਂਟ ਲੈਂਗੁਏਜ ਯੂਜ਼ ਨਹੀਂ ਕਰਨਾ ਚਾਹੁੰਦਾ, ਪਰ ਇਹ ਲੋਕ ਇੱਦਾਂ ਦੀਆਂ ਸ਼ਬਦਾਵਲੀ ਇਸਤੇਮਾਲ ਕਰਦੇ ਆ ਕਿਸੇ ਦੀ ਧੀ ਭੈਣ ਲਈ। ਤੁਸੀਂ ਆਪਣੀ ਧੀ ਭੈਣ ਬਾਰੇ, ਇਹਦਾ ਮਤਲਬ ਤੁਹਾਡੀਆਂ ਆਪਣੀਆਂ ਧੀਆਂ ਭੈਣਾਂ ਨਹੀਂ ਆ। ਉਹ ਲੜਕੀ ਨੇ ਕਿੰਨਾ, ਉਹ ਟੁੱਟੀ ਹੋਈ ਲੜਕੀ ਆ, ਦਿਲ ਉਹਦਾ ਟੁੱਟਿਆ ਹੈਗਾ, ਔਰ ਉਹਨੂੰ ਕਿੰਨੀ ਸੱਚਾਈ ਫਿਰ ਵੀ ਆ ਕੇ ਸਭ ਕੁਝ ਦੱਸਿਆ, ਤੇ ਲੋਕਾਂ ਦੇ ਕਿੱਦਾਂ ਦੇ ਸ਼ਬਦ ਇਸਤੇਮਾਲ ਕਰ ਰਹੇ ਆ। ਮੈਨੂੰ ਸੌਰੀ ਫੀਲ ਹੋ ਰਹੀ ਆ, ਬਹੁਤ ਬੁਰਾ ਲੱਗਦਾ ਕਿ ਜੇ ਕੋਈ ਸੱਚ ਬੋਲਦਾ, ਸੱਚ ਨੂੰ ਸਾਡੇ ਸੁਣਨ ਦੀ ਸ਼ਕਤੀ ਨਹੀਂ ਆ। ਮੈਂ ਤਾਂ ਇਹ ਕਹਿੰਦਾ ਵੀ ਜਿੰਨਾ ਲੜਕੀ ਨੇ ਬਹੁਤ ਸੋਹਣੇ ਤਰੀਕੇ ਦੇ ਨਾਲ ਵਿਚਾਰੀ ਨੇ ਦਿਲ ਟੁੱਟਾ ਉਹਦਾ, ਫਿਰ ਵੀ ਉਹਨੇ ਸਾਰਾ ਸੱਚ ਦੱਸਿਆ, ਪਰ ਅਸੀਂ ਸੱਚ ਮੰਨਣ ਨੂੰ ਤਿਆਰ ਹੀ ਨਹੀਂ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, 0553 ਤੁਸੀਂ ਆਉਣੇ ਰਹੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਮੈਂ ਕੈਨੇਡਾ ਤੋਂ ਕਾਲ ਕਰ ਰਹੀ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ, ਮੈਂ ਰੀਨਾ ਭੈਣ ਜੀ ਦੀ ਵੀਡੀਓ ਸੁਣੀ ਹੈਗੀ ਆ। ਤੁਸੀਂ ਬਹੁਤ ਹੀ ਵਧੀਆ ਕੰਮ ਕੀਤਾ, ਜਿਹੜਾ ਤੁਸੀਂ ਸੱਚ ਨੂੰ ਇਹਨਾਂ ਨੇ ਸਾਹਮਣੇ ਲੈ ਕੇ ਆਂਦਾ, ਕਿਉਂਕਿ ਜਿਸ ਤਰ੍ਹਾਂ ਦੀ ਸ਼ਬਦਾਵਲੀ ਲੋਕ ਇਹਨਾਂ ਵਾਸਤੇ ਯੂਜ਼ ਕਰ ਰਹੇ ਸੀਗੇ ਸੋਸ਼ਲ ਮੀਡੀਆ ਤੇ, ਅਸੀਂ ਸਾਰੇ ਚੈੱਕ ਕਰਦੇ ਸੀ, ਸੁਣਦੇ ਸੀ, ਪਰ ਮੈਂ ਤੁਹਾਡਾ ਬਹੁਤ ਥੈਂਕ ਯੂ ਕਰਦੀ ਹਾਂ ਕਿ ਤੁਸੀਂ ਇਸ ਨੂੰ ਲੈ ਕੇ ਆਂਦਾ ਤੇ ਸਾਰਾ ਕੁਛ ਕਲੀਅਰ ਕੀਤਾ। ਆਪਣਾ ਸਿਸਟਮ ਇੰਡੀਆ 'ਚ ਇਹੋ ਜਿਹਾ ਵਾ ਕਿ ਕੋਈ ਕੁਛ ਸਮਝਦਾ ਨਹੀਂ ਹੈਗਾ। ਇਹਦੇ ਨਾਲ ਜੋ ਕੁਛ ਵੀ ਹੋਇਆ ਉਹ ਇਹਦੀਆਂ ਅੱਖਾਂ ਤੋਂ ਝਲਕਦਾ ਪਿਆ ਵਾ ਕਿ ਕੁੜੀ ਸੱਚ ਬੋਲ ਰਹੀ ਆ। ਥੈਂਕ ਯੂ ਭੈਣ ਜੀ, ਬਹੁਤ ਬਹੁਤ ਧੰਨਵਾਦ ਕੰਮ ਕੀਤਾ। ਥੈਂਕ ਯੂ ਸੋ ਮਚ। ਥੈਂਕ ਯੂ ਹਾਂਜੀ, ਥੈਂਕ ਯੂ ਸੋ ਮਚ। ਹਾਂਜੀ, 5460 ਤੁਸੀਂ ਆਉਣੇ ਰਹੋ ਜੀ। 5460 661 ਏਰੀਆ ਕੋਡ ਤੋਂ ਤੁਸੀਂ ਆਉਣੇ ਰਹੋ। ਹੈਲੋ, ਹਾਂਜੀ, ਤੁਸੀਂ ਆਉਣੇ ਰਹੋ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਅੰਕਲ ਜੀ, ਰੀਨਾ ਦੀ ਨੇ ਸੱਚ ਦੱਸਿਆ, ਸਾਨੂੰ ਬਹੁਤ ਵਧੀਆ ਲੱਗਾ। ਥੈਂਕ ਯੂ। ਤੇ ਉਹਨਾਂ ਦੇ ਵਿਚਾਰ ਸੁਣ ਕੇ ਬਹੁਤ ਵਧੀਆ ਲੱਗਾ ਕਿ ਉਹਨਾਂ ਨੇ ਸੱਚ ਦੱਸਿਆ, ਕਿਉਂਕਿ ਇੰਡੀਆ ਦੇ ਲੋਕ ਕਦੇ ਵੀ ਉਹਨਾਂ ਦਾ ਸੱਚ ਸੁਣਨਗੇ ਨਹੀਂ। ਕੁਛ ਲੋਕ ਹੁੰਦੇ ਆ ਕਿ ਸੱਚ ਸੁਣ ਸਕਦੇ ਆ, ਪਰ ਇੰਡੀਆ ਦੇ ਲੋਕਾਂ ਦੀ ਇਹ ਚੀਜ਼ ਆ ਕਿ ਉਹ ਸੁਣਨਾ ਨਹੀਂ ਚਾਹੁੰਦੇ ਹੁੰਦੇ ਤੇ ਉਹਨਾਂ ਨੇ ਗਲਤ ਬੋਲਣਾ। ਪਰ ਮੈਂ ਵੀ ਚਾਹੁੰਦੇ ਸੀਗੇ ਵੀ ਉਹ ਸੱਚ ਦੱਸਣ, ਪਰ ਗੁੱਡ ਕੀਤਾ। ਥੈਂਕ ਯੂ ਅੰਕਲ ਜੀ ਤੁਹਾਡਾ, ਰੀਨਾ ਦੀ ਦਾ ਵੀ। ਥੈਂਕ ਯੂ ਜੀ, ਥੈਂਕ ਯੂ। ਕਾਲਾਂ ਬਹੁਤ ਜ਼ਿਆਦਾ ਆ, ਸਾਰਿਆਂ ਨੂੰ ਬੇਨਤੀ ਆ ਵੀ ਥੋੜ੍ਹਾ ਜਿਹਾ ਪੇਸ਼ੈਂਸ ਰੱਖਿਓ ਕਾਲਾਂ ਵਾਸਤੇ। ਹਾਂਜੀ, ਇੰਡੀਆ ਤੋਂ WhatsApp ਤੇ 89067 ਤੁਸੀਂ ਆਉਣੇ ਰਹੋ। ਹਾਂਜੀ, ਇੰਡੀਆ ਤੋਂ 89067 ਤੁਸੀਂ ਆਉਣੇ ਰਹੋ। ਹੈਲੋ, ਹਾਂਜੀ, ਤੁਸੀਂ ਆਉਣੇ ਰਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੰਬਰ ਜੀ ਮੇਰਾ ਇੰਡੀਆ ਦਾ, ਬਟ ਮੈਂ ਇਟਲੀ ਤੋਂ ਗੱਲ ਕਰ ਰਿਹਾ ਜੀ। ਮੈਂ ਤੁਹਾਡਾ ਸਾਰਾ ਲਾਈਵ ਦੇਖਦਾ। ਕਰੋ, ਕਾਲਾਂ ਬਹੁਤ ਜ਼ਿਆਦਾ ਨੇ। ਇਹ ਵੀ ਭੈਣ ਜੀ ਹੁਣੀ ਆਏ ਅੱਗੇ, ਆਪਾਂ ਪਹਿਲਾਂ ਬਹੁਤ ਸ਼ੰਕੇ ਸੀ ਮਨ 'ਚ, ਪਰ ਹੁਣ ਸਾਰੇ ਕਲੀਅਰ ਹੋ ਗਏ। ਹਾਂਜੀ, ਥੈਂਕ ਯੂ ਭਾਜੀ। ਤੇ ਬਸ ਬਹੁਤ ਤੁਹਾਡਾ ਵੀ ਧੰਨਵਾਦ ਭੈਣ ਜੀ, ਬਹੁਤ ਉਹ ਹੈ ਜੀ ਆਪਣੇ ਵੱਲੋਂ, ਹਨਾ ਜੀ। ਤੇ ਬਸ ਇਹ ਹੋਰ ਕਹਿਣ ਨੂੰ ਕੁਛ ਨਹੀਂ। ਥੈਂਕ ਯੂ ਜੀ। ਹਾਂਜੀ, ਏਰੀਆ ਕੋਡ 39 ਤੋਂ 1460 ਤੁਸੀਂ ਆਉਣੇ ਰਹੋ। ਹੈਲੋ, ਤੁਸੀਂ ਆਉਣੇ ਰਹੋ ਜੀ। ਹਾਂਜੀ, 6735 ਤੁਸੀਂ ਆਉਣੇ ਰਹੋ ਜੀ, 616 ਏਰੀਆ ਕੋਡ ਤੋਂ। ਹਾਂਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਅੱਛਾ ਜੀ, ਮੈਂ ਮਿਸ਼ੀਗਨ ਤੋਂ ਬੋਲਦਾ। ਮੈਂ ਦੇਖਿਆ ਤੁਹਾਡਾ ਚੈਨਲ, ਹੁਣ ਉਹ ਬੇਟੀ ਦੀ ਵੀ
ਇੰਟਰਵਿਊ ਉਹਨੇ ਜੋ ਐਕਸਪਲੇਨ ਕੀਤਾ ਬਹੁਤ ਵਧੀਆ ਤਰੀਕੇ ਨਾਲ ਲੋਕਾਂ ਦੀਆਂ ਗਲਤ ਫਹਿਮੀਆਂ ਉਹਨਾਂ ਨੇ ਕੱਢੀਆਂ ਨੇ। ਤੇ ਬਸ ਇੱਕ ਗੱਲ ਇਹ ਸੀ ਕਿ ਮੈਂ ਵੀ ਬਹੁਤ ਕ੍ਰਿਟਿਕ ਰਿਹਾ ਸੀ ਦੀਪ ਸਿੱਧੂ ਦਾ ਜਦ ਉਹਨੇ ਝੰਡਾ ਉੱਥੇ ਲਾਇਆ ਸੀਗਾ ਕਿਸਾਨ ਅੰਦੋਲਨ ਨੂੰ ਢਾਹ ਲੱਗ ਸਕਦੀ ਸੀ, ਪਰ ਉਹਨੇ ਕੋਈ ਐਸੀ ਗੱਲ ਨਹੀਂ, ਉਹਨੇ ਜਜ਼ਬਾਤੀ ਹੋ ਕੇ ਲਾਇਆ ਸੀ। ਉਹ ਕਿਸੇ ਦਾ ਬੀਜੇਪੀ ਜਾਂ ਕਿਸੇ ਹੋਰ ਦਾ ਕਿਸੇ ਦਾ ਕੋਈ ਬੰਦਾ ਨਹੀਂ ਸੀਗਾ, ਉਹ ਕਲੀਅਰ ਹੋ ਗਿਆ ਹੈਗਾ। ਤੇ ਰੱਬ ਉਹਦੀ ਰੂਹ ਨੂੰ ਹਮੇਸ਼ਾ ਆਪਣੇ ਕੋਲ ਰੱਖੇ, ਤੰਦਰੁਸਤ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਆਪਣੇ ਪੈਰਾਂ ਦੀ ਜਗ੍ਹਾ ਦੇਵੇ। ਪਰ ਇੱਕ ਗੱਲ ਹੋਰ ਪੁੱਛਣੀ ਸੀ ਤੁਹਾਨੂੰ, ਉਹ ਬੇਟੀ ਨੇ ਇਹ ਨਹੀਂ ਦੱਸਿਆ ਵੀ ਉਹ ਬੋਤਲ ਕਿੱਦਾਂ ਆਈ ਉੱਥੇ ਚੈਂਪੀਅਨ ਦੀ। ਉਹ ਬੋਤਲ ਉਹ ਇੱਥੋਂ ਲੈ ਕੇ ਗਈ ਸੀ ਅਮਰੀਕਾ ਤੋਂ ਵੈਲੈਂਟਾਈਨ ਡੇ ਤੇ। ਉਹ ਸ਼ੈਂਪੇਨ ਨਹੀਂ ਆਪਾਂ ਖੋਲਦੇ ਇੱਥੇ ਅਮਰੀਕਨ ਬੱਚੇ ਉਹਨੂੰ ਸੈਲੀਬ੍ਰੇਟ ਕਰਨ ਨੂੰ। ਉਹਨੇ ਕਲੀਅਰ ਕੀਤਾ ਕਿ ਦੀਪ ਸਿੱਧੂ ਪੀਂਦਾ ਨਹੀਂ ਸੀਗਾ ਤੇ ਉਹ ਖੋਲੀ ਸੀਗੀ ਉੱਥੇ। ਹੁਣ ਪਹਿਲਾਂ ਭਾਵੇਂ ਪੀਂਦਾ ਹੋਵੇ, ਹੁਣ ਨਹੀਂ ਸੀ ਪੀਂਦਾ ਉਹ ਇਸ ਟਾਈਮ। ਜੀ ਅੱਛਾ ਠੀਕ ਹੈ ਸਰ, ਬਸ ਇਹੀ ਸੀਗਾ। ਤੁਹਾਡਾ ਚੈਨਲ ਬਹੁਤ ਵਧੀਆ ਲੱਗਿਆ, ਮੈਂ ਸਬਸਕ੍ਰਾਈਬ ਕਰ ਲਿਆ ਤੇ ਹੁਣ ਵੀ ਆਰ ਕੀਪ ਇਨ ਟੱਚ ਈਚ ਅਦਰ ਸਰ। ਥੈਂਕ ਯੂ ਵੈਰੀ ਮਚ। ਵਾਹਿਗੁਰੂ। ਹਾਂਜੀ, ਤੁਸੀਂ ਬਹੁਤ ਜ਼ਿਆਦਾ ਕੱਲ ਆਇਆ। ਹਾਂਜੀ, ਤੁਸੀਂ WhatsApp ਤੇ ਆਉਣੇ ਰਹੋ ਜੀ। ਹਾਂਜੀ, ਕਰੋ ਗੱਲ ਜੀ, WhatsApp ਤੇ ਤੁਸੀਂ ਆਉਣੇ ਰਹੋ। ਹਾਂਜੀ ਸਰ, ਮੈਂ ਬਲਵੀਰ ਸਿੰਘ ਗੱਲ ਕਰ ਰਿਹਾ ਜੀ, ਪੰਜਾਬ ਤੋਂ। ਹਾਂਜੀ ਕਰੋ ਜੀ। ਮੈਂ ਰੀਨਾ ਦਾ ਬ੍ਰਦਰ ਗੱਲ ਕਰ ਰਿਹਾ, ਜਿਨ੍ਹਾਂ ਬਾਰੇ ਗੱਲ ਕੀਤੀ ਉਹਨੇ ਦੱਸਿਆ। ਉਹ ਠੀਕ ਹੈ ਜੀ, ਰੀਨਾ ਬ੍ਰਦਰ ਬੋਲ ਰਹੇ। ਠੀਕ ਹੈ ਵੀਰੇ। ਹਾਂਜੀ, ਤੇ ਮੈਂ ਜਦੋਂ ਉਸ ਵੇਲੇ ਉੱਥੇ ਹਸਪੀਟਲ ਪਹੁੰਚਿਆ ਤੇ ਮੈਂ ਜਦ ਗਿਆ ਉੱਥੇ ਦੇਖਿਆ ਤੇ ਬਾਈ ਜੀ ਦੀ ਜੋ ਬੋਡੀ ਪਈ ਸੀ ਮੋਰਚਰੀ ਦੇ ਸਾਈਡ ਤੇ, ਜਿੱਥੇ ਆਪਰੇਸ਼ਨ ਥੀਏਟਰ 'ਚ। ਤੇ ਉਹਨੂੰ ਦੱਸਿਆ ਨਹੀਂ ਹੋਇਆ ਸੀ ਰੀਨਾ ਨੂੰ ਵੀ ਉਹਨਾਂ ਵੀ ਆਹ ਗੱਲ ਹੋ ਚੁੱਕੀ ਆ, ਵੀ ਉਹਨੂੰ ਰੀਨਾ ਨੂੰ ਨਹੀਂ ਪਤਾ ਸੀਗਾ। ਹਾਂਜੀ। ਤੇ ਮੈਂ ਜਦ ਰੀਨਾ ਨੂੰ ਕਿਹਾ, ਮੈਨੂੰ ਇਹ ਦੱਸਿਆ ਗਿਆ ਵੀ ਉਹਨੂੰ ਦੱਸਿਓ ਨਾ, ਕਿਉਂਕਿ ਉਹਨੂੰ ਨਹੀਂ ਪਤਾ ਵੀ ਉਹਨੂੰ ਇੱਥੋਂ ਲੈ ਕੇ ਜਾਈਏ ਤਾਂ ਕਿ ਅਸੀਂ ਬੋਡੀ ਬਾਹਰ ਕੱਢ ਸਕੀਏ। ਤੇ ਜਦੋਂ ਰੀਨਾ ਨੂੰ ਮੈਂ ਉੱਥੋਂ ਉਹਨੂੰ ਸਮਝਾਇਆ, ਰੀਨਾ ਮੈਨੂੰ ਪੁੱਛਦੀ ਦੀਪ ਕਿੱਥੇ, ਉਹਨੂੰ ਮੈਂ ਇਹੀ ਦੱਸਿਆ ਕਿ ਉਹ ਹਸਪੀਟਲ ਵੱਖਰੇ ਹਸਪੀਟਲ 'ਚ ਹੈ, ਉਹਨੂੰ ਇੱਥੇ ਸਰਕਾਰੀ ਹਸਪੀਟਲ ਛੋਟਾ ਆ, ਉਹਦੇ ਸੱਟ ਜ਼ਿਆਦੇ ਆ, ਉਹ ਬੋਲ ਨਹੀਂ ਰਿਹਾ, ਉਹਨੂੰ ਕਰਕੇ ਉਹਨੂੰ ਵੱਖਰੇ ਹਸਪੀਟਲ ਲੈ ਕੇ ਗਏ ਹੋਏ ਆ। ਵੀ ਤੂੰ ਮੇਰੇ ਨਾਲ ਚੱਲ, ਵੀ ਆਪਾਂ ਹਸਪੀਟਲ 'ਚ ਤੇਰਾ ਵੀ ਇਲਾਜ ਕਰਾਉਣਾ, ਵੀ ਤੇ ਉਹ ਠੀਕ ਨਹੀਂ ਹੈਗੀ, ਵੀ ਆਪਾਂ ਵੀ ਇੱਥੋਂ ਚੱਲੀਏ, ਦੀਪ ਇੱਥੇ ਹੈ ਨਹੀਂ, ਆਪਾਂ ਚੱਲੀਏ ਇੱਥੋਂ। ਹਾਂਜੀ। ਤੇ ਜਦੋਂ ਅਸੀਂ ਉੱਥੋਂ ਤੁਰੇ ਆ ਤੇ ਮੈਨੂੰ ਸਿਮਰਨ ਨੇ ਉਹਦਾ ਬੈਗ, ਇੱਕ ਛੋਟਾ ਬੈਗ ਸੀ ਜਿਹਦੇ ਵਿੱਚ ਰੀਨਾ ਦਾ ਪਾਸਪੋਰਟ ਤੇ ਹੋਰ ਜਦੋਂ ਅਮਰੀਕਾ ਦੇ ਜ਼ਰੂਰੀ ਕਾਗਜ਼ਾਤ ਜਿਹੜੇ ਕਾਰਡ ਸੀ ਉਹ ਸਾਰੇ ਉਹਦੇ ਵਿੱਚ ਸੀਗੇ। ਹਾਂਜੀ। ਤੇ ਉਹ ਮੈਨੂੰ ਫੜਾਤੇ, ਉਹਨੇ ਕਿਹਾ ਵੀ ਬਾਈ ਜੀ ਆ ਤੁਸੀਂ ਫੜ ਲਓ, ਵੀ ਰੀਨਾ ਦੇ ਜ਼ਰੂਰੀ ਪੇਪਰ ਹੈ। ਮੈਂ ਉਹ ਪੇਪਰ, ਮੇਰਾ ਧਿਆਨ ਨਹੀਂ ਸੀ ਪੇਪਰਾਂ 'ਚ, ਮੈਂ ਉੱਧਰ ਧਿਆਨ ਸੀ, ਵੀ ਸਾਨੂੰ ਬੈਕ ਸਾਈਡ ਤੋਂ ਕੱਢਿਆ ਹਸਪੀਟਲ ਦੇ ਬੈਕ ਡੋਰ ਤੋਂ। ਤੇ ਜਦੋਂ ਗੱਡੀ 'ਚ ਬਹਿਣ ਲੱਗੇ ਬਾਹਰ, ਇੱਕ ਦੀਪ ਬਾਈ ਦਾ ਜੋ ਦੋਸਤ ਸੀ ਉਹ ਪਹਿਲੇ BMW ਗੱਡੀ ਲੈ ਕੇ ਉੱਥੇ ਖੜੇ ਸੀ, ਤੇ ਉਹ ਰੀਨਾ ਨੂੰ ਉਹਦੇ ਵਿੱਚ ਬਿਠਾ ਲਿਆ। ਵਿੱਚ 2 ਲੈਗਜ਼ ਬੜੇ ਜੋ ਬੈਗ ਉਹ ਗੱਡੀ ਦੇ ਵਿੱਚ ਪਹਿਲੇ ਰੱਖੇ ਹੋਏ ਸੀਗੇ। ਤੇ ਮੈਂ ਪੰਜਾਬ ਤੋਂ ਗੱਡੀ ਲੈ ਕੇ ਗਿਆ ਹੋਇਆ ਸੀ, ਤੇ ਮੈਂ ਮਗਰੋਂ ਮੈਨੂੰ ਪੁੱਛਿਆ, ਮੈਂ ਉਹ ਜਿਹੜਾ ਦੀਪ ਦੇ ਦੋਸਤ ਨੂੰ, ਵੀ ਆਪਾਂ ਕਿੱਥੇ ਜਾ ਰਹੇ ਆ। ਉਹ ਕਹਿੰਦੇ ਆਪਾਂ ਦੂਜੇ ਹਸਪੀਟਲ ਲੈ ਕੇ ਇਹਨੂੰ ਚੱਲੇ ਆ, ਵੀ ਇਹਦੀ ਕੰਡੀਸ਼ਨ ਠੀਕ ਨਹੀਂ, ਇਹਦੇ ਵੀ ਸੱਟਾਂ, ਗੁੱਝੀਆਂ ਸੱਟਾਂ ਲੱਗੀਆਂ ਹੋਈਆਂ, ਪਰ ਟੈਸਟ ਕਰਾਉਣੇ ਆ। ਤੇ ਮੇਲੀ ਰੋਡ ਨਵਾਂ ਸੀ ਨਾ, ਮੈਂ ਉੱਧਰ ਮੈਂ ਜ਼ਰੂਰ ਦਿੱਲੀ ਵਿੱਚ ਤਾਂ ਜ਼ਰੂਰ ਜਾਂਦਾ ਰਿਹਾ, ਪਰ ਉਸ ਰੋਡ ਤੋਂ ਮੈਂ ਨਵਾਂ ਸੀ, ਮੈਂ ਉਹਨਾਂ ਦੇ ਮਗਰ ਗੱਡੀ ਲਾ ਲਈ। ਤੇ ਥੋੜਾ ਚਿਰ 10-5 ਕਿਲੋਮੀਟਰ ਚੱਲੇ ਆ ਤੇ ਰੀਨਾ ਨੂੰ ਉਲਟੀਆਂ ਆ ਰਹੀਆਂ ਸੀ, ਕਿਉਂਕਿ ਸਾਨੂੰ ਪਤਾ ਲੱਗ ਗਿਆ ਸੀ ਉਹਦੇ ਅੰਦਰ 19 ਸੱਟਾਂ ਹੈ। ਤੇ ਤਕਰੀਬਨ 5-10 ਮਿੰਟ ਬਾਅਦ ਚੱਲਣ ਤੋਂ ਬਾਅਦ ਉਹਨੂੰ ਉਲਟੀ ਆ ਜਾਂਦੀ ਸੀ। ਅਸੀਂ ਹੌਲੀ ਕਰਦੇ ਦਿੱਲੀ ਪਹੁੰਚੇ। ਜਦ ਮੈਂ ਦੇਖਿਆ ਵੀ ਅਸੀਂ ਦਿੱਲੀ ਐਂਟਰ ਹੋ ਗਏ ਤੇ ਹਾਰਟ ਇੰਸਟੀਚਿਊਟ ਹਸਪੀਟਲ ਇਹਨੂੰ ਲੈ ਕੇ ਗਏ ਆ ਜੀ। ਉੱਥੇ ਲਿਜਾ ਕੇ ਇਹਨੂੰ ਦੱਸਿਆ ਵੀ ਦੀਪ ਇਸ ਦੁਨੀਆ 'ਚ ਨਹੀਂ ਹੈ। ਪਰ ਇੱਕ ਗੱਲ ਜ਼ਰੂਰ ਹੈ, ਜਦੋਂ ਗੱਡੀ 'ਚ ਬਹਿਣ ਲੱਗੇ ਆ ਸਰਕਾਰੀ ਹਸਪਤਾਲ 'ਚ, ਜਦੋਂ ਬੈਠਣ ਲੱਗੇ ਆ ਉੱਥੇ, ਜਦੋਂ ਲੈ ਕੇ ਗਏ ਪਹਿਲੇ ਹਸਪੀਟਲ 'ਚ, ਉੱਥੇ ਸਿਮਰਨ ਨੇ ਮੈਨੂੰ ਇਹ ਗੱਲ ਕਹੀ ਰੋਕ ਕੇ, ਵੀ ਬਾਈ ਜੀ ਇਹਨੂੰ ਦੱਸ ਦਿਓ ਰੀਨਾ ਨੂੰ, ਵੀ ਉਹਨੇ ਦੀਪ ਦੇ ਫੈਮਿਲੀ ਦਾ ਮੈਸੇਜ ਹੈ ਕਿ ਇਹ ਕਦੇ ਵੀ ਉਹਨਾਂ ਦੇ ਘਰ ਨਾ ਆਵੇ, ਨਾ ਇਹਦੀ ਫੈਮਿਲੀ ਆਵੇ। ਮੈਂ ਖੁਦ ਹੈਰਾਨ ਸੀ ਉਦੋਂ ਵੀ ਇਹਦਾ ਕੀ ਕਾਰਨ ਹੋਇਆ, ਵੀ ਇਦਾਂ ਕਿਉਂ ਕਿਹਾ, ਪਰ ਮੈਨੂੰ ਉਸ ਵੇਲੇ ਕੋਈ ਸਮਝ ਨਹੀਂ ਆਈ। ਮੈਂ ਨਾ ਰੀਨਾ ਨੂੰ ਦੱਸ ਸਕਦਾ ਸੀ ਇਹ ਗੱਲ, ਮੈਂ ਉਹਨੂੰ ਨਹੀਂ ਦੱਸੀ। ਮੈਂ ਉਹਨੂੰ ਜਾ ਕੇ ਦੱਸੀ ਜਦੋਂ ਉਹਨੇ ਕਿਹਾ, ਜ਼ੋਰ ਲਾਇਆ ਵੀ ਮੈਂ ਇੰਡੀਆ ਜਾਣਾ,
ਵੀ ਮੈਂ ਇੰਡੀਆ ਜਾਣਾ ਚਾਹੁੰਦੀ ਹਾਂ। ਜਦੋਂ ਇਹਨੂੰ ਫਿਊਨਲ ਦਾ ਪਤਾ ਲੱਗਾ, ਕਿਉਂਕਿ ਇਹਨੂੰ ਨਹੀਂ ਪਤਾ ਸੀ ਵੀ ਫਿਊਨਲ ਵੀ ਛੇਤੀ ਹੋ ਜਾਣਾ। ਜਦ ਇਹਨੇ ਲਾਈਵ ਦੇਖਿਆ ਵੀ ਉਹਦਾ ਫਿਊਨਲ ਹੋ ਰਿਹਾ ਤੇ ਮੈਨੂੰ ਇਹਨੇ ਬੜੇ ਰੋਈ, ਕਹਿੰਦੀ ਮੈਂ ਜਾਣਾ। ਮੈਂ ਉਦੋਂ ਦੱਸਿਆ ਇਹਨੂੰ, ਉਦੋਂ ਇਹਦਾ ਮਨ ਟੁੱਟਿਆ, ਇਹਦਾ ਇੰਡੀਆ ਜਾਣ ਤੋਂ, ਨਹੀਂ ਤੇਰੇ ਨਹੀਂ ਜਾਣਾ ਸੀ। ਜਦ ਇਹਨੂੰ ਪਤਾ ਲੱਗਾ ਵੀ ਉਹਦੀ ਫੈਮਿਲੀ ਨੇ ਮੈਨੂੰ ਰੋਕਤਾ, ਉਸ ਵੇਲੇ ਉਹ ਇੰਡੀਆ ਅਮਰੀਕਾ ਗਈ ਆ, ਨਹੀਂ ਤਾਂ ਉਹਨੇ ਨਹੀਂ ਜਾਣਾ ਸੀਗਾ। ਉਦੋਂ ਦਿਲ ਟੁੱਟ ਗਿਆ ਸੀ। ਤੇ ਸਿਮਰਨ ਕੌਣ ਹੈ? ਕਈ ਵਾਰ ਪੁੱਛਦੇ ਸਿਮਰਨ ਕੌਣ, ਇਹਦੇ ਬਾਰੇ ਵੀ ਦੱਸ ਦਿਓ ਜੀ। ਜਿਹਨੇ ਸਿਮਰਨ ਨੇ ਤੁਹਾਨੂੰ ਕਿਹਾ ਸੀ, ਮੇਰੇ ਖਿਆਲ ਤੁਸੀਂ ਰੀਨਾ ਦੇ ਮਾਮਾ ਜੀ ਦੇ ਬੇਟੇ ਆ ਨਾ? ਨਹੀਂ ਪਤਾ ਨਹੀਂ ਜੀ ਮੈਨੂੰ, ਇਹ ਕਹਿੰਦਾ ਮੈਨੂੰ ਨਹੀਂ ਪਤਾ ਕੌਣ ਨੇ। ਉਹ ਪਹਿਲਾਂ ਸਾਡੇ ਨਾਲ ਬਹੁਤ ਵਧੀਆ ਉਹਨਾਂ ਦਾ ਪ੍ਰਸਤਾਵ ਰਿਹਾ, ਪਹਿਲਾਂ ਰੀਨਾ ਨਾਲ ਵੀ ਬਹੁਤ ਵਧੀਆ ਵਿਚਰਦੇ ਰਹੇ ਆ। ਹੋ ਸਕਦਾ ਉਹਨਾਂ ਦੀ ਵੀ ਮਜਬੂਰੀ ਹੋਵੇ ਇਸ ਗੱਲ ਕਹਿਣ 'ਚ, ਕਿਉਂਕਿ ਉਹ ਬਹੁਤ ਵਧੀਆ ਬੰਦਾ, ਉਹਨੂੰ ਮੈਂ ਖਾਸ ਤੌਰ ਤੇ ਮਿਲਿਆ। ਬਹੁਤ ਹੀ ਇੱਕ ਵਧੀਆ ਤਰੀਕੇ ਦਾ, ਜਿੱਦਾਂ ਕਹਿ ਸਕਦੇ ਤੁਸੀਂ, ਇੱਕ ਮਿਲ ਵਰਤਣ ਵਾਲਾ ਦੋਸਤ ਸੀ ਦੀਪ ਭਾਈ ਦੇ ਨਾਲ। ਉਹਦਾ ਇਹਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਏਦਾਂ ਦਾ ਕੋਈ ਰੋਲ ਹੋਵੇਗਾ। ਤੇ ਹੋ ਸਕਦਾ ਸਾਨੂੰ ਨਹੀਂ ਅੱਜ ਤੱਕ ਪਤਾ ਲੱਗੇ ਵੀ ਕੀ ਮਜਬੂਰੀ ਹੋ ਸਕਦੀ ਹੈ ਫੈਮਿਲੀ ਦੀ, ਵੀ ਸ਼ਾਇਦ ਕੋਈ ਮਜਬੂਰੀ ਹੋ ਸਕਦੀ ਹੈ। ਉਹਨੇ ਕਿਹਾ ਰੋਕਿਆ, ਪਰ ਰੋਕਣਾ ਬਣਦਾ ਨਹੀਂ ਸੀ। ਚਲੋ ਧੰਨਵਾਦ ਤੁਹਾਡਾ। ਕਾਲਾਂ ਬਹੁਤ ਜ਼ਿਆਦਾ ਨੇ, ਮੇਰੀ ਇਹੀ ਬੇਨਤੀ ਹੈ ਸਾਰਿਆਂ ਨੂੰ ਕਿ ਥੋੜੀ ਜਿਹੀ ਪੇਸ਼ੈਂਸ ਰੱਖੋ। ਹਾਂਜੀ 6757 ਤੁਸੀਂ ਆਉਣੇ ਰਹੋ ਜੀ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਭੁੱਲਰ ਸਾਹਿਬ, ਸਤਿ ਸ਼੍ਰੀ ਅਕਾਲ। ਹਾਂਜੀ ਭਾਜੀ, ਮੈਂ ਸੁਣ ਰਿਹਾ ਸੀ ਤੁਹਾਡਾ ਪ੍ਰੋਗਰਾਮ, ਮਨ ਸਾਹਿਬ ਬਹੁਤ ਦੁਖਿਆ। ਮੈਂ ਬਾਅਦ ਚ ਕਰਦਾ ਭਾਜੀ ਕਾਲ। ਚਲੋ ਠੀਕ ਹੈ। ਹਾਂਜੀ ਤੁਸੀਂ ਆ WhatsApp ਤੇ ਹੋਲਡ ਰੱਖਿਓ, ਜਿਹੜਾ 8713 ਤੁਸੀਂ ਆਉਣੇ ਰਹੋ ਜੀ। ਕਾਫੀ ਦੇਰ ਤੋਂ ਤੁਸੀਂ ਹੋਲਡ ਤੇ ਹੋ। ਹਾਂਜੀ ਭਾਈ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਈ ਸਾਹਿਬ ਜੀ, ਤੁਹਾਡਾ ਪ੍ਰੋਗਰਾਮ ਵੇਖਦੇ ਆ, ਪਰ ਬੜੀ ਸ਼ਰਮ ਆ ਰਹੀ ਹੈ ਕਿ ਤੁਸੀਂ ਝੂਠ ਤੇ ਝੂਠ ਬੋਲੀ ਜਾ ਰਹੇ ਹੋ ਔਰ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ। ਦਾੜੀਆਂ ਰੱਖ ਕੇ ਤੁਸੀਂ ਸਿੱਖ ਕੌਮ ਦੇ ਨਾਲ ਗਦਾਰੀ ਕਰਦੇ ਹੋ, ਕੁਛ ਤੇ ਸ਼ਰਮ ਕਰੋ। ਚਲੋ ਵੀਰ ਜੀ, ਮੈਂ ਇੱਕ ਸ਼ਲੋਕ ਬੋਲਿਆ ਸੀ ਕਿ ਜਿੰਨਾ ਅੰਦਰ ਕੂੜ ਵਰਤੇ ਸੱਚ ਨਾ ਭਾਵਈ, ਜੇ ਕੋ ਬੋਲੇ ਸੱਚ ਕੂੜਾ ਜਗ ਜਾਵਈ। ਤੁਸੀਂ ਸਬੂਤ ਦਿੱਤਾ। ਹੈਲੋ ਹਾਂਜੀ ਇੱਕ ਮਿੰਟ ਹੋਲਡ ਰੱਖਿਓ WhatsApp ਤੇ। ਭੁਪਿੰਦਰ ਸਿੰਘ ਜੀ ਤੁਸੀਂ ਆਉਣੇ ਰਹੋ, ਤੁਸੀਂ ਬਹੁਤ ਦੇਰ ਤੋਂ ਹੋਲਡ ਤੇ ਹੋ। ਹੈਲੋ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਤੁਸੀਂ WhatsApp ਤੇ ਹੋਲਡ ਰੱਖੋ ਭਾਜੀ, ਸੁਣ ਲਓ, ਤੁਹਾਨੂੰ ਬਾਅਦ ਚ ਲੈਣਾ ਮੈਂ। ਓਕੇ ਹਾਂਜੀ ਜੌਲ ਸਾਹਿਬ। ਹਾਂਜੀ ਪ੍ਰੋਗਰਾਮ ਬਹੁਤ ਸੋਹਣਾ ਸੀਗਾ, ਤੁਸੀਂ ਜੋ ਕੀਤਾ ਐਨ ਕਲੀਅਰ ਆਊਟ ਹੋ ਗਿਆ। ਇਹ ਪਹਿਲਾਂ ਤਾਂ ਅਸੀਂ ਇਹ ਸਾਡੀ ਲੜਕੀ ਦੇ ਨਾਲ ਸਿੰਪਥੀ ਜ਼ਾਹਰ ਕਰਦੇ ਹਾਂ ਜੋ ਹੋਇਆ, ਕਿਉਂਕਿ ਜਦੋਂ ਤੁਸੀਂ ਆਪਣੇ ਗੁਰਬਾਨਵੀ ਸਿਰ ਨੀਵਾਂ ਕਰ ਦੇਖਦੇ ਨੇ ਸਾਡੇ ਬੱਚੇ ਨਾਲ, ਸਾਡੀ ਲੜਕੀ ਨਾਲ ਕੀ ਹੁੰਦਾ ਹੋਇਆ ਹੋਵੇ, ਉਹ ਹੀ ਇਹ ਗੱਲਾਂ ਸਮਝ ਸਕਦਾ। ਬਾਕੀ ਆਹ ਕੌਮੈਂਟ ਕਰਨ ਵਾਲੇ ਤਾਂ ਇੱਕ ਭਾਈ ਸਾਹਿਬ ਬੋਲ ਰਹੇ ਆ, ਇਹ ਫਲਾਨਾ ਹੋ ਰਿਹਾ ਆ। ਦੇ ਲਿਵ ਇਨ ਡਿਫਰੈਂਟ ਵਰਲਡ। ਆਪਾਂ ਇੰਡੀਆ ਤੋਂ ਜੰਮ ਕੇ ਆਏ ਆ, ਸਾਨੂੰ ਪਤਾ ਉੱਥੇ ਕਿੱਦਾਂ ਸੱਚ ਨੂੰ ਝੂਠ ਬਣਾਇਆ ਜਾਂਦਾ, ਜੀਂਦੇ ਬੰਦੇ ਨੂੰ ਮਰਿਆ ਕਰਿਆ ਜਾਂਦਾ ਤੇ ਮਰੇ ਨੂੰ ਜਿੰਦਾ ਕਰਿਆ ਜਾਂਦਾ। ਤੇ ਆਪਾਂ ਸਮਝ ਨਹੀਂ ਸਕਦੇ, ਨਾ ਸਾਡੇ ਇੱਧਰਲੇ ਬੱਚੇ ਸਮਝ ਸਕਦੇ ਆ ਜੋ ਕੀ ਹੋ ਰਿਹਾ ਇੰਡੀਆ। ਹੁਣ ਜੋ ਉਹ ਲੜਕੀ ਨੇ ਦੱਸਿਆ, ਇਟਸ ਵੈਰੀ ਗੁੱਡ। ਜਿਹੜਾ ਉਹਦਾ ਬ੍ਰਦਰ ਆ, ਦੇਖੋ ਉਹਦਾ ਭਰਾ ਮਰਿਆ ਹੋਵੇ, ਚਾਹੇ ਸਟੈਪ ਬ੍ਰਦਰ ਆ, ਮਰ ਕੇ ਇਹਦੇ ਕੀ ਕੁਛ ਉਹ ਲੁਕੋ ਰਹੇ ਆ ਅੰਦਰ, ਇੰਨੇ ਸਟਰੋਂਗ। ਇਹਦਾ ਮਤਲਬ ਉਹ ਬੰਦੇ ਸਿੰਪਥੀ ਹੈ ਨਹੀਂ ਉਹਨਾਂ ਦੇ ਅੰਦਰ ਕੁਛ ਵੀ, ਨਥਿੰਗ। ਦੇ ਡੋਨਟ ਹੈਵ ਅ ਸੋਲ। ਨਹੀਂ ਤਾਂ ਬੰਦਾ ਕਿਸੇ ਦਾ, ਹੁਣ ਮੈਂ ਮੇਰੀ ਗੱਲ ਕਰਦਾ, ਮੈਂ ਇਮੋਸ਼ਨਲ ਹੋ ਗਿਆ ਸੁਣ ਕੇ ਆਹ ਗੱਲਾਂ ਸਾਡੀ ਲੜਕੀ ਦੀਆਂ, ਨਾਲੇ ਅਸੀਂ ਮਿਲੇ ਵੀ ਨਹੀਂ ਗਏ। ਸੋ ਉਹ ਜਿਹੜੇ ਇੰਡੀਆ ਵਾਲੇ ਬੰਦੇ ਉਹ ਹੋਰ ਤਰ੍ਹਾਂ ਦੇ ਆ, ਉਹਨਾਂ ਨੂੰ ਕਲੀਅਰ ਕਰਨਾ ਚਾਹੀਦਾ ਉਹਨਾਂ ਦੇ ਭਰਾਵਾਂ ਨੂੰ, ਉਹਨਾਂ ਨੂੰ ਵੀ ਕੀ ਹੋ ਰਿਹਾ ਆ, ਤਾਂ ਕਰਕੇ ਇਸੇ ਤਰ੍ਹਾਂ ਦੀਆਂ ਬੱਚੀਆਂ ਜਿਹੜੀਆਂ ਆ ਉਹ ਅੰਡਰਸਟੈਂਡ ਹੋ ਸਕਣ, ਕਿਉਂਕਿ ਇੰਡੀਆ ਇਜ਼ ਅ ਡਿਫਰੈਂਟ ਵਰਲਡ। ਤੇ ਬਾਕੀ ਆ ਜੋ ਐਵੇਂ ਕਹਿ ਰਹੇ ਆ, ਉਹ ਤਾਂ ਆਪਾਂ ਨੂੰ ਪਤਾ ਹੀ, ਆਪਾਂ ਤਾਂ ਕੀ ਸਾਰਾ ਪਹਿਲਾਂ ਤੋਂ। ਚੰਗਾ ਮੈਂ ਬਸ ਕਰਦਾ ਇੱਥੇ, ਹੋਰ ਇਹਨਾਂ ਨੂੰ ਦਿਨਾ। ਮੈਂ ਬਹੁਤ ਇਸ ਫੈਮਿਲੀ ਦੇ ਨਾਲ ਗੱਲਾਂ ਬੰਦ ਕਰੀਏ, ਕਿਉਂਕਿ ਆਪਾਂ ਜਿਹੜਾ ਮਕਸਦ ਸੀ ਆਪਣਾ ਕੀ। ਹਾਂਜੀ WhatsApp ਤੇ ਕਾਫੀ ਦੇਰ ਤੋਂ ਹੋਲਡ ਤੇ, ਇਹਨਾਂ ਦੀ ਕਾਲ ਲੈ ਲਈਏ ਫਿਰ ਆਪਾਂ ਬੰਦ ਕਰਦਾ। ਹੈਲੋ ਹਾਂਜੀ ਕਰੋ ਗੱਲ। ਹੈਲੋ ਵਾਹਿਗੁਰੂ ਜੀ ਕਾ ਖਾਲਸਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਿੰਘ ਸਾਹਿਬ, ਮੈਂ ਬੇਨਤੀ ਕਰਨੀ ਚਾਹੁੰਦਾ ਵੀ ਰੀਨਾ ਰਾਏ ਨੂੰ ਚਾਹੀਦਾ ਸੀਗਾ ਕਿ ਪਹਿਲਾਂ ਦੱਸਣਾ ਆਪਾਂ ਕਿ ਕਿਹੜੇ ਹੋਟਲ 'ਚ ਆਪਾਂ ਪਿੱਛੋਂ ਰੋਟੀ ਖਾਧੀ ਆ, ਕਿੱਥੋਂ ਆਪਾਂ ਆਏ ਆ, ਤੇ ਜਦੋਂ ਇਹ ਗਈ ਕਿਹੜੀ ਗੱਲੋਂ ਚਲ ਗਈ ਆ।
ਤੇ ਜੇ ਬੋਤਲਾਂ ਮੰਨ ਲਓ ਕ੍ਰੇਨ ਨਾਲ ਗੱਡੀ ਤਾਂ ਚੱਕੀ ਥੱਲੇ ਡੇਗੀ, ਸੀਟਾਂ ਤੋਂ ਕਿਸੇ ਨੇ ਵੀ ਉੱਪਰ ਰੱਖੀ ਹੋ ਸਕਦੀ ਆ, ਇਹਦੇ ਵਿੱਚ ਕੁਛ ਨਹੀਂ ਇਹੋ ਜਿਹੀ ਗੱਲ ਹੈ। ਤੇ ਰੀਨਾ ਰਾਏ ਨੂੰ ਇਹ ਪੁੱਛੋ ਵੀ ਕਿੱਥੋਂ ਪਿੱਛੋਂ ਰੋਟੀ ਇਹਨੇ ਕਿੱਥੇ ਖਾਧੀ ਆ, ਕੋਈ ਉੱਥੋਂ ਦੀ ਵੀਡੀਓ ਚਾਹੇ ਕੁਛ ਕਿੱਥੇ ਰਹੇ ਆ ਪਿੱਛੇ। ਓਕੇ ਜੀ, ਆਪਾਂ ਆ ਫਿਰ ਪੁੱਛ ਲਾਂਗੇ ਉਹਨਾਂ ਨੂੰ ਤੇ ਫਿਰ ਆਪਾਂ ਦੇ ਦਾਂਗੇ, ਜਾਂ ਆਪਾਂ ਉਹਨਾਂ ਨੂੰ ਫਿਰ ਲਾਵਾਂਗੇ ਇੱਕ ਵਾਰੀ, ਕੋਈ ਗੱਲਾਂ ਬਹੁਤ ਆ ਅਸੀਂ ਨੋਟ ਕਰੀ ਜਾਂਦੇ ਆ। ਥੈਂਕ ਯੂ ਜੀ। ਹਾਂਜੀ ਹਾਂਜੀ ਭਾਜੀ ਕਾਲਾਂ ਮੇਰਾ ਖਿਆਲ ਬੰਦ ਕਰ ਦੇਣੀਆਂ ਚਾਹੀਦੀਆਂ ਆਪਾਂ ਨੂੰ, ਕਿਉਂਕਿ ਆਪਾਂ ਜਿਹੜੇ ਮਕਸਦ ਲਈ ਪ੍ਰੋਗਰਾਮ ਕੀਤਾ, ਆਪਾਂ ਸਿਰਫ ਲੋਕਾਂ ਨੂੰ ਸੱਚ ਦੱਸਣਾ ਸੀ, ਉਹ ਭੈਣ ਦਾ ਪੱਖ ਦੱਸਣਾ ਸੀ। ਇੱਥੇ ਹਰ ਬੰਦੇ ਨੇ ਆ ਕੇ ਆਪਣੀ ਸੜਿਆਣ ਛੱਡਣੀ, ਕਈਆਂ ਨੇ ਆ ਕੇ, ਕਿਉਂਕਿ ਆਈ ਡੋਂਟ ਵਾਂਟ ਕਿ ਉਹ ਅੱਗੇ ਨਹੀਂ ਹਰਟ ਹੈ ਵਿਚਾਰੀ। ਸੋ ਜਿਹੜੇ ਲੋਕ ਬੇਤੁਕੀਆਂ ਕਈ ਗੱਲਾਂ ਕਰਨੀਆਂ, ਕਿਉਂਕਿ ਕਈ ਕਾਲਾਂ ਕਰਾਈਆਂ ਜਾਣੀਆਂ ਆ। ਚਲੋ ਆਪਾਂ ਕਰ ਦਾਂਗੇ, ਕੋਈ ਗੱਲ ਨਹੀਂ, ਆਪਾਂ ਲੈ ਲੈਨੇ ਕਾਲਾਂ ਲੈ ਲੈਨੇ, ਆਪਾਂ ਕਰ ਦਾਂਗੇ ਜੇ ਕੋਈ ਗਲਤ ਬੋਲੂ। ਹਾਂਜੀ ਤੁਸੀਂ ਰਾਜਵੀਰ ਸੰਦਰ ਜੀ, ਤੁਸੀਂ ਆਉਣੇ ਰਹੋ। ਹੈਲੋ ਹੈਲੋ, ਹਾਂਜੀ ਤੁਸੀਂ ਆਉਣੇ ਰਹੋ। ਹਾਂਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹਾਂਜੀ ਮੇਰਾ ਇੱਕ ਕੁਐਸਚਨ ਇਹ ਸੀਗਾ ਕਿ ਜਿੱਦਾਂ ਹੁਣ ਸਾਰੇ ਕਹਿ ਰਹੇ ਆ ਹਨਾ ਕਿ ਓਕੇ ਰੀਨਾ ਸਾਈਡ ਮੈਂ ਸੁਣ ਲਿਆ, like she's really hurt, yeah I really feel so sorry for her, but now ਸਾਰੇ ਇਹ ਗੱਲ ਕਹਿ ਰਹੇ ਕਿ ਉਹ ਦੀਪ ਦੀ ਫੈਮਿਲੀ ਨੇ ਉਹਨਾਂ ਨੂੰ ਸਟਾਪ ਕੀਤਾ, ਲਾਈਕ ਇਹਦਾ ਕੋਈ ਵੀ ਕੁਝ ਵੀ ਕਹਿ ਸਕਦਾ, ਲਾਈਕ ਹਾਊ ਵੀ ਕੈਨ ਟਰਸਟ ਹਰ, ਰਾਈਟ, ਕਿ ਉਹਦੀ ਫੈਮਿਲੀ ਨੇ ਹੀ ਸਟਾਪ ਕੀਤਾ ਸੀ ਉਹਨੂੰ। ਦੇਖੋ ਭੈਣ ਜੀ, ਇਹ ਤਾਂ ਇਹੀ ਆ ਵੀ ਮਨਦੀਪ ਨੂੰ ਹੁਣ ਮੈਸੇਜ ਪਹੁੰਚ ਜਾਣਾ ਆ, ਬਹੁਤ ਜ਼ਿਆਦਾ ਵਾਇਰਲ ਹੋ ਗਈ ਆ ਵੀਡੀਓ, ਸੋ ਹੀ ਹੈਜ਼ ਟੂ ਸੇ ਵਨ ਵੇ ਔਰ ਦੀ ਅਦਰ, ਉਹਨੂੰ ਕਹਿਣਾ ਹੀ ਪੈਣਾ ਵੀ ਹਾਂ ਮੈਂ ਕੀਤਾ ਸੀ ਜਾਂ ਨਹੀਂ ਸੀ ਕੀਤਾ। ਸੋ ਇੱਕ ਦੋ ਦਿਨ ਦੀ ਪੇਸ਼ੈਂਸ ਰੱਖੋ, ਉਹ ਗੱਲ ਤਾਂ ਹੁਣ ਸਾਹਮਣੇ ਆਈ ਜਾਣੀ ਆ। ਜੇ ਉਹਨੇ ਨਹੀਂ ਕੀਤਾ ਤਾਂ ਵੀ ਕਹੂਗਾ, ਤੇ ਜੇ ਕੀਤਾ ਤਾਂ ਵੀ ਉਹਨੂੰ ਦੱਸਣਾ ਪੈਣਾ ਹੁਣ। Okay, so like how you guys like hosting another live program for Mandeep, or we can, yeah, if you want to, yeah, we can do that. ਸਾਡਾ ਚੈਨਲ ਖੁੱਲਾ ਭੈਣ ਜੀ, ਮਨਦੀਪ ਆਪਣੀ ਆ ਕੇ ਗੱਲ ਰੱਖ ਸਕਦਾ ਇੱਥੇ। ਹਾਂਜੀ ਕੋਈ ਗੱਲ ਨਹੀਂ ਜੱਗੀ, ਇਹ ਸਵਾਲ ਮਨਦੀਪ ਨੂੰ ਪੁੱਛੋ ਜੀ, ਸਮਾਂ ਦਾ ਨੰਬਰ WhatsApp ਤੇ ਤੁਸੀਂ ਆਉਣੇ ਰਹੋ ਜੀ, ਕਾਲ ਕਰ ਸਕਦੇ ਹੋ ਤੁਸੀਂ ਸਾਰੇ ਭਰਾ ਭੈਣ ਉਹਨਾਂ ਨੂੰ। ਹਾਂਜੀ WhatsApp ਤੇ ਕਰੋ ਤੁਸੀਂ ਗੱਲ ਇੰਡੀਆ ਤੋਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਰ ਤੁਸੀਂ ਮੇਰੀ ਗੱਲ ਸੁਣੋ। ਜਿਹੜਾ ਰੀਨਾ ਨੇ ਐਲੀਗੇਸ਼ਨ ਲਗਾਇਆ ਵੀ ਆ ਫੋਨ ਚੋਰੀ ਕਰ, ਫੋਨ ਸਾਡਾ ਲੈ ਗਏ ਆ, ਉਹ ਫੋਨ ਦਾ ਉਹ ਤੋਂ ਇੱਕ ਸਾਈਡ ਨਾ ਤੁਸੀਂ ਸੁਣੋ। ਉਹ ਫੋਨ ਰੀਚਾਰਜ ਮੈਂ ਕਰਾਉਂਦਾ ਰਿਹਾ, ਉਹ ਦੀਪ ਦਾ ਫੋਨ ਸੀ। ਦੀਪ ਦਾ ਅਸੀਂ, ਸਾਨੂੰ ਪਤਾ ਹੈ, ਸਾਡੀ ਫੈਮਿਲੀ ਦੇ ਵਿੱਚੋਂ ਉਹ ਚਲਾ ਗਿਆ। ਤੁਸੀਂ ਇੱਕ ਪਾਸਾ ਸੁਣ ਕੇ ਤੁਸੀਂ ਇੱਕ, ਮੈਂ ਹਰਿੰਦਰ ਸਿੰਘ ਖੋਸਾ ਐਡਵੋਕੇਟ ਬੋਲ ਰਿਹਾ, ਆਈ ਐਮ ਦ ਕਜ਼ਨ ਆਫ ਦੀ ਦੀਪ ਸਿੱਧੂ। ਯੂ ਆਰ ਟੈਲਿੰਗ ਲਾਈ, ਹਨਾ, ਔਰ ਵਨ ਸਾਈਡਡ ਤੁਸੀਂ ਗੱਲ ਕਰ ਰਹੇ ਹੋ। ਨਹੀਂ ਅਸੀਂ you are just defaming, you are just defaming, ਆਪਾਂ ਨੈਕਸਟ you are just defaming। ਜਿਹੜਾ ਇਹ ਕਹਿੰਦੀ ਹੈ ਫੋਨ ਲੈ ਗਏ। ਭਾਜੀ ਇੱਕ ਮਿੰਟ ਮੇਰੀ ਗੱਲ ਸੁਣ ਲਓ, ਅਸੀਂ ਤਾਂ ਕਿਹਾ ਓਪਨ ਚੈਨਲ ਹੈ, ਅਗਲੇ ਹਫਤੇ ਤੁਸੀਂ ਮਨਦੀਪ ਨਾਲ ਗੱਲ ਕਰ ਲਓ ਤੇ ਆਪਾਂ ਫਿਰ ਪ੍ਰੋਗਰਾਮ ਕਰ ਲਾਂਗੇ, ਤੁਹਾਡੀ ਵੀ ਸਾਈਡ ਰੱਖ ਦਿੰਦੇ ਆ। ਪਹਿਲਾਂ ਮੇਰੀ ਗੱਲ ਸੁਣ ਲਓ, this is the one sided talk। ਦੁੱਖ ਸਾਨੂੰ ਪਤਾ ਹੈ, ਸਾਡੇ ਜਿਹੜਾ ਸਾਡੇ ਨਾਲ ਜੋ ਹੋਇਆ, ਸਾਨੂੰ ਪਤਾ ਸਾਡੇ ਨਾਲ ਜੋ ਹੋਇਆ। ਚਲੋ ਮੈਂ she is only co-star, justice defaming। ਮੈਨੂੰ ਇਹ ਦੱਸੋ, ਤੁਸੀਂ ਮੈਨੂੰ ਇਹ ਦੱਸੋ, there is any legal proceeding? She is telling lie about the divorce petition। ਜੇ ਇੰਡੀਆ 'ਚ ਡਾਈਵੋਰਸ ਪਟੀਸ਼ਨ ਫਾਈਲ ਕਰਨੀ ਹੈ ਤਾਂ ਡਾਈਵੋਰਸ ਪਟੀਸ਼ਨ ਦੇ ਪੇਪਰ ਕੋਈ USA ਜਾਂ ਉਸ ਤਰ੍ਹਾਂ ਨਹੀਂ ਤਿਆਰ ਹੁੰਦੇ। ਤਾਂ ਉਹਦੀ ਬੇਟੀ ਹੈ, I'm the witness। ਤੇ ਉਹ ਜਿਹੜਾ ਆਪਦੀ ਬੇਟੀ ਨਾਲ ਦਿਨ 'ਚ 5 ਵਾਰੀ ਗੱਲ ਕਰਦਾ ਸੀ, ਆਪਦੀ ਵਾਈਫ ਨਾਲ 5 ਵਾਰੀ ਗੱਲ ਕਰਦਾ ਸੀ। ਤੁਸੀਂ ਕੀ ਇਹ ਨੈਰੇਟਿਵ ਸਿਰਜ ਰਹੇ ਹੋ? ਪਹਿਲਾਂ ਵੀ ਸਿਰਜਿਆ, ਹੁਣ ਵੀ ਸਿਰਜ ਰਹੇ ਹੋ। ਥੈਂਕ ਯੂ ਜੀ। ਹਾਂਜੀ 8899 ਤੁਸੀਂ ਆਉਣੇ ਰਹੋ ਜੀ। ਹਾਂਜੀ ਜੱਗੀ ਭਾਜੀ ਤੇ ਆਪਣੇ ਵੀਰ ਜੇ ਤੋਂ ਦੋਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ। ਹਾਂਜੀ ਸਤਿ ਸ਼੍ਰੀ ਅਕਾਲ ਭਾਜੀ, ਇਸ 'ਚ ਕੋਈ ਦੋ ਰਾਏ ਨਹੀਂ, ਥੋੜ੍ਹਾ ਜਿਹਾ ਤੁਸੀਂ ਪ੍ਰੋਗਰਾਮ ਨੂੰ ਵਨ ਸਾਈਡਡ ਹੀ ਕੀ ਹੋਇਆ, ਤੁਸੀਂ ਥੋੜ੍ਹਾ ਜਿਹਾ ਉਹਦੇ ਨੂੰ ਇਹਨੂੰ ਨੈਗੇਟਿਵ ਦੀਪਾਲ ਦੇ ਪਰਿਵਾਰਾਂ ਨੂੰ ਪੇਸ਼ ਕੀਤਾ, ਠੀਕ ਹੈ ਕਿ ਨਹੀਂ? ਤੁਹਾਡੇ ਕੋਸ਼ਿਸ਼ ਸੀਗੀ ਇਹਦੇ ਵਿੱਚ ਵੀ ਦੀਪ ਦਾ ਪਰਿਵਾਰ ਜਿਹੜਾ ਆ ਉਹਦੇ ਖਿਲਾਫ ਐਲੀਗੇਸ਼ਨ ਜਿਹੜੇ ਆ ਉਹ ਲਾ ਸਕੇ। ਏਦਾਂ ਨਹੀਂ ਭਾਜੀ ਹੁੰਦੀ। ਹੁਣ ਤੁਸੀਂ ਵੀਰ ਦਾ ਫੋਨ ਵਿੱਚੇ ਕੱਟਿਆ, ਹੁਣ ਤੁਹਾਨੂੰ ਉਹਦੀ ਗੱਲ ਪੂਰੀ ਸੁਣਨੀ ਚਾਹੀਦੀ। ਨਹੀਂ ਉਹਦੀ ਗੱਲ ਸੁਣੀ ਭਾਜੀ, ਇੱਕ ਮਿੰਟ ਤੁਸੀਂ ਹੋਲਡ ਕਰਿਓ, ਤੁਹਾਡਾ ਫੋਨ ਨਾ ਵਿੱਚ ਕੱਟਣਾ ਪਵੇ, ਹੋਲਡ ਕਰਿਓ। ਅਸੀਂ ਤਾਂ ਉਹਨਾਂ ਨੂੰ ਕਿਹਾ ਵੀ ਅਗਲੇ ਹਫਤੇ ਤੁਹਾਡੀ ਸਾਈਡ ਕਰ ਲੈਂਦੇ ਆ, ਤੁਸੀਂ ਆਪਣੀ ਸਟੋਰੀ ਸੁਣਾ ਦਿਓ ਆਪਣੀ ਸਾਈਡ ਦੀ।
ਆਪਾਂ ਨੇ ਤਾਂ ਕੋਈ ਸਵਾਲ ਨਹੀਂ ਕੀਤਾ, ਆਪਾਂ ਤਾਂ ਸਟੋਰੀ ਆਪਾਂ ਤਾਂ ਸੁਣੀ ਲੋਕਾਂ ਆ, ਤੱਥ ਰੱਖਣੇ ਆ, ਆਪਾਂ ਨੇ ਤੱਥ ਰੱਖੇ ਆ, ਸਿਰਫ ਸਟੋਰੀ ਸੁਣੀ ਆ, ਆਪਾਂ ਤੇ ਆਪਣੇ ਵੱਲੋਂ ਕੋਈ ਗੱਲ ਵੀ ਨਹੀਂ ਰੱਖੀ ਅੱਗੇ। ਅਗਲੇ ਹਫਤੇ ਆਪਾਂ ਮਨਦੀਪ ਨੂੰ ਲੈ ਆਉਂਦੇ ਆ। ਤੁਸੀਂ ਏਦਾਂ ਕਰੋ ਨਾ ਭਾਜੀ ਤੁਸੀਂ ਏਦਾਂ ਕਰੋ, ਤੁਸੀਂ ਮਨਦੀਪ ਨੂੰ ਕਾਲ ਕਰਕੇ ਕਹੋ ਵੀ ਅਗਲੇ ਹਫਤੇ ਜੇ ਸਾਡੇ ਚੈਨਲ ਤੇ ਨਹੀਂ ਆਉਣਾ, ਕਿਸੇ ਵੀ ਚੈਨਲ ਦੇ ਉੱਤੇ ਆਪਣੇ ਤੱਥ ਰੱਖ ਦੇਵੇ। ਉਹ ਹਾਲ ਤੱਕ ਬੋਲੇ ਕਿਉਂ ਨਹੀਂ? ਜੇ ਹੁਣ ਤੱਕ ਭਾਜੀ ਇੱਕ ਮਿੰਟ ਹੁਣ ਗੱਲ ਸੁਣਿਓ, ਹੁਣ ਤੱਕ ਭਾਜੀ ਇਹ ਤਾਂ ਕਹੀ ਜਾਂਦੇ ਸੀ ਵੀ ਰੀਨਾ ਰਾਏ ਕਿਉਂ ਨਹੀਂ ਬੋਲੀ, ਰੀਨਾ ਰਾਏ ਕਿਉਂ ਨਹੀਂ ਬੋਲੀ, ਰੀਨਾ ਰਾਏ ਕਿਉਂ ਨਹੀਂ ਬੋਲੀ। ਜੇ ਹੁਣ ਬੋਲੀ ਆ ਤੇ ਹੁਣ ਕਹਿੰਦੇ ਕਿਉਂ ਬੋਲੀ ਆ, ਤੇ ਹੁਣ ਤੁਹਾਡਾ ਫਰਜ਼ ਬਣਦਾ ਵੀ ਮਨਦੀਪ ਸਿੰਘ ਜਾਂ ਜਿਹੜੇ ਭਾਈ ਸਾਹਿਬ ਆ ਹੁਣੇ ਐਡਵੋਕੇਟ ਆਏ ਸੀ, ਇਹ ਚੈਨਲ ਦੇ ਉੱਤੇ ਆਉਣ ਜਾਂ ਕਿਸੇ ਵੀ ਚੈਨਲ ਤੇ ਜਾਣ ਜਾਂ YouTube ਬਣਾ ਦੇਣ, ਚਾਹੇ ਫੇਸਬੁੱਕ ਤੇ ਬਣਾ ਕੇ ਪਾ ਦੇਣ ਆਪਣਾ ਪਾਸਾ, ਲੋਕਾਂ ਨੂੰ ਡਿਸਾਈਡ ਕਰਨ ਦਿਓ ਕੌਣ ਸਹੀ ਆ ਕੌਣ ਗਲਤ ਆ। ਹਾਂਜੀ ਇੰਡੀਆ ਤੋਂ 6280 ਤੁਸੀਂ ਆਉਣੇ ਰਹੋ। ਹੈਲੋ ਚਲੋ ਕਾਲਾ ਤਾਂ ਆਈ ਜਾਣੀਆਂ ਜੱਗੀ। 4 ਮਿੰਟ ਰਹਿ ਗਏ, ਤੁਸੀਂ ਪ੍ਰੋਗਰਾਮ ਨੂੰ ਰੈਪ ਅਪ ਕਰ ਦਿਓ। ਆਪਾਂ 2 ਘੰਟੇ ਹੋ ਗਏ, ਅੱਧਾ ਘੰਟਾ ਉੱਪਰ ਚੱਲ ਰਿਹਾ ਪ੍ਰੋਗਰਾਮ। ਬਿਲਕੁਲ ਭਾਜੀ, ਆਪਾਂ ਫਿਰ ਰੱਖ ਲਾਂਗੇ ਇਸ ਟੌਪਿਕ ਤੇ ਕਿਸੇ ਦਿਨ। ਹਾਂ ਆਪਾਂ ਇਸ ਗੱਲ ਤੇ ਸੀ ਕਿ ਆਪਾਂ ਸੋਸ਼ਲ ਮੀਡੀਆ ਤੇ ਬਾਰ-ਬਾਰ ਇਹ ਸੀ ਵੀ ਰੀਨਾ ਨਾਲ ਸੀ ਉਹ ਕਿਉਂ ਨਹੀਂ ਬੋਲੀ, ਰੀਨਾ ਨਾਲ ਸੀ ਉਹ ਕਿਉਂ ਨਹੀਂ ਬੋਲੀ। ਫਿਰ ਤੁਸੀਂ ਉਹਦਾ ਸਾਰਾ ਇੰਸਟਾਗ੍ਰਾਮ ਪੇਜ ਗਾਲਾਂ ਨਾ ਭਰਤਾ, ਫੋਟੋ ਤੁਸੀਂ ਲਾਈਆਂ ਹੈਗੀਆਂ ਦੀਪ ਸਿੱਧੂ ਦੀਆਂ, ਸੋਚ ਕੇ ਨੇ ਦੀਪ ਸਿੱਧੂ ਤੇਰੀ ਸੋਚ ਤੇ ਪਹਿਰਾ ਦੇਾਂਗੇ ਠੋਕ ਕੇ, ਤੇ ਗਾਲ ਤੁਸੀਂ ਉਹ ਵਾਹਨੇ ਆ, ਚਾਹੇ ਸੋਸ਼ਲ ਮੀਡੀਆ ਹੋਵੇ ਕਿਤੇ ਵੀ। ਮੈਂ ਕਹਿੰਦਾ ਬਹੁਤ ਜ਼ਿਆਦਾ ਗਾਲਾਂ ਵਾਹਨੇ ਭਾਜੀ। ਵਿੱਚ ਆਵਾਜ਼ ਆ ਰਹੀ ਮੈਨੂੰ, ਕੱਲ ਆ ਰਹੀ ਆ, ਕੋਈ ਗੱਲ ਨਹੀਂ, ਤੁਸੀਂ ਆਪਣੀ ਗੱਲ ਕਰੋ, ਮੈਂ ਉੱਧਰੋਂ ਬੰਦ ਕਰ ਦਿੰਦਾ। ਸੋ ਜਿਹੜੀ ਜਦੋਂ ਤੁਸੀਂ ਕਹਿੰਦੇ ਵੀ ਸੀ ਦੀਪ ਸਿੱਧੂ ਤੇਰੀ ਸੋਚ ਤੇ ਤੁਸੀਂ ਉਹਦੀ ਮੰਗੇਤਰ ਨੂੰ ਜਿਹਦੇ ਨਾਲ ਉਹਦਾ ਵਿਆਹ ਹੋਣਾ ਸੀ, ਉਹਨੇ ਦੱਸਿਆ ਕਲੀਅਰ ਵੀ 2011 ਤੋਂ ਉਹਦੀ ਰਿਲੇਸ਼ਨਸ਼ਿਪ ਕੋਈ ਨਹੀਂ ਸੀ। ਸਾਰੀਆਂ ਗੱਲਾਂ ਉਹ ਕਲੀਅਰੀਫਾਈ ਕਰ ਗਈ ਆ। ਹੁਣ ਜੇ ਮੈਂ ਜੋ ਮਰਜ਼ੀ ਆਪਣੀ ਪ੍ਰੈਡਿਕਸ਼ਨ ਬਣਾ ਕੇ ਇੱਥੇ ਕਹੀ ਜਾਵਾਂ, ਜਿਹੜੀ ਸਾਜ਼ਿਸ਼ ਆ, ਸਾਜ਼ਿਸ਼ ਤਾਂ ਕੋਈ ਵੀ ਕਹਿੰਦਾ ਆ। ਇੱਥੇ ਤਾਂ ਸਾਜ਼ਿਸ਼ ਇਹ ਵੀ ਗੋਰੇ ਕਹਿੰਦੇ ਸੀ ਜਿਹੜੇ ਬੁਸ਼ ਦੇ ਖਿਲਾਫ ਸੀਗੇ ਕਿ ਜਿਹੜੀ ਵਰਲਡ ਟ੍ਰੇਡ ਸੈਂਟਰ ਦੇ ਵਿੱਚ ਜਹਾਜ਼ ਆਪ ਬੁਸ਼ ਨੇ ਮਰਾਏ ਆ। ਸੋ ਮੰਨ ਲਈਏ ਇਹ ਗੱਲ ਆਪਾਂ, ਬਿਨ ਲਾਦਨ ਦਾ ਕੋਈ ਕਸੂਰ ਨਹੀਂ ਸੀ। ਸੋ ਸਾਜ਼ਿਸ਼ ਕਰਨ ਵਾਲਿਆਂ ਨੇ, ਜਿਨ੍ਹਾਂ ਨੇ ਝੂਠ ਫੈਲਾਉਣਾ, ਜਿਨ੍ਹਾਂ ਨੇ ਗਲਤ ਬੋਲਣਾ, ਉਹਨਾਂ ਨੇ ਬੋਲੀ ਜਾਣਾ। ਸਾਡਾ ਕੰਮ ਸੀ ਜਿਹੜੇ ਸੁਹਿਰਦ ਬੰਦੇ ਆ, ਜਿਹੜੇ ਸੋਚ ਰੱਖਦੇ ਆ, ਜਿਨ੍ਹਾਂ ਦੇ ਮਨ 'ਚ ਸ਼ੱਕ ਹੈ ਪਰ ਉਹ ਇਸ ਚੀਜ਼ ਦੇ ਗੰਭੀਰਤਾ ਨਾਲ ਸੋਚਣਾ ਚਾਹੁੰਦੇ, ਉਹਨਾਂ ਵਾਸਤੇ ਅਸੀਂ ਇਹ ਆਪਣੀ ਭੈਣ ਲਾ ਲਓ, ਧੀ ਲਾ ਲਓ, ਸਾਡੀ ਬੇਟੀ ਲਾ ਲਓ, ਉਹਨੂੰ ਲਿਆ ਕੇ ਸਾਰਿਆਂ ਦੇ ਵਿੱਚ ਪੇਸ਼ ਕਰ ਦਿੱਤਾ। ਉਹਨੇ ਆਪਣਾ ਸਾਰਾ ਹੀ ਪੱਖ ਰੱਖ ਦਿੱਤਾ ਆ। ਹੁਣ ਤੁਹਾਨੂੰ ਇਹ ਚੈਨਲ ਵੀ ਸਰਕਾਰੀ ਲੱਗਣ ਲੱਗ ਪਿਆ, ਤੁਹਾਨੂੰ ਇਹ ਕਾਮਰੇਡਾਂ ਦਾ ਚੈਨਲ ਵੀ ਲੱਗਣ ਲੱਗ ਪਿਆ, ਤੁਹਾਨੂੰ ਇਹ ਦਾੜੀਆਂ ਜਿਹੜੀਆਂ ਇਹ ਗਲਤ ਲੱਗਣ ਲੱਗ ਪਈਆਂ। ਮਤਲਬ ਤੁਸੀਂ ਤਾਂ ਉਹ ਹਾਲਾਤ ਆ ਵੀ ਕਿਸੇ ਜਗ੍ਹਾ ਵੀ ਤੁਹਾਡੀ ਸੈਟਿਸਫੈਕਸ਼ਨ ਹੈ ਨਹੀਂ ਗੀ। ਤੁਹਾਨੂੰ ਆਪਣਾ ਚਾਹੀਦਾ ਆ ਵੀ ਮੈਂ ਊੜਾ ਬੋਤਾ ਕਹਿਣਾ ਤੇ ਊੜਾ ਬੋਤਾ ਹੀ ਹੋਣਾ ਚਾਹੀਦਾ, ਊੜਾ ਊਂਠ ਨਹੀਂ ਕਹਿ ਸਕਦੇ, ਊੜਾ ਬੋਤਾ ਹੀ ਅਸੀਂ ਕਹਿਣਾ ਇੱਥੇ। ਸੋ ਸਾਡਾ ਜਿਹੜਾ ਫਰਜ਼ ਸੀ, ਜੋ ਸਾਨੂੰ ਅਕਾਲ ਪੁਰਖ ਨੇ ਸਾਡੀ ਡਿਊਟੀ ਲਾਈ ਆ, ਸਾਡਾ ਸੀਗਾ ਇਹ ਪੱਖ ਲਿਆਤਾ। ਹੁਣ ਮਨਦੀਪ ਹੁਣੀ ਆਉਣ, ਜਿਹੜੇ ਭਰਾ ਐਡਵੋਕੇਟ ਨੇ ਕਾਲ ਕੀਤੀ, ਚਾਹੇ ਦੋਨੇ ਅਗਲੇ ਹਫਤੇ ਆ ਜਾਣ, ਸਾਨੂੰ ਕਾਲ ਕਰ ਲੈਣ, ਅਸੀਂ ਉਹਨਾਂ ਦੋਨਾਂ ਨੂੰ ਲਿਆਵਾਂਗੇ ਤੇ ਉਹ ਜੋ ਪੱਖ ਆਪਣਾ ਪੇਸ਼ ਕਰਨਾ ਆ ਉਹ ਪੇਸ਼ ਕਰ ਸਕਦੇ। ਸਾਨੂੰ ਕੀ ਲੋੜ ਹੈ ਕਿਸੇ ਦੇ ਪਰਿਵਾਰ ਨੂੰ ਡਿਫੇਮ ਕਰਨ ਦੀ ਜਾਂ ਉਹਨੂੰ ਫੇਮਸ ਕਰਨ ਦੀ। ਸਾਡਾ ਇੱਥੇ ਆ ਵੀ ਸੱਚ ਤੇ ਤੱਥ ਲੋਕਾਂ ਦੇ ਮੂਹਰੇ ਲਿਆਓ। ਹੁਣ ਕਿੰਨੀਆਂ ਆਈਡੀਆਂ ਜਿਹੜੀਆਂ ਜਾਲੀ ਸਾਰੀਆਂ ਚੱਲਣ ਰਹੀਆਂ, ਫੋਟੋ ਦੀਪ ਸਿੱਧੂ ਦੀ ਲੱਗੀ ਆ, ਲੈਂਗੁਏਜ ਦੇਖ ਲਓ ਥੱਲੇ, ਠੀਕ ਹੈ ਨਾ ਕੁਛ ਹੋ ਰਿਹਾ। ਸੋ ਇਹ ਚੀਜ਼ਾਂ ਦੇਖਣੀਆਂ ਪੈਣੀਆਂ ਵੀ ਕੌਣ ਆ ਇਹ ਕਿਹੜੇ ਬੰਦੇ ਆ, ਕੀ ਇਹਨਾਂ ਦੇ ਘਰੇ ਆਪਣੀਆਂ ਮਾਵਾਂ ਭੈਣਾਂ ਧੀਆਂ ਹੈਗੀਆਂ, ਕੀ ਆਪਣੀ ਮਾਂ ਦੇ ਨਾਲ ਇਸ ਤਰੀਕੇ ਨਾਲ ਇਹ ਗੱਲ ਕਰਦੇ ਆ, ਆਪਣੀ ਭੈਣ ਨਾਲ ਇਹ ਇਦਾਂ ਦੀ ਲੈਂਗੁਏਜ ਵਰਤਦੇ ਆ। ਸ਼ਰਮ ਆਉਣੀ ਚਾਹੀਦੀ ਆ ਸਾਨੂੰ। ਅਸੀਂ ਸੋਸ਼ਲ ਮੀਡੀਆ ਤੇ ਬੈਠ ਕੇ ਕਿਹੋ ਜਿਹੀ ਲੈਂਗੁਏਜ ਭੱਦੀ ਗੱਲਬਾਤ ਕਰਦੇ ਆ। ਸਾਡੇ ਬਹੁਤ ਲੋਕਾਂ ਨਾਲ ਬਖਰੇਵੇਂ ਆ। ਅਸੀਂ ਜਦੋਂ ਸਿੱਖੀ ਦੀ ਗੱਲ ਕਰਦੇ ਆ, ਸਾਡੇ ਟਕਸਾਲ ਨਾਲ ਬਖਰੇਵੇਂ ਆ, ਸਾਡੇ ਨਾਨਕਸਰੀਆਂ ਨਾਲ ਬਖਰੇਵੇਂ ਆ, ਜਿਹੜੇ ਪਖੰਡ ਕਰਦੇ ਉਹਨਾਂ ਨਾਲ ਬਖਰੇਵੇਂ ਆ। ਬਖਰੇਵੇਂ ਹੋਣ ਦਾ ਇਹ ਮਤਲਬ ਨਹੀਂ ਅਸੀਂ ਟਕਸਾਲ ਦੇ ਜਾ ਕੇ ਬੰਦਿਆਂ ਨੂੰ ਗਾਲਾਂ ਕੱਢੀਏ। ਗਾਲਾਂ ਸਾਨੂੰ ਕਿਤੇ, ਸਾਨੂੰ ਤਾਂ ਗੱਲ ਕਰਨ ਦੀ ਗੱਲ, ਬਾਬੇ ਨਾਨਕ ਨੇ ਸਾਨੂੰ ਗੱਲ ਕਰਨ ਦਾ ਬਲ ਦਿੱਤਾ ਵੀ ਗੱਲ ਕਰੋ ਬੈਠ ਕੇ, ਸਮਝੋ। ਤੁਹਾਡੀ ਭਾਸ਼ਾ ਜਿਹੜੀ ਆ ਉਹ ਤੁਹਾਡਾ ਚਰਿੱਤਰ ਦੱਸਦੀ ਆ ਵੀ ਤੁਸੀਂ ਜਿਹੋ ਜਿਹੀ ਭਾਸ਼ਾ ਬੋਲਦੇ ਉਹੋ ਜਿਹਾ ਤੁਹਾਡਾ ਚਰਿੱਤਰ ਆ, ਉਹੋ ਜਿਹਾ ਤੁਸੀਂ ਸਿੱਖਿਆ ਲੈਂਦੇ ਆ।
ਉਦਾਂ ਦੇ ਬੰਦਿਆਂ ਤੋਂ ਤੁਸੀਂ ਸਿੱਖਿਆ ਲੈਨੇ ਆ। ਠੀਕ ਨੇ, ਧੰਨਵਾਦ ਭਾਈ, ਤੁਸੀਂ ਆਖਰੀ ਆਪਣੇ 2 ਕਾਲਾਂ ਆ ਲਾਸਟ ਤੇ, ਇਹ 2 ਕਾਲਾਂ ਆਪਾਂ ਲੈ ਲੈਨੇ ਆ ਕਿਉਂਕਿ ਬਹੁਤ ਦੇਰ ਤੋਂ ਬਾਰ-ਬਾਰ ਕਰ ਰਹੇ ਸੀ। ਸੁਖ ਪੰਡਾਲ ਜੀ ਪਹਿਲਾਂ ਤੁਸੀਂ ਆਉਣੇ ਰਹੋ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰ ਜੀ। ਅੱਛਾ, ਮੈਂ ਨਾ ਪ੍ਰੋਗਰਾਮ ਅੱਜ ਮੈਂ ਤੇ ਮੇਰੀ ਵਾਈਫ ਨੇ ਸਾਰਾ ਹੀ ਸੁਣਿਆ, ਰੀਨਾ ਦੀ ਸਾਰੀ ਇੰਟਰਵਿਊ ਸੁਣੀ। ਦੇਖੋ, ਮੈਂ ਕਾਲਾਂ ਵੀ ਸੁਣਦਾ ਸੀਗਾ, ਆਪਾਂ ਸਾਰੇ ਇੱਥੇ ਰਿਲੇਟ ਕਰ ਸਕਦੇ ਕਿਉਂਕਿ ਸਾਡੇ ਬੱਚੇ ਉਹ ਰੀਨਾ ਦੀ ਏਜ ਦੇ ਆ ਜਾਂ ਛੋਟੇ ਹੋਣਗੇ ਥੋੜੇ, ਅਸੀਂ ਸਮਝ ਸਕਦੇ ਹਾਂ ਵੀ ਕਿਵੇਂ ਬੱਚੇ ਸੋਚਦੇ ਆ, ਕਿਵੇਂ ਰਿਐਕਟ ਕਰਦੇ ਆ। ਸੋ 100% ਅਸੀਂ ਦੋਨੋਂ ਜਣੇ ਪੂਰੀ ਇੰਟਰਵਿਊ ਸੁਣੀ ਤਾਂ ਅਸੀਂ ਬੜੀ ਸਿੰਪਥੀ ਉਹਦੇ ਨਾਲ ਜਿਹੜੀ ਆ ਸਾਡੀ ਆ। ਬਾਕੀ ਆ ਮੈਂ ਹੁਣੇ ਇੱਕ ਕਾਲ ਸੁਣੀ, ਉਹਨਾਂ ਦੇ ਕਜ਼ਨ ਐਡਵੋਕੇਟ ਬੋਲ ਰਹੇ ਸੀਗੇ। ਦੇਖੋ, ਸੱਚ ਜਿਹੜਾ ਨਾ ਉਹਨੂੰ ਛੁਪਾਇਆ ਨਹੀਂ ਜਾ ਸਕਦਾ। ਤੁਸੀਂ ਨਾ ਇੰਸਟਾਗ੍ਰਾਮ ਤੇ ਦੇਖ ਲਓ, ਕਹਿੰਦੇ ਸੀਗੇ ਵੀ ਉਹ ਸਿਰਫ ਨੀਅਰ ਕੋ-ਸਟਾਰ ਸੀਗੀ ਉਹਦੀ। ਦੇਖੋ, ਇੱਥੋਂ ਹੀ ਝੂਠ ਦਾ ਪਤਾ ਲੱਗ ਜਾਂਦਾ। ਤੁਸੀਂ ਇੰਸਟਾਗ੍ਰਾਮ ਤੇ ਦੇਖੋ, ਰੀਨਾ ਨੇ ਫੋਟੋ 2021 ਦੀਆਂ 2020 ਦੀਆਂ ਪੋਸਟ ਕੀਤੀਆਂ ਹੋਈਆਂ, ਜਿਹਦੇ ਵਿੱਚ ਉਹਨੇ ਲਿਖਿਆ ਹੋਇਆ ਆਈ ਲਵ ਯੂ, ਯੂ ਆਰ ਮਾਈ ਜਾਨ। ਏਦਾਂ ਕਿਹੜਾ ਕੋ-ਸਟਾਰ ਆ ਜਿਹੜਾ ਏਦਾਂ ਲਿਖਦਾ ਵਾ? ਦੇਖੋ, ਦੁੱਖ ਬਹੁਤ ਆ ਦੋਨੋਂ ਪਾਸੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਜਿਹੜੇ ਇਸ ਸ਼ੋਅ ਤੇ ਕਾਲ ਕਰਕੇ ਇਹ ਕਹਿ ਰਹੇ ਆ ਤੁਸੀਂ ਇੱਕ ਪਾਸੜਿਆ ਦੂਜੇ ਪਾਸੜਿਆ, ਵੀ ਤੁਸੀਂ ਬਾਰ-ਬਾਰ ਕਹਿ ਰਹੇ ਕਿ ਅਸੀਂ ਸੱਚ ਦਾ ਹੋਕਾ ਦੇ ਰਹੇ ਹਾਂ। ਬਾਈ ਜੀ, ਜੇ ਕਿਸੇ ਹੋਰ ਨੇ ਆਪਣਾ ਪੱਖ ਰੱਖਣਾ ਬੜੇ ਵਧੀਆ ਤਰੀਕੇ ਨਾਲ ਰੱਖ ਸਕਦਾ। ਇਹ ਇੱਕ ਸੱਚ ਵਾਲਾ ਚੈਨਲ ਆ। ਸੋ ਮੈਂ ਤਾਂ ਹੈਰਾਨ ਰਹਿ ਗਿਆ ਜਦੋਂ ਮੈਂ ਉਹਨਾਂ ਦੇ ਕਜ਼ਨ ਦੀ ਕਾਲ ਸੁਣੀ ਵੀ ਤੁਸੀਂ ਬੱਚੇ ਦਾ ਦੁੱਖ ਸਮਝਣ ਦੀ ਬਜਾਏ, ਉਹਦੇ ਨਾਲ ਸਟੈਂਡ ਕਰਨ ਦੀ ਬਜਾਏ, ਉਹਨੂੰ ਸਿੰਪਥੀ ਵਾਲੇ ਸ਼ਬਦ ਦੇਣ ਦੀ ਬਜਾਏ ਤੁਸੀਂ ਇੱਕਦਮ ਹੀ ਇਹ ਕਹਤਾ ਤੇ ਮੀਅਰ ਕੋ-ਸਟਾਰ ਆ। ਕਮਾਲ ਦੀ ਗੱਲ ਹੈ। ਚਲੋ, ਬਹੁਤ ਵਧੀਆ ਲੱਗਾ, ਬੜਾ ਮਨ ਖੁਸ਼ ਹੋਇਆ ਵੀ ਤੁਸੀਂ ਸੱਚ ਨੂੰ ਜਿਹੜਾ ਮੂਹਰੇ ਲੈ ਕੇ ਆ ਰਹੇ ਆ, ਤੇ ਇਵੇਂ ਹੀ ਸੱਚ ਦਾ ਜਿਹੜਾ ਡੰਕਾ ਵਜਾਉਂਦੇ ਰਹੋ। ਥੈਂਕ ਯੂ ਭਾਜੀ। ਹਾਂਜੀ, ਪ੍ਰੀਤਮਿੰਦਰ ਜੀ, ਤੁਹਾਡੀ ਲਾਸਟ ਕਾਲ ਹੈ ਅੱਜ ਦੀ। ਕਾਲਾਂ ਤੇ ਆਈ ਜਾਣੀਆਂ ਭਾਵੇਂ ਸਾਰੀ ਦਿਹਾੜੀ ਬੈਠੇ ਰਹੀਏ, ਸੋ ਕਰੋ ਗੱਲ। ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਮੈਂ ਤੀਜੀ ਚੌਥੀ ਵਾਰੀ ਕਾਲ ਕੀਤੀ ਹੈ, ਮਾਫੀ ਚਾਹੁੰਦਾ ਆ। ਹਾਂਜੀ, ਮੈਂ ਸਿਰਫ ਕੋਈ ਗੱਲ, ਮੈਂ ਇੱਕ ਅੱਧੇ ਮਿੰਟ ਤੋਂ ਪਹਿਲਾਂ ਮੈਂ ਖਤਮ ਕਰ ਦੂੰਗਾ। ਤੁਸੀਂ ਚੜ੍ਹਦੀ ਕਲਾ 'ਚ ਰਹੋ ਜੀ। ਆਪਣਾ ਪਰਪਸ ਬਿਲਕੁਲ ਮੁਲਕ ਬਾਈ ਦੇ ਕਹਿਣ ਮੁਤਾਬਕ ਆਪਾਂ ਪਰਪਸ ਉਹਦਾ ਸੋਲਵ ਕੀਤਾ ਆ। ਇਹ ਲੋਕ ਦੀਪ ਸਿੱਧੂ ਨੂੰ ਸਿਰਫ ਬਲੀ ਦਾ ਬੱਕਰਾ ਹੀ ਬਣਾਉਣਾ ਜਾਣਦੇ ਸੀਗੇ। ਉਹ ਬਲੀ ਦਾ ਬੱਕਰਾ, ਜੇ ਉਹ ਵਿਚਾਰਾ ਇਹਨਾਂ ਤੋਂ ਸਿੱਧੀ ਤਰ੍ਹਾਂ ਨਹੀਂ ਬਣਾਇਆ ਗਿਆ ਨਾ, ਜੇ ਉਹ ਵਿਚਾਰਾ ਆਪਦੀ ਆਈ ਵੀ ਚੱਲ ਗਿਆ, ਇਹਨਾਂ ਨੂੰ ਇਹ ਵੀ ਅਸੀਂ ਕਿਵੇਂ ਨਾ ਕਿਵੇਂ ਉਸ ਨੂੰ ਇਸ਼ੂ ਕਰਾ ਦਈਏ ਪੈਸਿਆਂ ਨੂੰ ਸਾਰਿਆਂ ਨੂੰ। ਠੀਕ ਹੈ ਨਾ, ਉਹ TRP ਹੈ, ਸਾਨੂੰ TRP ਕਹਿੰਦੇ ਆ। ਉਹ ਭਾਜੀ, ਆਪਾਂ ਤਾਂ TRP ਕਰਦੀ ਕੋਈ ਨਹੀਂ, ਤੁਸੀਂ ਤਾਂ ਆਪਦੇ ਪੱਲਿਓਂ ਚਲਾਉਂਦੇ ਹੋ ਚੈਨਲ। ਠੀਕ ਹੈ ਨਾ, ਇਹਨਾਂ ਲੋਕਾਂ ਨੂੰ ਪਤਾ TRP ਕੀ ਚੀਜ਼ ਹੁੰਦੀ ਹੈ। ਇਸ ਕਰਕੇ ਇਹਨਾਂ ਦਾ ਬਿਲਕੁਲ ਮਾਈਂਡ ਨਾ ਕਰੋ। ਹਾਂ, ਇਹ ਜ਼ਰੂਰ ਹੈ ਵੀ ਇਹਨਾਂ ਨੇ ਸੱਚ ਨਹੀਂ ਮੰਨਣਾ ਭਾਜੀ। ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾਈ ਚਲੋ, ਤੁਹਾਡਾ ਸਹਿਰਦ ਹੋ ਤੁਸੀਂ, ਪਰ ਇਹ ਲੋਕ ਸਹਿਰਦ ਨਹੀਂ ਹੈਗੇ ਉਸ ਬੰਦੇ ਵਾਸਤੇ। ਇਹ ਸਾਨੂੰ ਦੁਸ਼ਮਣ ਕਹਿੰਦੇ ਦੀਪ ਸਿੱਧੂ ਦੇ, ਅਸੀਂ ਤਾਂ ਦੀਪ ਸਿੱਧੂ ਦੇ ਹਮਾਇਤੀ ਆ। ਅਸੀਂ ਉਹਦੇ ਵਿਚਾਰੇ ਦੀ ਮੌਤ ਦਾ ਪੈਸੇ ਨਹੀਂ ਵੱਟ ਰਹੇ ਹੈਗੇ, ਨਾ ਅਸੀਂ ਉਹਦੀ ਮੌਤ ਤੋਂ ਕੋਈ ਫੇਮ ਲੈ ਰਹੇ ਹਾਂ, ਨਾ ਅਸੀਂ ਉਹਦੀ ਮੌਤ ਤੋਂ ਕੋਈ ਨੇਮ ਲੈ ਰਹੇ ਹਾਂ। ਇਹ ਆਈਡੀਆ ਲਾ ਰਹੇ ਦੀਪ ਸਿੱਧੂ ਦੀਆਂ, ਇਹ ਫੇਮ ਲੈ ਰਿਹਾ, ਦੀਪ ਸਿੱਧੂ ਦਾ ਨੇਮ ਲੈ ਰਹੇ ਆ, ਪੈਸਾ ਵੀ ਕਮਾਉਣਾ ਚਾਹੁੰਦੇ ਆ ਉਹਦੇ ਤੋਂ। ਬਸ ਇੰਨੀ ਗੱਲ ਹੀ ਮੈਂ ਕਹਿਣੀ ਚਾਹੁੰਦਾ। ਥੈਂਕ ਯੂ ਭਾਜੀ। ਥੈਂਕ ਯੂ ਜੀ। ਹਾਂਜੀ, ਐਂਡ 'ਚ ਪ੍ਰੋਗਰਾਮ ਦਾ ਐਂਡ ਫਿਰ ਉੱਥੇ ਹੀ ਕਰਦਾ ਆ। ਦੇਖੋ ਵੀਰੋ, ਸਾਡਾ ਕੋਈ ਇਹ ਮੰਤਵ ਨਹੀਂ ਆ ਕਿਸੇ ਦਾ ਦਿਲ ਦਿਖਾਉਣਾ ਜਾਂ ਕਿਸੇ ਦੀਆਂ ਬਣੀਆਂ ਹੋਈਆਂ ਸੋਚਾਂ ਨੂੰ ਚੇਂਜ ਕਰਨਾ। ਸਾਡਾ ਮੰਤਵ ਹਮੇਸ਼ਾ ਹੁੰਦਾ ਸੱਚ ਸਾਹਮਣੇ ਰੱਖਣਾ। ਹੁਣ ਜਿਹਨੂੰ ਸੱਚ ਨਹੀਂ ਚੰਗਾ ਲੱਗਦਾ ਉਹਨੇ ਝੂਠ ਨਾਲ ਜੀਣਾ। ਭਾਈ, ਤੁਹਾਡੀ ਜ਼ਿੰਦਗੀ ਆ, ਤੁਸੀਂ ਜਿੱਦਾਂ ਮਰਜ਼ੀ ਜੀਓ, ਕੋਈ ਪ੍ਰੋਬਲਮ ਨਹੀਂ। ਸਾਨੂੰ ਪ੍ਰੋਗਰਾਮ ਕਰਤਾ ਆ, ਸੱਚ ਤੁਹਾਡੇ ਸਾਹਮਣੇ ਰੱਖਤਾ ਆ। ਹੁਣ ਤੁਹਾਡਾ ਫਰਜ਼ ਬਣਦਾ ਵੀ ਮਨਦੀਪ ਨਾਲ ਜਾਂ ਦੀਪ ਸਿੱਧੂ ਦੀ ਵਾਈਫ ਜਿਹੜੀ ਆ, ਐਕਸ ਵਾਈਫ ਆ ਜਾਂ ਵਾਈਫ ਆ, ਜਿਹੜੇ ਕਹਿੰਦੇ ਹਾਲੇ ਡਿਵੋਰਸ ਨਹੀਂ ਹੋਇਆ, ਉਹਨਾਂ ਦੇ ਭਰਾ ਕਹਿ ਰਹੇ ਆ, ਉਹਨਾਂ ਨਾਲ ਗੱਲ ਕਰਕੇ ਉਹਨਾਂ ਨੂੰ ਅਗਲੇ ਹਫਤੇ ਪ੍ਰੋਗਰਾਮ 'ਤੇ ਸਾਡਾ ਨੰਬਰ ਥੱਲੇ ਆ ਰਿਹਾ ਸਕਰੀਨ 'ਤੇ, ਉਹ ਤੁਹਾਡੇ ਕੋਲ ਆ ਜਾਣੇ ਆ। ਉੱਤੇ ਕਾਲ ਕਰਕੇ ਤੇ ਆਪਣਾ ਪ੍ਰੋਗਰਾਮ ਸੈੱਟ ਕਰ ਲਓ। ਤੁਸੀਂ ਆਪਣਾ ਪੱਖ ਰੱਖ ਦਿਓ ਤਾਂ ਕਿ ਲੋਕੀ ਡਿਸਾਈਡ ਕਰ ਸਕਣ ਵੀ ਵਾਕਿਆ ਹੀ ਸਹੀ ਗੱਲ ਆ। ਜਾਂ ਤੁਸੀਂ ਸਾਨੂੰ ਨੰਬਰ ਭੇਜ ਦਿਓ ਉਹਨਾਂ ਦੀ ਵਾਈਫ ਦਾ, ਅਸੀਂ ਉਹਨਾਂ ਨੂੰ ਕਾਲ ਕਰ ਲਾਂਗੇ ਅਗਲੇ ਹਫਤੇ ਦੇ ਪ੍ਰੋਗਰਾਮ 'ਚ। ਇੱਕ ਦਿਨ ਆਪਾਂ ਇਸ ਟੌਪਿਕ 'ਤੇ ਰੱਖ ਲਾਂਗੇ। ਆਪਾਂ ਉਹਨਾਂ ਦੀ ਵਾਈਫ ਤੋਂ ਪੁੱਛ ਲਾਂਗੇ ਵੀ ਉਹਨਾਂ ਦਾ ਰਿਲੇਸ਼ਨ ਸੀ ਕਿ ਰੀਨਾ ਰਾਏ ਝੂਠ ਬੋਲ ਰਹੀ ਹੈ ਕਿ 2001 ਤੋਂ ਬਾਅਦ ਉਹਨਾਂ ਦਾ ਕੋਈ ਰਿਲੇਸ਼ਨ ਨਹੀਂ ਸੀ ਆਪਸ ਦੇ ਵਿੱਚ, 2011 ਤੋਂ ਸੌਰੀ। ਸੋ ਆਪਾਂ ਉਹ ਗੱਲ ਕਲੀਅਰ ਕਰ ਲਾਂਗੇ। ਸੋ ਐਂਡ 'ਚ ਫਿਰ ਗੁਰਬਾਣੀ ਦੇ ਨਾਲ ਖ਼ਤਮ ਕਰਦਾ ਕਿ ਜਿਨ੍ਹਾਂ ਅੰਦਰ ਕੂੜ ਵਰਤੇ ਸੱਚ ਨਾ ਭਾਵਈ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ। ਅੱਗੇ ਗੁਰੂ ਸਾਹਿਬ ਕਹਿੰਦੇ ਕੂੜਿਆਰੀ ਰੱਜੇ ਕੂੜ, ਜਿਹੜਾ ਝੂਠਾ ਹੁੰਦਾ ਉਹ ਰੱਜਦਾ ਹੀ ਕੂੜ ਨਾਲ ਆ। ਤੁਹਾਡੇ ਸਾਹਮਣੇ ਆ, ਕੂੜਿਆਰੀ ਰੱਜੇ ਕੂੜ ਜਿਉਂ ਵਿਸਟਾ ਕਾਗ ਖਾਵਈ।
ਜਿੱਦਾਂ ਕਾਂ ਜਿਹੜਾ ਨਾ ਉਹ ਗੂੰ ਖਾ ਕੇ ਰੱਜਦਾ ਆ, ਉਹ ਚੰਗੀ ਚੀਜ਼ ਨਹੀਂ ਖਾ ਸਕਦਾ, ਉਹਨੂੰ ਤ੍ਰਿਪਤੀ ਨਹੀਂ ਹੁੰਦੀ ਜਿੰਨਾ ਚਿਰ ਗੂੰ 'ਚ ਮੂੰਹ ਨਾ ਮਾਰ ਲਵੇ। ਵਿਸਟਾ ਗੂੰ ਨੂੰ ਕਹਿੰਦੇ ਆ, ਉਹਨਾਂ ਚਿਰ ਉਹ ਰੱਜਦਾ ਨਹੀਂ। ਇਹੀ ਹਾਲ ਇਹਨਾਂ ਕੂੜਿਆਂ ਦਾ ਆ। ਤੇ ਜਿਸ ਹਰ ਹੋਏ ਕਿਰਪਾਲ ਸੋ ਨਾਮ ਧਿਆਵਈ, ਉਹ ਗੁਣਾਂ ਦੀ ਵਰਤੋਂ ਕਰਦਾ ਆ, ਉਹ ਸੱਚ ਸਾਹਮਣੇ ਰੱਖਦਾ, ਜਿਹਦੇ ਉੱਤੇ ਗੁਰੂ ਮਹਾਰਾਜ ਦੀ ਕਿਰਪਾ ਹੁੰਦੀ ਆ। ਜੇ ਕਿਤੇ ਅਸੀਂ ਵੀ ਗਲਤ ਸੋਚ ਬਣਾਈ ਸੀ ਦੀਪ ਸਿੱਧੂ ਬਾਰੇ, ਤੇ ਮੈਂ ਤਾਂ ਓਪਨਲੀ ਕਹਿ ਰਿਹਾ ਕਿ ਅਸੀਂ ਉਹਦੀ ਮਾਫੀ ਮੰਗਦੇ ਹਾਂ ਜੇ ਸਾਡੀ ਸੋਚ ਗਲਤ ਸੀ। ਪਰ 26 ਜਨਵਰੀ ਵਾਲੀ ਘਟਨਾ ਤੇ ਅਸੀਂ ਕਦੀ ਨਹੀਂ ਬਦਲਾਂਗੇ। ਉਦੋਂ ਕਿਸਾਨੀ ਅੰਦੋਲਨ ਨੂੰ ਢਾਹ ਲੱਗੀ ਸੀ ਤੇ ਉਹ ਢਾਹ ਲੱਗੀ ਸੀ। ਬਹੁਤ ਬਹੁਤ ਧੰਨਵਾਦ ਤੁਹਾਡਾ। ਬਿਲਕੁਲ। ਇੱਕ ਗੱਲ ਮੈਂ ਆਖਰੀ ਵਿੱਚ ਭਾਜੀ ਇਹ ਗੱਲ ਕਰਦੇ ਆਂ ਬਈ ਦੇਖੋ ਬਾਜਾ ਮਾਰ ਲੈ ਕੇ ਆਏ ਆ ਜਾਲੀ ਆਈਡੀ ਵਾਲਿਆਂ ਨੂੰ ਵੀ ਗਾਲਾਂ ਕੱਢੋ, ਪੂਰਾ ਖਿਮਾ ਆ ਗਿਆ। ਜਿੱਦਾਂ ਆਈਟੀ ਸੈੱਲ ਅਹਿਮਦ ਸ਼ਾਹ ਦਾ, ਮੇਰਾ ਖਿਆਲ ਸਿੱਖਾਂ ਦਾ ਜਿਹੜਾ ਜਿਹੜਾ ਆਈਟੀ ਸੈੱਲ ਹੈ, ਮੈਨੂੰ ਲੱਗਦਾ ਵੀ ਪੂਰਾ ਆ ਗਿਆ ਵੀ ਆਪਾਂ ਇੱਥੇ ਜਾਣਾ ਆ, ਆਪਾਂ ਜਾ ਕੇ ਇੱਥੇ ਗਾਲਾਂ ਕੱਢਣੀਆਂ ਆ, ਆਪਾਂ ਗਲਤ ਭਾਸ਼ਾ ਵਰਤਣੀ ਆ। ਸੋ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਸਾਨੂੰ ਚਾਹੇ ਗਾਲਾਂ ਲਿਖ ਦਿਓ। ਅਸੀਂ ਬਹੁਤ ਵਾਰ ਕਿਹਾ ਆ ਵੀ ਅਸੀਂ ਜਿਹੜੇ ਕੁੱਕਰ ਆ ਨਾ, ਉਹ ਗੁਰਦੁਆਰੇ ਗੁਰੂ ਗ੍ਰੰਥ ਸਾਹਿਬ ਦੇ ਆ, ਉਹ 35 ਮਹਾਂਪੁਰਖਾਂ ਦੇ ਕੁੱਕਰ ਆ। ਅਸੀਂ ਇੱਦਾਂ ਹੀ ਬੋਲਣਾ, ਇੱਦਾਂ ਹੀ ਬੋਲਾਂਗੇ ਔਰ ਬੋਲਦੇ ਰਹਾਂਗੇ। ਜਿਹੜਾ ਵੀ ਗਲਤ ਹੋਊਗਾ, ਜੇ ਕੱਲ ਨੂੰ ਕਿਸੇ ਵੀ ਹੋਰ ਵੀ ਸਾਡੀ ਭੈਣ ਨਾਲ, ਕਿਸੇ ਭਰਾ ਨਾਲ, ਕਿਸੇ ਬਜ਼ੁਰਗ ਨਾਲ ਗਲਤ ਹੋਊਗਾ, ਉਹਦੇ ਉੱਪਰ ਵੀ ਬੋਲਾਂਗੇ। ਇਹ ਸਾਡਾ ਚੈਨਲ ਤੁਹਾਡੇ ਸਾਰਿਆਂ ਵਾਸਤੇ ਖੁੱਲ੍ਹਾ ਆ, ਇਹ ਓਪਨ ਆ। ਅਸੀਂ ਬੇਨਤੀ ਕਰਾਂਗੇ ਜਿਹੜੇ ਸਵਾਲ ਭੈਣ ਰੀਨਾ ਨੇ ਰੱਖੇ ਆ, ਮਨਦੀਪ ਸਿੰਘ ਉਹਨਾਂ ਸਵਾਲਾਂ ਦੇ ਜਵਾਬ ਦੇ ਦੇਵੇ, ਦੱਸੇ ਵੀ ਫੋਨ ਕਿੱਦਾਂ ਆ, ਫੋਨ ਕਿਉਂ ਲਿਆ ਗਿਆ, ਕਿਉਂ ਉਹਨਾਂ ਨੂੰ ਕਿਹਾ ਇੱਥੋਂ ਚਲ ਜਾਓ, ਕਿਉਂ ਫਿਊਨਲ ਤੇ ਨਾ ਆਓ। ਇਹ ਸਾਰੀਆਂ ਗੱਲਾਂ ਦੇ ਜਵਾਬ ਜਿਹੜੇ ਆ ਸਰਦਾਰ ਮਨਦੀਪ ਸਿੰਘ ਦੇਵੇ, ਤੇ ਉਹ ਆਪਣੇ ਸਾਡੇ ਪ੍ਰੋਗਰਾਮ ਤੇ ਆ ਕੇ ਦੇ ਸਕਦਾ ਆ। ਸਾਨੂੰ ਕੋਈ ਇਹਦੇ ਵਿੱਚ ਕਹਿਣ ਦੀ ਗੱਲ ਨਹੀਂ ਆ। ਬਾਕੀ ਜਿਹੜਾ ਹੁੰਦਾ, ਤੁਸੀਂ ਜਦੋਂ ਸੋਚ ਹੀ ਬਣਾ ਲੈਂਦੇ ਆ ਵੀ ਇਸ ਚੈਨਲ ਤੇ ਆਹ ਬੰਦਿਆਂ ਨੇ ਗਲਤ ਗੱਲ ਕਰਨੀ ਆ। ਹੁਣ ਇਹ ਵੀ ਨਹੀਂ ਪਤਾ ਲੱਗਦਾ, ਕਈ ਸਾਨੂੰ ਕਹਿੰਦੇ ਵੀ ਇਹ ਨੇਕੀ ਤੇ ਢੱਡਰੀ ਦਾ ਚੈਨਲ ਆ, ਕੋਈ ਕਹਿੰਦਾ ਇਹ ਕਾਮਰੇਡਾਂ ਦਾ ਚੈਨਲ ਹੈ, ਕੋਈ ਕਹਿੰਦਾ ਇਹ ਸਰਕਾਰੀ ਚੈਨਲ ਆ। ਪਹਿਲਾਂ ਸਾਰੇ ਜਣੇ, ਕੋਈ ਕਹਿੰਦਾ RSS ਦਾ ਚੈਨਲ ਆ। ਪਹਿਲਾਂ ਸਾਰੇ ਸਲਾਹ ਕਰਕੇ ਆਇਆ ਕਰੋ ਵੀ ਸਾਰੇ ਇੱਕ ਕਿਹੜਾ ਚੈਨਲ ਕਹਿਣਾ ਆਪਾਂ। ਵੀ ਹਲੇ ਤਾਂ ਤੁਹਾਡੇ 'ਚ ਆਪਸ 'ਚ ਮਤਭੇਦ ਆ, ਤੁਸੀਂ ਇਹ ਨਹੀਂ ਪਤਾ ਕਰ ਸਕੇ ਕਿ ਅਸੀਂ RSS ਦੇ ਬੰਦੇ ਆ, ਸਰਕਾਰੀ ਆ, ਪੇਡ ਆ, ਵੀ ਕਿਹਦੇ ਬੰਦੇ ਆ, ਵੀ ਕਾਮਰੇਡਾਂ ਨੇ ਭੇਜਿਆ ਸਾਨੂੰ। ਹਲੇ ਤੱਕ ਤੁਸੀਂ ਇਹ ਨਹੀਂ ਡਿਸਾਈਡ ਕਰ ਸਕੇ। ਸੋ ਸੱਚੇ ਪਾਤਸ਼ਾਹ ਬਾਬਾ ਨਾਨਕ ਕਹਿੰਦੇ ਆ ਵੀ ਨਾਨਕ ਫਿੱਕਾ ਬੋਲੀਏ ਤਨ ਮਨ ਫਿੱਕਾ ਹੋਏ। ਸੋ ਇਹੋ ਜਿਹੇ ਫਿੱਕੇ ਸ਼ਬਦ ਬੋਲਣ ਤੋਂ ਸੋਚਿਆ ਕਰੋ ਯਾਰ। ਆਹ ਮੈਂ ਸ਼ਬਦ ਲਿਖ ਲਿਆ ਫੇਸਬੁੱਕ ਤੇ, ਜੇ ਮੇਰੀ ਭੈਣ ਨੇ ਪੜ੍ਹ ਲਿਆ, ਮੇਰੀ ਬੇਟੀ ਨੇ ਪੜ੍ਹ ਲਿਆ, ਉਹ ਮੇਰੇ ਬਾਰੇ ਕੀ ਸੋਚ ਰੱਖੂਗੀ, ਉਹ ਮੇਰੇ ਬਾਰੇ ਕੀ ਸੋਚੂਗੀ। ਜੇ ਮੇਰੀ ਭੂਆ ਨੇ ਪੜ੍ਹ ਲਿਆ, ਮੇਰੀ ਮਾਸੀ ਨੇ ਪੜ੍ਹ ਲਿਆ, ਮੇਰੀ ਮਾਮੀ ਨੇ ਪੜ੍ਹ ਲਿਆ, ਸਾਡੇ ਭੈਣ ਭਰਾਵਾਂ ਨੇ ਕਿਸੇ ਨੇ ਪੜ੍ਹ ਲਿਆ, ਕੀ ਇਹ ਸੋਚ ਰੱਖੂਗੀ? ਕਿਉਂਕਿ ਤੁਹਾਡੀਆਂ ਜਾਲੀ ਆਈਡੀਆਂ ਆ, ਜਾਲੀ ਆਈਡੀ ਤੇ ਤੁਸੀਂ ਕੁਝ ਵੀ ਲਿਖ ਸਕਦੇ ਆ, ਪਰ ਰਾਤ ਨੂੰ ਸੌਣ ਲੱਗੇ ਤਾਂ ਪਤਾ ਹੁੰਦਾ ਨਾ ਬੰਦੇ ਨੂੰ ਵੀ ਅੱਜ ਮੈਂ ਕੀ ਲਿਖ ਕੇ ਆਇਆ। ਸੋ ਨਾਨਕ ਦੇ ਮੂਹਰੇ ਮੂੰਹ ਜਿਹੜਾ ਦਿਖਾਉਣਾ ਆ, ਉਹ ਬਹੁਤ ਫਿਰ ਔਖਾ ਹੁੰਦਾ ਆ। ਇਸ ਲਈ ਵੀਰੋ, ਸੱਚ ਹਜਮ ਕਰਨਾ ਮਤਲਬ ਕਰੋ, ਸੱਚ ਨੂੰ ਹਜਮ ਕਰਨਾ ਪੈਣਾ। ਤੇ ਬਾਕੀ ਭਾਜੀ ਦੀ ਗੱਲ ਵੀ ਜਿਹੜਾ ਝੂਠਾ ਬੰਦਾ ਆ, ਉਹ ਬਿਲਕੁਲ ਉਹਨੂੰ ਝੂਠ ਪਸੰਦ ਆ, ਝਸਕੇ ਵਾਲੀਆਂ ਗੱਲਾਂ ਪਸੰਦ ਆ, ਉਹ ਕਰੀ ਜਾਵੇ। ਅਸੀਂ ਆਖਰੀ 'ਚ ਜੇ ਕੋਈ ਗਲਤ ਸ਼ਬਦ ਵਰਤਿਆ ਹੋਵੇ ਕਿਸੇ ਦੀ ਸ਼ਾਨ ਮੁਤਾਬਕ, ਅਸੀਂ ਖਿਮਾ ਦੇ ਜਾਚਕ ਹਾਂ। ਹਮੇਸ਼ਾ ਇਹ ਅਰਦਾਸ ਕਰਦੇ ਹਾਂ ਵੀ ਗੁਰੂ ਪਾਤਸ਼ਾਹ ਸਾਡੇ ਤੇ ਮਿਹਰ ਭਰਿਆ ਹੱਥ ਰੱਖੀ, ਅਸੀਂ ਸੱਚ ਜਿਹੜਾ ਲੋਕਾਂ ਦੀ ਕਚਹਿਰੀ ਵਿੱਚ ਲਿਆਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਕਾਮੈਂਟ ਵਾਲਿਆਂ ਨੂੰ ਕੋਈ ਪਤਾ ਨਹੀਂ ਹੁੰਦਾ ਉਹ ਕੀ ਕਾਮੈਂਟ ਕਰ ਰਹੇ ਆ। ਇੱਕ ਕਾਮੈਂਟ ਕਰ ਰਿਹਾ ਸੀ, ਕਹਿੰਦਾ ਦੇਖੋ ਜੀ ਪ੍ਰੋਗਰਾਮ ਹਾਲੇ ਬਾਕੀਆਂ ਦੀਆਂ ਕਾਲਾਂ ਲਈਆਂ ਨਹੀਂ ਤੇ ਉਹਦੇ ਭਰਾ ਦੀ ਪਹਿਲਾਂ ਲੈ ਲਈ। ਉਹਦੇ ਮੂੰਹ 'ਚ ਉਸੇ ਟਾਈਮ ਹੀ ਉਹ ਵਿਸਟਾ ਪੈ ਗਈ ਜਦੋਂ ਉਹਦੇ ਭਰਾ ਦੀ ਵੀ ਕਾਲ ਆ ਗਈ ਅੱਗੋਂ, ਮਨਦੀਪ ਦਾ ਜਿਹੜਾ ਐਡਵੋਕੇਟ ਸੀਗਾ। ਵੀ ਸਾਨੂੰ ਥੋੜ੍ਹੀ ਪਤਾ ਕਿਹਦੀ ਕਾਲ ਆ ਕਿਹਦੀ ਨਹੀਂ, ਉਹ ਅਸੀਂ ਤਾਂ ਰੈਂਡਮਲੀ ਕਾਲ ਚੱਕ ਲੈਂਦੇ ਹਾਂ। ਸੋ ਹੱਥ ਬੰਨ੍ਹ ਕੇ ਮਾਫੀ ਮੰਗਦੇ ਜਿਨ੍ਹਾਂ ਦੀਆਂ ਕਾਲਾਂ ਨਹੀਂ ਲਈਆਂ ਗਈਆਂ। ਬਹੁਤ ਸਾਰੀਆਂ ਕਾਲਾਂ ਜਿਹੜੀਆਂ ਨਹੀਂ ਲੈ ਸਕੇ, ਕਿਉਂਕਿ ਇੱਕ ਟਾਈਮ ਦੇ ਉੱਤੇ ਸਿਰਫ 2 ਇੱਕ WhatsApp 'ਤੇ ਲੈ ਸਕਦੇ, ਇੱਕ ਕਾਲ ਉੱਧਰ ਲੈ ਸਕਦੇ। 8-10 ਹੋਲਡ 'ਤੇ ਰਹੀਆਂ ਕਾਲਾਂ ਸਾਰੇ ਟਾਈਮ ਦੇ ਉੱਤੇ ਹੀ। ਸੋ ਉਹਨਾਂ ਕੋਲ ਮਾਫੀ ਚਾਹੁੰਦੇ ਆ। ਹਰ ਹਫਤੇ ਪ੍ਰੋਗਰਾਮ ਹੁੰਦਾ ਆ। ਜੇ ਤੁਹਾਡਾ ਇੱਦਾਂ ਸਾਥ ਬਣਿਆ ਰਿਹਾ, ਤੁਸੀਂ ਕੋਈ ਇਸ ਟੌਪਿਕ 'ਤੇ ਦੁਬਾਰਾ ਗੱਲ ਕਰਨੀ ਚਾਹੁੰਦੇ ਹੋਵੋਗੇ ਤੇ ਆਪਾਂ ਫਿਰ ਇਸ ਟੌਪਿਕ 'ਤੇ ਗੱਲ ਕਰ ਲਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ।